महापुरख की कीमत नहीं कोई कह के दस सकता ये कितना कमोल है उन्होंने कीमत कथन तो बहर है उन्होंने जेडी परमेश्वर की प्राप्ति है भेदता का आनंद है वाहेगुरु के नाल मलाप है ओरी भी कीमत कह के दसी नहीं जाती महापुरखा बारे हर वार कर सुहागनी हर वार कर सुहागनी हर जो हरी है वर पति जिन्ना ने उसनु पा लिया घर हिरदे सुहागनी आनंद वाली निर्मल सच है नाई तो निर्मल उजल हो गया सके दा नाउ जपने करके मन मह मनुआ जे मरै मन मह मनुआ जे मरै जे पाए जेड़ा मन है ए मन मनन दे मह विच लग जावे फिर कहिंदे मनुआ मरै ते मर जांदा है मन जे मनन विच लग जावे संसार वालों मर जावे पिर रावे नार उस जिग्यासु रूप नार स्त्री नु पिर पति रावे मानदा ऐवे नहीं जे मन मनन विच लग जावे ते मनुआ मर जावे संसार वालों मोह टुट जावे ता पिर रावे नार ता पिर पति दे आनंद नु मानदी है नार स्त्री जीव रूप भाष बिरती इकत तागै रल मिलै भाई जी इकत तागै रल मिलै अगे की है गल मोतियन का हार जिवें गल दे विच मोतियां दा हार हुंदा है ते इक तागे दे विच ओह रल मिल जांदा है मोती बहुते होण ते वखरे वखरे प्रतीत हुंदे है पर तागे विच पै जाण ते इकट्ठे हो जांदे है ओह गल दा हार बन जांदे हन इसे तरह महाराज कहिंदे हन इकत तागै रल मिलै जे भाई एकता रूपी तागे दे विच रल मिल जावे गल मोतियन का हार फिर ओह गल दे मोतियां दा हार जेड़े गल च मोती पेंदे हन सो मोतियां दी तरह हार रूप ही बन जांदा एकत जो एक परमेश्वर है ता तत् सिद्धांत दे गए ज्ञान सिद्धांत स्वरूप दे जेड़ा ज्ञान देण वाला है ओदे वे ओदी एकता रूपी तागे विच रल जावे फिर कहिंदे मिलै फिर मिल जावेगा ते गल अभेद नेचर रूपी कंठ दे विच वैराग विवेक आदि जेड़े हन मोती ए भाई हार बन करके सो आनंद मानेगा मिल जावेगा एकता रूपी तत् सनात दे गे ज्ञान दे देण वाला जो परमेश्वर है ओदे विच जदों एकता कर लवेगा रल जावेगा फिर कहिंदे मिलै ओदे नाल मिल जावेगा परमेश्वर नाल मिल करके अभेद निश्चा रूपी गल दे विच वैराग ते विवेक रूपी मोतियां दा हार बन के पहन लवेगा संत सभा सुख उपजै भाई संत महात्मा दी सभा विच मिलने करके सुख आनंद उपजा पैदा हुंदा है सहत भाव प्रकाश दे सहत भाव प्रेम दे मिलना करे सभा गुरमुख नाम आधार गुरमुख तो नाम दा आधार आसरा है खिन मह उपजै खिन खपै खिन दे विच भी उपजे हन उपजे पैदा हुंदे हन पदार्थ खिन मात्र दे विच भी खता नास हो जांदे हन खिन आवै खिन जाए खिन विच भी जीव आउंदा जम के ते खिन विच मर के चलिया जांदा फिर पड़े खिन मह उपजै खिन खपै खिन मह उपजै खिन खपै गुरु दी कृपा होवे ता खिन मह उपजै खिन मात्र दे विच दी संतोख पैदा हो जावे खिन खपै खिन मात्र दे विच दी लोभ खपा नाश हो जांदा है खिन आवै खिन जाए ते खिन आवै खिन जाए खिन मात्र दे विच दी सो शांति पैदा हो जावे हिरदे विच आ जावे ता खिन जाए खिन मात्र दे विच दी तृष्णा है ਉਹ ਚਲੀ ਜਾਂਦੀ ਹੈ ਦੂਰ ਹੋ ਜਾਂਦੀ ਹੈ ਖਿਨ ਖਪੈ ਜੇ ਖਿਨ ਮਾਤਰ ਦੇ ਵਿੱਚ ਦੀ ਉਪਜੈ ਪੈਦਾ ਹੋ ਜਾਵੇ ਵੈਰਾਗ ਜੇ ਖਿਨ ਮਾਤਰ ਦੇ ਵਿੱਚ ਦੀ ਵੈਰਾਗ ਹਿਰਦੇ ਚ ਪੈਦਾ ਹੋ ਜਾਵੇ ਖਿਨ ਖਪੈ ਤੇ ਖਿਨ ਮਾਤਰ ਦੇ ਵਿੱਚ ਦੀ ਮੋਹ ਖਪਾ ਨਾਸ ਹੋ ਜਾਂਦਾ ਹੈ ਵੈਰਾਗ ਉਹ ਫਿਰ ਮੋਹ ਨੀ ਪੈਦਾ ਹੁੰਦਾ ਖਿਨ ਆਵੈ ਸੋ ਖਿਨ ਆਵੈ ਖਿਨ ਵਿੱਚ ਦੀ ਵਿਵੇਕ ਪੈਦਾ ਹੋ ਜਾਵੇ ਹਿਰਦੇ ਵਿੱਚ ਖਿਨ ਜਾਏ ਤੇ ਖਿਨ ਮਾਤਰ ਦੇ ਵਿੱਚ ਦੀ ਸੋ ਜਿਹੜਾ ਅਗਿਆਨ ਹੈ ਉਹ ਜਾਏ ਚਲਿਆ ਜਾਂਦਾ ਹੈ ਦੂਰ ਹੋ ਜਾਂਦਾ ਹੈ ਖਿਨ ਮਹਿ ਉਪਜੈ ਖਿਨ ਖਪੈ ਖਿਨ ਮਹਿ
उपजे खिन खपै सो खिन मै उपजे जे खिनक मात्र दे विच दी सो हिरदे दे विच संतोख ते शांति ते वैराग ते विवेक हो गया है जे खिन मै उपजे खिन खपै खिन मात्र दे विच दी हिरदे दे विच निम्रता उपजे पैदा हो जावे खिन मात्र दे विच दी हंकार खपै नास हो जांदा है जे खिन मात्र दे विच दी ब्रह्म ज्ञान हिरदे विच आ जावे खिन मात्र दे विच दी देह अध्यास चलिया जांदा है शब्द पछाण रव रहै खिन मै उपजै खिन खपै खिन मै उपजै खिन खपै जे खिन मात्र दे विच दी उपजे परमेश्वर दी प्राप्त दा शौक पैदा हो जावे खिन खपै खिन मात्र दे विच दी आलस खपै नास हो जांदा उद्यम करिंदिया जियो तू कमावंदिया सुख पुंच खिन मात्र दे विच दी खिन आवै खिन मात्र दे जी परमेश्वर दा नाम चेते आ जावे खिन मात्र दे जी पाप सारे चले जांदे हन नाम दे नाल जे शब्द नूं पछाण लो फिर रब रहै भेतर आनंद नूं माणदा तिस नूं काल नहीं संतौंदा फिर दुख नहीं दिंदा बस बहुत इन्ने साहिब अतुल ना तोलिया चार अर्थ दे होर करने फिर कर लगे तुम साहिब अतुल ना तोलिया साहिब अतुल साहिब जो माया सबल करके मालिक है सारिया का ओ अतुल तोलन तो रहत है आस परस रूप है ना तोल गए ओनू तोलिया नहीं जा सकता गा शास्त्र प्रमाण रूपी वटे नाल भी कथन ना पाया जाए कथा भी बन गई ता भी नहीं पाया जाना भावे किड्डा कथा वाचक बन जावे हंगता फुरन गई परमेश्वर दी प्राप्ति नहीं व्यापारी बन जा रहा व्यापारी जो हन ब्रह्म ज्ञानी ओन नाल बन जा रहा जीव आए वजह लिखाए फिर व्यापारी व्यापारी बन जा रहा व्यापारी कौन है संसार हे बन जा रहा जीव रूप बन जा रहा संसार रूप विच आया होया दुकान ते आए वजह लिखाए जितने आए हैं ना व्यापारी ते बन जा रहे जीव सारे ए वजह लिखाए वजह नाम रजीने रहे रजीना लिखा के आए हैं समाई शमाई नमाई सलाने दा कार कमाव है साच की भाई साच दी कार कमाई कमाना करो लाहा मिला रजाए रजाए आगे चलने करके लाहा मिल पदेगा नाम दा पूंजी साची गुर मिला जे सच्ची पूंजी शरदा रूप पास होवे ता गुरु दी प्राप्ति होवेगी ना तेस तेल ना तमाई जिन्ने कोल शरदा रूप सच्ची पूंजी है निमरता रूप उन्हें गुरु मिल पे हन जिन्हां नूं गुरु दा मिलाप हो गया ना तिस ना तेरू तिस तृष्णा ते तिल न तमाए ना तिलक जिन्हां नूं तमाए तमन्ना है खास नहीं किसी दी बेखास ही रहिंदे हन ते ना तिस तिल न तमाए जिन्हां दे ताई तिल जिन्नी भी तमाए तवा नहीं है तवा अग्ञान नहीं है सो कोई भी किसी प्रकार दा फुरना नहीं है तमन्ना खास नहीं तमा नहीं है गुरमुख तोल तोल आए सी गुरमुख तोल जेड़े गुरमखान ओ अपने आप नु सतगुरु दी सेवा विच सिर अर्पण करन रूप तोल तुलाउंदे हन ते परमेश्वर जेड़ा है विचार करू तुलाए सी तोलदा है जिज्ञासु ने सिर देना अपना भेटा करना गुरु दी शरण विच तुलाउणा ते तुलाए सी परमेश्वर ने विचार करके ओदे ते कृपा करनी तोलदा है तुलाए सी तोलदा सी तुलाए सी तोलदा है तुलाए सी तोलेगा अगे नू सच्चा परमेश्वर सच रूपी तकड़ी ते रख करके विवेक रूपी तोल वटे दे नाल तोल रहा है तराजी तकड़ी ते तोल वटा तराजी सच दी है तकड़ी ते तोल विवेक ज्ञान दा वटा आसा मनसा मोहनी तेरी आसा पदार्था दी मनसा फुरनी पुणा पुणा मोहत करन वाली है जीव नू गुर ठाकी सच बोल गुरु सच्चे पाश ने कृपा करके ठाकी रोक दिती है जे सच्चे नाम नू बोल बोलदे हन आप तुलाए तोल सी अपने आप नू तुलाउंदे हन जिज्ञासु तोल सी तोलदा है परमेश्वर पूरा पूरे परमेश्वर का पूरा ही तोल पाई वटा है कोई ना आख घट
ਸੋ ਜਿਨ੍ਹਾਂ ਨੇ ਪਰਮੇਸ਼ਰ ਕਿਰਪਾ ਕਰ ਦੇਵੇ ਉਹਨਾਂ ਨੂੰ ਕੋਈ ਘੱਟ ਨਹੀਂ ਕਹਿੰਦਾ ਗਾ, ਸਾਰੇ ਜੀ ਆ ਪੂਰਾ ਕਹਿੰਦੇ ਹਨ, ਪੂਰੇ ਪਰਮੇਸ਼ਰ ਦਾ ਪੂਰਾ ਹੀ ਤੋਰ ਵਿਚਾਰ ਹੈ, ਘੱਟ ਵਿਚਾਰ ਨੇ ਤੋਲ ਪੂਰਾ ਹੀ ਵੱਟਾ ਹੈ, ਗਿਆਨ ਬ੍ਰਹਮ ਗਿਆਨ ਰੂਪ ਤੋਲ ਨਾ ਵਿਚਾਰ ਦਾ ਵੀ ਹੁੰਦਾ, ਤੋਲ ਨਾ ਵੱਟੇ ਦਾ ਵੀ ਹੁੰਦਾ। ਜੇ ਭਾਈ ਕੋਈ ਕੱਟ ਵੀ ਲਵੇ ਕਥਾਕੜ ਬਣ ਜਾਵੇ ਹੋਰ ਨਾ ਤੋ ਕਹਾ ਲਵੇ ਨਾਲ ਦੇ ਚੇਲੇ ਚਾਚੜਿਆ ਤੋਂ ਨਾ ਛੁੱਟ ਗਏ, ਮੁਕਤ ਨੀ ਹੋਇਆ ਜਾ ਸਕਦਾ। ਪੜ ਪੁਸਤਕ ਭਾਰ ਤੇ ਨਾ ਭਾਈ ਪੜ੍ਹਨੇ ਕਰਕੇ ਪੁਸਤਕਾਂ ਦੇ ਭਾਰ ਦੇ ਨਾਲ ਹੀ ਕੁਛ ਕਾਰਾ ਹੋ ਜਾਵੇਗਾ। ਸੋ ਨਾ ਪੜ ਪੁਸਤਕ ਭਾਰ, ਪੁਸਤਕਾਂ ਦਾ ਭਾਰ ਹੀ ਸਮਝ ਲਓ ਖੋਤੇ ਤਰ੍ਹਾਂ, ਜੈਸੇ ਬਾਹਰ ਭਾਰ ਖੋਤ ਪਾਉਂਦਾ ਹੈ। ਸੋ ਜਿਵੇਂ ਖੋਤਾ ਰਹਿਣ ਵਾਲਾ ਭਾਰ ਉਹਦੇ ਤੇ ਲੱਦਿਆ ਜਾਂਦਾ, ਇਸ ਤਰ੍ਹਾਂ ਖੋਤਾ ਸਮਝ ਲਓ ਉਹੋ ਜਿਹੇ ਗਿਆਨੀ ਨੂੰ ਵੀ ਜਿਹੜਾ ਪਰਮੇਸ਼ਰ ਦੀ ਭਗਤੀ ਨਹੀਂ ਕਰਦਾ। ਸੋ ਖਰ ਚੰਦਨ ਜਸ ਭਾਰਾ ਵੀ ਆਉਂਦਾ, ਮਹਾਰਾਜ ਨੇ ਬਚਨ ਕਹੇ ਹਨ, ਜਿਸ ਤਰ੍ਹਾਂ ਖੋਤੇ ਦੇ ਉੱਪਰ ਚੰਦਨ ਲੱਦ ਦੇਈਏ ਉਹਨੇ ਕੋਈ ਸੁਗੰਧੀ ਤਾਂ ਨਹੀਂ ਲੈ ਲੈਣੀ ਉਹਦੇ ਵਿੱਚੋਂ, ਭਾਰ ਹੀ ਚੁੱਕੀ ਫਿਰਦਾ ਨਾ। ਇਸੇ ਤਰ੍ਹਾਂ ਜਿਹੜਾ ਇਹੋ ਜਿਹਾ ਗਿਆਨੀ ਹੈ ਭਗਤੀ ਨਹੀਂ ਕਰਦਾ, ਪੁਸਤਕਾ ਰੂਪੀ ਇਹ ਚੰਦਨ ਦਾ ਭਾਰ ਤਾਂ ਚੁੱਕੀ ਫਿਰਦਾ ਹੈ ਪਰ ਪ੍ਰੀਤ ਰੂਪੀ ਨਾਸਕਾ ਨਹੀਂ ਜਿਹਦੇ ਵਿੱਚੋਂ ਭਗਤੀ ਰੂਪ ਸੁਗੰਧੀ ਲੈ ਕੇ ਕੋਈ ਆਨੰਦ ਮਾਣ ਸਕੇ। ਖੋਤੇ ਵਰਗੇ ਜਾਣ ਲਵੋ ਉਸ ਨੂੰ, ਪੜੇ ਗੁਣੇ ਕੋ ਚਲੋ ਪੜੇ ਗੁਣੇ ਕੋ ਕਿਆ ਗੁਣ, ਠੀਕ ਹੈ। ਖਰ ਚੰਦਨ ਜਸ ਭਾਰਾ, ਪੜੇ ਤੇ ਗੁਣੇ ਦਾ ਕੀ ਫਾਇਦਾ ਇਹੋ ਜਿਹੇ ਦਾ। ਸੋ ਖੋਤੇ ਵਰਗਾ ਜਿਵੇਂ ਖੋਤੇ ਦੇ ਲੱਕੜਾਂ ਦਾ ਚੰਦਨ ਦਾ ਭਾਰ ਲੱਦ ਦੇਈਏ, ਸੋ ਉਹਨੂੰ ਕੋਈ ਉਹਦੇ ਵਿੱਚੋਂ ਸੁਗੰਧੀ ਤਾਂ ਨਹੀਂ ਪ੍ਰਾਪਤ ਹੁੰਦੀ ਗੀ, ਨਾਸਾਂ ਤਾਂ ਉਹਦੀਆਂ ਬੰਦ ਹੁੰਦੀਆਂ। ਇਸੇ ਤਰ੍ਹਾਂ ਹੀ ਪ੍ਰੀਤ ਰੂਪੀ ਨਾਸਕਾਂ ਜਿਹਦੀਆਂ ਬੰਦ ਹੈ ਉਹ ਖੋਤੇ ਵਰਗੇ ਸਮਝ ਲਓ ਭਾਰ ਹੀ ਚੁੱਕੀ ਫਿਰਦਾ। ਮੈਂ ਵਿਆਕਰਨ ਪੜ੍ਹ ਗਿਆ, ਬਿਰਤੀ ਪ੍ਰਭਾਕਰ ਪੜ੍ਹ ਗਿਆ ਹੈ, ਫਲਾਨਾ ਕੁਝ ਪੜ੍ਹ ਗਿਆ ਹੈ, ਹਿਰਦਾ ਸ਼ਾਂਤੀ ਵਿੱਚ ਨਹੀਂ ਆਉਂਦਾ, ਜਲਦਾ ਰਹਿੰਦਾ ਈਰਖਾ ਵਿੱਚ। ਕਾਇਆ ਸੋਚ ਨਾ ਪਾਈ, ਭਾਈ ਜੇ ਕਾਇਆ ਸਰੀਰ ਨੂੰ ਧੋਤਾ ਮਾਂਜੀ ਕਰੀ ਚੱਲੀਏ, ਚੰਗਾ ਸਾਬਣ ਤੇਲ ਲਾ ਕੇ ਚਮਕਾ ਲਈਏ, ਸੋ ਪਰਮੇਸ਼ਰ ਦੀ ਪ੍ਰਾਪਤੀ ਤਾਂ ਨਹੀਂ ਹੁੰਦੀ। ਦਿਨ ਹਰ ਭਗਤ ਪਿਆ, ਹਰੀ ਪਰਮੇਸ਼ਰ ਦੀ ਪ੍ਰੇਮਾ ਭਗਤੀ ਕੀਤੇ ਤੋਂ ਬਗੈਰ, ਪਿਆਰ ਕੀਤੇ ਤੋਂ ਬਗੈਰ ਨਹੀਂ ਪ੍ਰਾਪਤੀ ਵਾਹਿਗੁਰੂ ਦੀ। ਜਿੰਨੇ ਮਰਜ਼ੀ ਝਟਕੀਲੇ ਪਟਕੀਲੇ ਪਾ ਕੇ ਮਾਲਾ ਗਲ ਚ ਪਾ ਕੇ ਵਿਖਾ ਦਈਏ, ਨਾਨਕ ਨਾਮ ਨਾ ਵਿਸਰੇ, ਇਹ ਬੇਨਤੀ ਕਰੀਏ ਪਰਮੇਸ਼ਰ ਸਾਨੂੰ ਆਪ ਜੀ ਦਾ ਨਾਮ ਨਾ ਕਦੇ ਵੀ ਭੁੱਲੇ। ਮੇਲੇ ਗੁਰ ਕਰਤਾਰ, ਮੇਲ ਜਿਨ੍ਹਾਂ ਨੂੰ ਮੇਲ ਅਵੇ ਗੁਰੂ ਚੇਤਨ ਸਰੂਪ ਕਰਤਾਰ, ਪਰਮੇਸ਼ਰ ਸਾਰੇ ਸੰਸਾਰ ਨੂੰ ਕਰਨ ਵਾਲਾ ਹੈ, ਕਿਰਪਾ ਕਰੋ ਮੇਲ ਹੋਵੇ ਗੁਰੂ ਚੇਤਨ ਸਰੂਪ। ਆਪ ਜੀ ਦੇ ਘਰ ਹੱਥ ਵਿੱਚ ਹੀ ਚੇਤਨ ਸੱਤਾ ਰੂਪੀ ਤਾਰ ਹੈ, ਰੋਜੀ ਰੂਪੀ ਤਾਰ ਹੈ, ਪ੍ਰਲਬਧ ਰੂਪੀ ਤਾਰ ਹੈ, ਸਵਾਸਾਂ ਰੂਪੀ ਤਾਰ ਹੈ, ਇਹ ਆਪ ਜੀ ਦੇ ਹੱਥ ਵਿੱਚ, ਕਿਰਪਾ ਕਰਕੇ ਸਾਨੂੰ ਵੀ ਮਿਲਾ ਲਵੋ। ਸਤਨਾਮ ਸ੍ਰੀ ਵਾਹਿਗੁਰੂ ਜੀ। ਸ੍ਰੀ ਰਾਗ ਮਹੱਲਾ ਪਹਿਲਾ, ਸਤਿਗੁਰ ਪੂਰਾ ਜੇ ਮਿਲੇ। ਸ੍ਰੀ ਰਾਗ ਵਿੱਚ ਪਹਿਲੇ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਜੇ ਭਾਈ ਪੂਰਨ ਸਤਿਗੁਰੂ ਦੇ ਮਿਲ ਪੈਣ, ਭਾਈ ਰਤਨ ਵਿਚਾਰ, ਤਾਂ ਇਹ ਰਤਨ ਵਿਚਾਰ ਦੁਆਰਾ ਜੋ ਰਤਨ ਪ੍ਰਕਾਸ਼ ਰੂਪ ਬ੍ਰਹਮ ਹੈ ਉਸ ਨੂੰ ਪਾਈਆ ਪ੍ਰਾਪਤ ਕਰੀਦਾ ਹੈ। ਮਨ ਦੀ ਜੈ ਗੁਰ ਆਪਣੇ, ਭਾਈ ਤਾਂ ਪ੍ਰਾਪਤ ਹੋਵੇਗਾ ਜੇ ਆਪਣਾ ਮਨ ਆਪਣੇ ਗੁਰੂ ਨੂੰ ਅਰਪਣ ਕਰ ਦੇਈਏ, ਭੇਟਾ ਕਰ ਦੇਈਏ, ਮਨ ਦੀ ਮਨੋਤ ਤਿਆਗ ਦੇਈਏ। ਸਰਬ ਪਿਆਰ, ਫੇਰ ਭਾਈ ਸਾਰਿਆਂ ਨੂੰ ਪਿਆਰ ਦੇਣ ਵਾਲਾ ਜੋ ਪਰਮੇਸ਼ਰ ਉਸ ਨੂੰ ਪਾ ਲਈਦਾ ਹੈ, ਜੋ ਸਾਰਿਆਂ ਵਿੱਚ ਪਿਆਰ ਰੂਪ ਹੈ ਆਪ। ਮੁਕਤ ਪਦਾਰਥ ਪਾਈ ਹੈ, ਅੱਗੇ ਪੜੋ, ਅਵਗਣ ਮੇਟਣ ਹਾਰ, ਮੁਕਤ ਪਦਾਰਥ ਪਾਈਆ ਅਵਗਣ ਮੇਟਣ ਹਾਰ, ਜੋ ਅਵਗਣ ਮੇਟਣ ਹਾਰ ਮੇਟਣ ਵਾਲਾ ਹੈ ਪਰਮੇਸ਼ਰ, ਉਸਦੀ ਕਿਰਪਾ ਦੁਆਰਾ ਮੁਕਤ ਪਦਾਰਥ ਪਾਈਆ। ਮੁਕਤ ਪਦਾਰਥ, ਨਾਮ ਪਦਾਰਥ, ਪ੍ਰੇਮ ਪਦਾਰਥ, ਗਿਆਨ ਪਦਾਰਥ, ਜਨਮ ਪਦਾਰਥ, ਇਹ ਤਾਰਕੇ ਪਦਾਰਥ ਹਨ। ਸੋ ਮੁਕਤ ਪਦਾਰਥ ਪਾਈਆ, ਮੁਕਤੀ ਦੇ ਦੇਣ ਵਾਲੇ ਪਰਮੇਸ਼ਰ ਨੂੰ ਪਾ ਲਈਦਾ ਹੈ, ਜੋ ਅਵਗਣਾਂ ਨੂੰ ਮੇਟਣ ਵਾਲਾ ਹੈ, ਔਗਣਾਂ ਨੂੰ ਮੇਟਣ ਵਾਲੇ ਹੋ ਕਰਕੇ ਮੇਟ ਕੇ ਤਿਆਗ ਕੇ ਮੁਕਤ ਪਦਾਰਥ ਨੂੰ ਪਾਈਦਾ ਹੈ ਕੇਵਲ ਮੁਕਤੀ ਦੇ ਤਾਏ। ਔਗਣ ਮੇਟਣ ਹਾਰ, ਔਗਣਾਂ ਨੂੰ ਮੇਟਣ ਵਾਲੇ ਹੋ ਕੇ ਸਤਿਗੁਰੂ ਮੇਟ ਦਿੰਦਾ ਹੈ, ਆਪ ਮੇਟਣ ਵਾਲਾ ਸਾਰਿਆਂ ਦੇ ਔਗਣਾਂ ਨੂੰ। ਭਾਈ ਰੇ ਗੁਰ ਬਿਨ ਗਿਆਨ ਨਾ ਹੋ, ਭਾਈ ਰੇ ਹੇ ਭਰਾਵੋ, ਪਰਮੇਸ਼ਰ ਦੀ ਚੇਤਨ ਸੱਤਾ ਸਾਰਿਆਂ ਚ ਹੋਣ ਕਰਕੇ ਮਹਾਰਾਜ ਭਾਈ ਅੱਖਰ ਵਰਤ ਰਹੇ ਹਨ। ਭਾਈ ਰੇ ਹੇ ਭਰਾਵੋ, ਗੁਰੂ ਧਾਰਨ ਕੀਤੇ ਤੋਂ ਬਿਨਾਂ ਗਿਆਨ ਦੀ ਪ੍ਰਾਪਤੀ ਨਹੀਂ ਹੋ ਸਕਦੇ। ਉਚਹੋ ਬ੍ਰਹਮੇ ਨਾਰਦ, ਛੋਟਿਆਂ ਦਾ ਕੀ ਹੈ ਮਹਾਰਾਜ, ਕਿਸੇ ਦੀ ਕੋਈ ਕਹਾਣੀ ਕੋਈ ਸਾਖੀ ਦੱਸੋ, ਕਿਰਪਾ ਕਰੋ। ਮਹਾਰਾਜ ਨੇ ਪੁੱਛੋ ਬ੍ਰਹਮ ਬਾਰਵੇਂ ਨੂੰ ਪੁੱਛ ਲਵੋ, ਗੁਰੂ ਧਾਰਨ ਕੀਤੇ ਤੋਂ ਬਗੈਰ ਉਹਦੀ ਵੀ ਕਲਿਆਣ ਨਹੀਂ ਸੀ ਹੋਈ, ਵੇਦਾਂ ਨੂੰ ਨਹੀਂ ਸੀ ਉਚਾਰ ਸਕਿਆ, ਸੋ ਹੰਕਾਰ ਹੋ ਗਿਆ ਸੀ,
ਕਹਿਣ ਲੱਗਾ ਕਿ ਮੇਰੇ ਬਿਨਾਂ ਕੋਈ ਹੈ ਹੀ ਨਹੀਂ। ਆਕਾਸ਼ ਬਾਣੀ ਕਿ ਬਰਮਾ ਹੰਕਾਰ ਨਾਲ ਕਰ ਤੋਂ ਕਮਲ ਦੀ ਨਾਲੀ ਚੋਂ ਪੈਦਾ ਹੋਇਆ ਹੈ। ਹੰਕਾਰ ਨਾਲ ਕਹਿਣ ਲੱਗਾ ਕਿ ਇਹ ਛੋਟੀ ਜਿਹੀ ਨਾਲੀ ਹੈ, ਮੈਂ ਏਡਾ ਵੱਡਾ, ਇਹਦੇ 'ਚ ਕਿਵੇਂ ਮੈਂ ਪੈਦਾ ਹੋ ਗਿਆ। ਲੱਤ ਮਾਰੇ, ਵੱਡਿਆਂ ਦਾ ਕੰਮ ਹੁੰਦਾ ਇੱਕ ਦੋ ਵਾਰ ਖਿਮਾ ਕਰ ਦੇਣੀ, ਦੂਜੀ ਵਾਰ ਫਿਰ ਲੱਤ ਮਾਰੇ। ਜਿਵੇਂ ਖੂਹ ਦੇ ਵਿੱਚ ਰੋੜ ਸੁੱਟ ਦਈਏ, ਇਸ ਤਰ੍ਹਾਂ ਨਾਲੀ ਵਿੱਚ ਗੋਤੇ ਖਾਂਦਾ ਜਾਂਦਾ, 18 ਯੁੱਗ ਲੋਟੀਆਂ ਖਾਂਦਾ ਗਿਆ ਥੱਲੇ ਨੂੰ। ਮੁੜ ਕੇ ਬੇਨਤੀ ਕੀਤੀ ਕਿ ਪਰਮੇਸ਼ਰ ਕਿਰਪਾ ਕਰੋ, ਮੈਥੋਂ ਭੁੱਲ ਹੋ ਗਈ ਹੈ, ਮੈਨੂੰ ਬਖਸ਼ ਦਿਓ। 18 ਯੁੱਗ ਨੂੰ ਕੱਢਣ 'ਤੇ ਲੱਗੇ, ਗੁਰੂ ਕੀ ਬਾਣੀ 'ਚ ਲਿਖਿਆ 36 ਯੁੱਗ ਵਰਤਾ ਗੁਬਾਰਾ, ਤਾੜੀ ਲਾਏ ਸਿਰਜਣ ਹਾਰ ਹੈ, ਧੁੰਦੂ ਕਾਰਨ ਰਾਲਮ ਬੈਠਾ ਨਾ ਤਾਂ ਤੰਦ ਪਸਾਰਾ ਹੈ। ਸੋ ਐਸੀ ਇਹਦੀ ਹਾਲਤ ਹੋਈ ਸੀ। ਤਪ ਕਰ ਇਹਨੂੰ ਉਪਦੇਸ਼ ਹੋਇਆ ਸੀ, ਸਨਮਾਨ ਕਰਨ ਲੱਗਾ ਸੀ। ਫਿਰ ਪਰਮੇਸ਼ੁਰ ਨੂੰ ਗੁਰੂ ਧਾਰਨ ਕਰਕੇ ਅੱਗੇ 4 ਵੇਦਾਂ ਦੇ ਉਚਾਰਨ ਦੀ ਸ਼ਕਤੀ ਇਸ ਨੂੰ ਪ੍ਰਾਪਤ ਹੋਈ ਸੀ। ਪੁੱਛੋ ਬ੍ਰਹਮਾ ਨਾਰਦ, ਕਹਿੰਦੇ ਨਾਰਦ ਨੂੰ ਵੀ ਪੁੱਛ ਲਓ, ਇਹ ਵੀ ਬੜਾ ਭਾਰੀ ਮਾਨੀ ਹੋ ਗਿਆ ਸੀ। ਕਹਿੰਦਾ ਮੈਂ ਕਾਮ ਜਿੱਤ ਲਿਆ ਹੈ, ਬੁਰੀ ਹਾਲਤ ਇਹਦੀ ਹੋਈ ਸੀ, ਅਖੀਰ ਨੂੰ ਖਾਲਸਾ ਜੀ। ਸੋ ਬਾਂਦਰ ਦਾ ਮੂੰਹ ਲਾਉਣਾ ਪੈ ਸੀ, ਰੋਣਾ ਪੈ ਗਿਆ ਸੀ। ਸੋ ਐਸੀ ਹਾਲਤ ਐਸਿਆਂ ਦੀ ਹੋਈ ਆ ਗੁਰੂ ਧਾਰਨ ਕੀਤੇ ਤੋਂ ਬਗੈਰ। ਜਾਂ ਪੁੱਛੋ ਬ੍ਰਹਮੇ ਨਾਰਦ, ਨਾਰਦ ਜਗਨਨਾਥਪੁਰੀ ਵਿੱਚ ਪਰਮੇਸ਼ਰ ਦੇ ਦਰਸ਼ਨ ਕਰਨ ਜਾ, ਭਗਵਾਨ ਦੇ ਦਰਸ਼ਨ ਕਰਨ ਜਾਇਆ ਕਰੇ, ਅਤੇ ਭਗਵਾਨ ਨੇ ਘੁੰਮਿਆਰਾਂ ਨੂੰ ਸੱਦ ਕੇ ਹੁਕਮ ਕਰ ਦਿੱਤਾ ਕਿ 1.25 ਗਜ ਚੌੜੀ ਅਤੇ 1.25 ਗਜ ਡੂੰਘੇ ਮਿੱਟੀ ਪੁੱਟ ਕਰਕੇ ਬਾਹਰ ਸੁੱਟਿਆ ਕਰੋ ਅਤੇ ਨਵੀਂ ਮਿੱਟੀ ਇੱਥੇ ਪਾਇਆ ਕਰੋ। ਘੁੰਮਿਆਰਾਂ ਨੇ ਹੁਕਮ ਮੰਨਿਆ, ਇਸੇ ਤਰ੍ਹਾਂ ਕਰੀ ਜਾਇਆ ਕਰਨ। ਨਾਰਦ ਨੇ ਵੇਖਿਆ, ਕਾਫ਼ੀ ਦਿਨ ਜਦੋਂ ਹੋ ਗਏ, ਇੱਕ ਦਿਨ ਪੁੱਛ ਲਿਆ, ਰਾਹ 'ਚ ਮਿਲਿਆ, ਕਹਿਣ ਲੱਗੇ ਤੁਸੀਂ ਕੀ ਕਰਦੇ ਹੋ, ਨਿੱਤ ਮਿੱਟੀ ਕਿੱਥੇ ਲਗਾਉਂਦੇ ਅਤੇ ਕਿੱਥੋਂ ਲਿਆਉਂਦੇ ਹੋ। ਉਹਨਾਂ ਨੂੰ ਨਹੀਂ ਸੀ ਪਤਾ ਵੀ ਇਹ ਨਾਰਦ ਦੀ ਬਰਮਿਆਂ ਦਾ ਪੁੱਤਰ ਹੈ। ਉਹ ਕਹਿਣ ਲੱਗੇ ਕਿ ਤੈਨੂੰ ਕੀ ਦੱਸੀਏ, ਇੱਕ ਨਾਰਨ ਨਾਰ ਦਾ ਬਰਮਿਆਂ ਦਾ ਪੁੱਤਰ ਹੈ, ਉਹ ਨਗੋੜਾ ਹੈ, ਭਗਵਾਨ ਦੇ ਦਰਸ਼ਨ ਕਰਨ ਉਹ ਹੜਦਾ ਨਹੀਂ, ਨਿੱਤ ਜਾਂਦਾ ਹੈ, ਅਤੇ ਜਿੱਥੇ ਉਹ ਬਹਿੰਦਾ ਹੈ ਨਗੋੜੇ ਪੁਣੇ ਦੀ ਜੂਠ ਨਾਲ ਉਹ ਸਾਰੀ ਧਰਤੀ ਅਪਵਿੱਤਰ ਹੋ ਜਾਂਦੀ ਹੈ। ਹੁਣ ਗੁਰੂ ਧਾਰਨ ਨੇ ਕੀਤਾ ਅਤੇ ਭਗਵਾਨ ਸਾਨੂੰ ਕਹਿੰਦਾ ਕਿ ਇੰਨੀ ਮਿੱਟੀ ਪੁੱਟੋ ਅਤੇ ਇੰਨੀ ਇੱਥੇ ਹੋਰ ਨਵੀਂ ਪਾਓ, ਨਾ ਉਹ ਜਾਣ ਹੜਦਾ ਨਾ ਇਹ ਸਾਡਾ ਸਿਆਪਾ ਮੁੱਕਦਾ ਹੈ। ਕਹਿਣ ਲੱਗਾ ਉਹ ਤਾਂ ਮੈਂ ਹੀ ਹੈ, ਅਤੇ ਕਹਿਣ ਲੱਗਾ ਤੂੰ ਫਿਰ ਗੁਰੂ ਧਾਰਨ ਕਰ ਲਾ, ਸਾਨੂੰ ਕਿਉਂ ਜੱਪ ਚ ਪਾਇਆ ਹੈ। ਭਗਵਾਨ ਦੇ ਪਾਸ ਗਿਆ, ਜਾ ਕੇ ਕਹਿਣ ਲੱਗਾ ਭਗਵਾਨ ਜੇ ਨਗੁਰਾ ਇੰਨਾ ਹੀ ਮਾੜਾ ਹੁੰਦਾ ਤਾਂ ਮੈਨੂੰ ਪਹਿਲਾਂ ਦੱਸ ਦਿੰਦੇ। ਉਸ ਵੇਲੇ ਭਗਵਾਨ ਨੇ ਕਿਹਾ ਕਿ ਨਾਰਦ ਤੈਨੂੰ ਇਸ ਵਾਸਤੇ ਅਸੀਂ ਨਹੀਂ ਦੱਸਿਆ, ਤੂੰ ਬਰਮੇ ਦਾ ਪੁੱਤਰ ਹੈ, ਮੁਨੀ ਹੈ, ਅਸੀਂ ਤੇਰਾ ਸਤਿਕਾਰ ਕਰਦੇ ਰਹੇ, ਤੈਨੂੰ ਸੀ ਕਿ ਮੈਂ ਵੱਡਿਆਂ ਦਾ ਪੁੱਤਰ, ਮੈਨੂੰ ਕੀ ਲੋੜ ਹੈ ਗੁਰੂ ਧਾਰਨ ਕਰਨ ਦੇ, ਤੈਨੂੰ ਦੱਸ ਦਈਏ ਤੂੰ ਪਹਿਲੇ ਜਨਮ ਵਿੱਚ ਦਾਸੀ ਦਾ ਪੁੱਤਰ ਸੀ ਗੋਲੀ ਦਾ, ਸੋ ਤੈਨੂੰ ਮਹਾਤਮਾ ਮਿਲੇ ਸਨ, ਤੂੰ ਮਹਾਤਮਾ ਨਾਲ ਰਹਿਣਾ ਚਾਹਿਆ, ਮਹਾਤਮਾ ਨੇ ਤੈਨੂੰ ਕਿਹਾ ਵੀ ਤੂੰ ਆਪਣੇ ਘਰ ਵਿੱਚ ਰਹੋ, ਆਪਣੀ ਮਾਤਾ ਦੀ ਸੇਵਾ ਕਰ, ਜਦੋਂ ਚੜ੍ਹਾਈ ਕਰ ਜਾਵੇਗੀ ਉਦੋਂ ਸਾਡੇ ਪਾਸ ਆ ਜਾਵੀਂ। ਸੋ ਇਹਨੇ ਇਸੇ ਤਰ੍ਹਾਂ ਕੀਤਾ ਸੀ, ਘਰ ਵਿੱਚ ਰਹਿੰਦਾ ਨਾਲ ਤਾਂ ਸੇਵਾ ਕਰਿਆ ਕਰੇ, ਨਾਲੇ ਕਹਿੰਦਾ ਕਰੇ ਮਰ ਜਾ ਮਾਂ ਮਰ ਜਾ ਮਾਂ, ਇਹ ਇਹਨੂੰ ਕਹਿਣਾ ਸ਼ੁਰੂ ਕਰ ਦਿੱਤਾ। ਸਾਲ ਭਰ ਸੇਵਾ ਕਰਦਾ ਰਿਹਾ, ਸਾਲ ਪਿੱਛੇ ਦੀ ਮਾਂ ਮਰ ਗਈ, ਪਿੱਛੋਂ ਮਹਾਤਮਾ ਦੀ ਸੰਗਤ ਵਿੱਚ ਆਇਆ, ਸੇਵਾ ਕਰਦਾ ਰਿਹਾ, ਸੰਕਲਪ ਇਹ ਰੱਖ ਲਿਆ ਕਿ ਮੈਂ ਬਰਮੇ ਦਾ ਪੁੱਤਰ ਹੋ ਕੇ ਜੰਮਾਂ। ਸੋ ਤੂੰ ਉਹ ਪਹਿਲਾਂ ਸੀ ਪਹਿਲੇ ਜਨਮ ਵਿੱਚ, ਅਤੇ ਮਹਾਤਮਾ ਦੀ ਸੰਗਤ ਕਰਕੇ ਤਪੱਸਿਆ ਕਰਨ ਦੇ ਕਾਰਨ ਬਰਮੇ ਦੇ ਘਰ 'ਚ ਤੂੰ ਜੰਮਿਆ, ਅਤੇ ਤੈਨੂੰ ਇਹ ਮਾਣ ਸੀ ਕਿ ਮੈਂ ਗੁਰੂ ਕਿਉਂ ਧਾਰਨ ਕਰਾਂ, ਇਸ ਵਾਸਤੇ ਅਸੀਂ ਤੈਨੂੰ ਕੁਝ ਕਹਿੰਦੇ ਨਹੀਂ ਸੀ, ਤੇਰਾ ਸਤਿਕਾਰ ਕਰਦੇ ਸੀ। ਕਹਿਣ ਲੱਗਾ ਜੀ ਮੈਨੂੰ ਤਾਂ ਪਤਾ ਨਹੀਂ ਸੀ ਜੇ ਇੰਨੀ ਨਗੁਰੇ ਪੁਣੇ ਦੀ ਜੂਠ ਦਾ ਐਸਾ ਫਲ ਹੋਇਆ ਕਰਦਾ ਹੈ, ਮੇਰੇ 'ਤੇ ਕਿਰਪਾ ਕਰੋ, ਹੁਣ ਮੈਂ ਕਿਵੇਂ ਕਰਾਂ। ਭਗਵਾਨ ਕਹਿਣ ਲੱਗੇ ਵੀ ਤੂੰ ਗੁਰੂ ਧਾਰਨ ਕਰ ਲੈ, ਕਹਿੰਦਾ ਜਿਹੜਾ ਪਹਿਲਾਂ ਮੈਨੂੰ ਮਿਲ ਪਵੇਗਾ ਮੈਂ ਉਸੇ ਨੂੰ ਧਾਰਨ ਕਰ ਲਵਾਂਗਾ। ਭਗਵਾਨ ਕਹਿਣ ਲੱਗੇ ਚੰਗਾ, ਉੱਥੇ ਇਹ ਤੁਰ ਪਿਆ, ਉੱਧਰੋਂ ਭਗਵਾਨ ਨੇ ਵਿਸ਼ੇਸ਼ ਮੁਨੀ ਨੂੰ ਪ੍ਰੇਰ ਦਿੱਤਾ, ਉਹਨਾਂ ਨੇ ਸੋ ਮੱਛੀ ਪਕੜਨ ਵਾਲੇ ਉਹਨਾਂ ਮਾਹੀਗੀਰ ਉਹਦਾ ਫੰਕ ਦਾ ਰੂਪ ਧਾਰ ਲਿਆ, ਅਤੇ ਇੱਕ ਜਾਲੀ ਲੈ ਲਈ, ਕੁਝ ਕੁ ਮੱਛੀਆਂ ਉਹਦੇ 'ਚ ਪਾ ਲਈਆਂ, ਮੋਢੇ 'ਤੇ ਧਰ ਕੇ ਤੁਰ ਪਏ, ਪਹਿਲਾਂ ਮਿਲ ਪਏ ਨਾਰਦ ਨੂੰ। ਨਾਰਦ ਨੇ ਗੁਰੂ ਧਾਰਨ ਜਦੋਂ ਕਰ ਲਿਆ ਵਿਸ਼ੇਸ਼ ਜੀ ਨੂੰ, ਕਹਿਣ ਲੱਗੇ ਵੇਖ ਆ ਕੇ ਕੈਸੀਆਂ ਸੋਹਣੀਆਂ ਮੱਛੀਆਂ ਹੈ, ਵੇਖ ਕੇ ਕਹਿਣ ਲੱਗਾ ਉਹ ਗੁਰੂ ਵੀ ਮਿਲਿਆ ਪਰ ਉਹ ਵੀ ਚੱਜਦਾ ਨਾ। ਇਹਨਾਂ ਸੰਕਲਪ ਕਰਕੇ ਮੰਚ 'ਤੇ ਵਾਪਸ ਆ ਗਿਆ ਭਗਵਾਨ ਕੋਲ। ਜਦੋਂ ਆਇਆ ਭਗਵਾਨ ਨੇ ਪੁੱਛਿਆ ਗੁਰੂ ਧਾਰਨ ਕੀਤਾ, ਕਹਿੰਦਾ ਜੀ ਕਰਤਾ ਲਿਆ ਪਰ ਚੱਜਦਾ ਨਹੀਂ ਮਿਲਿਆ। ਜਦੋਂ ਇੰਨੀ ਗੱਲ ਕਿ ਭਗਵਾਨ ਨੇ ਕਹਿਤਾ ਤੂੰ ਆਪਣੇ ਗੁਰੂ ਦੀ ਨਿੰਦਿਆ ਕੀਤੀ ਜਾ, 84 ਭੁਗਤੇਗਾ। ਰੋਣ ਲੱਗ ਪਿਆ, ਕਹਿਣ ਲੱਗਾ ਜੀ ਹੁਣ ਮੈਂ ਕਿਵੇਂ ਕਰਾਂਗਾ, ਛੁਟਕਾਰਾ ਕਿਵੇਂ ਹੋਵੇਗਾ ਮੇਰਾ। ਕਹਿਣ ਲੱਗੇ ਜਿਹਦੀ ਨਿੰਦਿਆ ਕੀਤੀ ਆਪਦਾ ਗੁਰੂ ਧਾਰਨ ਕੀਤਾ ਸੀ, ਤੂੰ ਉਸੇ ਤੋਂ ਜਾ ਕੇ ਪੁੱਛ। ਵਿਸ਼ੇਸ਼ ਜੀ ਇਹਨਾਂ ਨੂੰ ਆ ਗਏ, ਭਗਵਾਨ ਵਿਸ਼ੇਸ਼ ਨੂੰ ਸਾਰੀ ਗੱਲ ਦੱਸੀ, ਉਹ ਕਹਿਣ ਲੱਗੇ ਕਿਉਂ ਕਰਨ, ਭਗਵਾਨ ਦੇ ਪਾਸ ਜਾ ਕੇ ਭਗਵਾਨ ਨੂੰ ਕਹਿ ਵੀ ਭਗਵਾਨ ਜੋ
ਚੁਰਾਸੀ ਮੈਨੂੰ ਭੁਗਤਾਉਣੀ ਹੈ, ਉਹਦਾ ਨਕਸ਼ਾ ਬਣਾ ਕੇ ਉੱਕਰ ਕੇ ਵਿਖਾਓ। ਜਦੋਂ ਨਕਸ਼ਾ ਬਣਾਉਣਗੇ ਵਿੱਚ ਲਿਟਣ ਲੱਗ ਪਵੀ, ਭਗਵਾਨ ਪੁੱਛੇਗਾ ਵੀ ਤੂੰ ਇਹ ਕੀ ਕਰਦਾ, ਉਦੋਂ ਹੱਥ ਜੋੜ ਕੇ ਬੇਨਤੀ ਕਰ ਲਵੀ ਵੀ ਉਹ 84 ਵੀ ਤੁਹਾਡੀ ਸੀ, ਇਹ ਵੀ ਤੁਹਾਡੀ ਹੈ, ਉੱਥੇ ਭੁਗਤਾਉਣੀ, ਆਪਣੇ ਸਾਹਮਣੇ ਭੁਗਤਾ ਲਓ, ਮੈਂ 84 ਭੁਗਤ ਰਿਹਾ। ਇਸ ਤਰ੍ਹਾਂ ਤੇਰਾ ਛੁਟਕਾਰਾ ਹੋਵੇਗਾ। ਜਾ ਕੇ ਭਗਵਾਨ ਨੂੰ ਨਾਰਦ ਕਹਿਣ ਲੱਗਾ ਜੋ 84 ਦਾ ਨਕਸ਼ਾ ਤਾਂ ਬਣਾ ਕੇ ਵਿਖਾਓ, ਜਿਹੜੀ ਭੁਗਤਾਉਣੀ ਮੈਨੂੰ। ਜਦੋਂ ਨਕਸ਼ਾ ਉੱਕਰ ਕੇ ਵਿਖਾਉਣ ਲੱਗੇ, ਵਿੱਚ ਲਿਟਣ ਲੱਗ ਪਿਆ, ਭਗਵਾਨ ਕਹਿਣ ਲੱਗੇ ਕੀ ਕਰਨਾ ਹੈ? ਕਹਿੰਦਾ ਜੀ ਕਿ ਉਹ 84 ਵੀ ਤੁਹਾਡੀ ਸੀ, ਇਹ ਵੀ ਤੁਹਾਡੀ ਬਣਾਈ ਹੈ, ਕਿਰਪਾ ਕਰੋ ਇਸੇ ਨਾਲ ਹੀ ਛੁਟਕਾਰਾ ਕਰ ਦਿਓ। ਕਹਿਣ ਲੱਗੇ ਜਿਸ ਨੂੰ ਤੂੰ ਮਾੜਾ ਕਹਿੰਦਾ ਸੀ ਉਸੇ ਨੇ ਤੈਨੂੰ ਸਿੱਖਿਆ ਦਿੱਤੀ ਹੈ ਨਾ, ਸੁਣ ਕੇ ਪੈਰੀ ਪੈ ਗਿਆ ਸੀ। ਸੋ ਮਹਾਰਾਜ ਕਹਿੰਦੇ ਹਨ, ਭਾਈ ਦੇ ਗੁਰਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮਾ ਨਾਰਦ ਦੇ, ਬਰਮੇ ਤੇ ਨਾਰਦ ਨੂੰ ਪੁੱਛ ਲਵੋ, ਪੰਜ ਤਰਾਂਤਰ ਪੜ੍ਹ ਕੇ ਵੇਖ ਲਵੋ ਇਸ ਦਾ ਗ੍ਰੰਥ, ਜਿਸ ਵਿੱਚ 11 ਪ੍ਰਕਾਰ ਦੀ ਭਗਤੀ ਲਈ ਲਿਖੀ ਹੋਈ ਹੈ, ਉਹਦੇ ਵਿੱਚ ਵੀ ਨਿਰਣਾ ਆਉਂਦਾ ਇਹ। ਕਹਿੰਦੇ ਵੇਦਾਂ ਨੂੰ ਰਚਣ ਵਾਲੇ ਵਿਆਸ ਨੂੰ ਪੁੱਛ ਲਵੋ, ਜਿਸ ਨੇ ਅਥਰਵਣ ਵੇਦ ਰਚਿਆ ਹੈ। ਸੋ ਵਿਆਸ ਜੀ ਨੇ 18 ਪੁਰਾਣ ਰਚੇ ਹਨ। ਭਾਈ ਜਿਹੜੇ ਅੰਮ੍ਰਿਤ ਛਕਣ ਵਾਲੇ ਸਿੰਘ ਹੈ, ਉਹ ਥੱਲੇ ਜਾਂਦੇ ਰਹੋ, 10 ਵਜੇ ਟਰੱਕ ਜੱਥੇ ਵਾਲਾ ਜਾਣਾ ਮੈਥੇ ਨੂੰ, ਉਹਦੇ ਵਿੱਚ ਜਾ ਕੇ ਬੈਠੋ। ਅੰਮ੍ਰਿਤ ਛਕਣਾ ਜਿਹਨਾਂ ਨੇ, ਟਰੱਕ ਥੱਲੇ ਖੜਾ ਮੈਥੇ ਵਾਲਾ, 10 ਵਜੇ ਤੁਰੇਗਾ, ਤੂੰ ਜਾਓ ਬੈਠੋ ਉੱਥੇ। ਹਾਂਜੀ, ਵਿਆਸ ਨੂੰ ਮਾਣ ਹੋ ਗਿਆ ਸੀ ਕਿ ਮੈਂ ਬੜਾ ਵੱਡਾ ਹਾਂ, ਸਿਆਣਾ ਹਾਂ। ਜਿਸ ਵੇਲੇ ਵਨਾਤੇ ਨੇ ਰਚਿਆ ਸੀ, ਉਦੋਂ ਹੰਗਤਾਂ ਨੂੰ ਹੋਏ ਸੀ, ਗਾਇਬੀ ਤਲਵਾਰ ਚੱਲੇ ਸੀ, ਜਿਹਦੇ ਨਾਲ 6 ਟੁਕੜੇ ਦੇ ਹੋ ਗਏ ਸਨ। ਅੱਗੇ ਉਹ 6 ਰਿਖੀ ਬਣ ਕੇ 6 ਸ਼ਾਸਤਰ ਰਚੇ ਸੀ, ਵੱਖਰੇ ਵੱਖਰੇ ਕਰਤੇ ਹੋ ਕਰਕੇ। ਸੋ ਐਸੀ ਹਾਲਤ ਜਾਂ ਗੁਰੂ ਧਾਰਨ ਕੀਤੇ ਤੋਂ ਬਿਨਾਂ ਇਹਨਾਂ ਦੀ ਵੀ ਕਲਿਆਰ ਨਹੀਂ ਹੋਏ। ਵੇਦ ਵਿਆਸ ਉਦੋਂ ਤੋਂ ਨਾ ਪਿਆ ਇਸ ਦਾ। ਸਰਾਮ ਦੇ ਕੇ ਮਹਾਰਾਜ ਕਹਿੰਦੇ ਗਿਆਨ ਧਿਆਨ ਧੁਨ ਜਾਣੀ ਹੈ। ਪਹਿਲਾਂ ਭਾਏ ਸ਼ਬਦ ਦੇ ਜਿਹੜੇ ਅੱਖਰ ਹੈ, ਉਸ ਨਾਲੋਂ ਵਿਰਤੀ ਨੂੰ ਉਥਾਨ ਕਰਕੇ ਉਹਦੀ ਧੁਨੀ ਵਿੱਚ ਜੋੜਨਾ ਚਾਹੀਦਾ। ਜਦੋਂ ਸ਼ਬਦ ਦੀ ਧੁਨੀ ਵਿੱਚ ਤਿਆਰ ਕਰਾਂਗੇ ਤਾਂ ਧਿਆਨ ਜੁੜ ਜਾਵੇਗਾ। ਜਦੋਂ ਪਰਮੇਸ਼ਰ ਵਿੱਚ ਧਿਆਨ ਜੁੜ ਗਿਆ ਤਾਂ ਗਿਆਨ ਜਾਣੀਏ, ਗਿਆਨ ਸਰੂਪ ਪਰਮੇਸ਼ਰ ਨੂੰ ਜਾਣ ਲਈਦਾ ਹੈ। ਗਿਆਨ ਧਿਆਨ ਧੁਨ ਜਾਣੀਏ, ਜੇ ਭਾਈ ਧੁਨ ਸੁੰਦਰ ਸਰੂਪ ਨੂੰ ਜਾਣਨਾ ਕਰਾਂਗੇ, ਉਸ 'ਚ ਧਿਆਨ ਟਿਕਾਵਾਂਗੇ ਤਾਂ ਗਿਆਨ ਸਰੂਪ ਦੀ ਪ੍ਰਾਪਤੀ ਹੋਵੇਗੀ। ਗਿਆਨ ਧਿਆਨ ਧੁਨ ਜਾਣੀਏ, ਸ਼ਬਦ ਦੀ ਧੁਨੀ ਦੁਆਰਾ ਧੁਨ ਸੁੰਦਰ ਸਰੂਪ ਦਾ ਉਚਾਰਨ ਕਰੀਏ ਤੇ ਉਸ 'ਚ ਧਿਆਨ ਨੂੰ ਧਿਆਤਾ ਧਿਆਨ ਤੇ ਜਿਹੜੀ ਤ੍ਰਿਕੁਟੀ ਹੈ ਇਹਨੂੰ ਮੇਟ ਕਰਕੇ ਲਾਉਣਾ ਕਰੀਏ, ਫਿਰ ਬ੍ਰਹਮ ਗਿਆਨ ਸਰੂਪ ਪਰਮੇਸ਼ਰ ਨੂੰ ਜਾਣੀਦਾ। ਅਕਥ ਕਹਾਵਾ ਸੋਏ, ਅਕਥ ਕਥਨ ਤੋਂ ਰਹਿਤ ਜੋ ਪਰਮੇਸ਼ਰ ਹੈ, ਸੋਏ ਉਸਦਾ ਇਹ ਕਹਾਵਾ ਰੂਪ ਹੋ ਜਾਂਦਾ ਹੈ, ਕਹਾਉਂਦਾ ਹੈ। ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਸਫਲਿਓ ਬਿਰਖ ਹਰਿਆਵਲਾ, ਇਹ ਸਹਿਤ ਫਲਿਓ ਫਲ ਦੇ ਹੈ, ਬਿਰਖ ਹਰਿਆਵਲਾ ਹਰਾ ਭਰਿਆ। ਕਣੇਰੀ ਸੰਘਣੀ ਬਹੁਤੀ ਛਾਂ ਹੋ ਰਹੀ ਹੈ, ਜਿਸ ਦੀ ਫੇਰ ਪੜੋ ਇਹ ਸਫਲਿਓ। ਸਫਲਿਓ ਬਿਰਖ ਹਰਿਆਵਲਾ, ਸਫਲਿਓ ਬਿਰਖ ਹਰਿਆਵਲਾ, ਸਫਲਿਓ ਸਹਿਤ ਫਲ ਦੇ ਹੈ ਸੰਸਾਰ ਰੂਪੀ ਬਿਰਖ। ਬੜਾ ਭਾਰੀ ਪਰਮੇਸ਼ਰ ਦੀ ਚੇਤਨ ਸੱਤਾ ਦੀ ਪ੍ਰਾਪਤੀ ਰੂਪ ਹਰਾ ਭਰਾ ਹੋ ਰਿਹਾ ਹੈ, ਜਿਸ ਦੇ ਵਿੱਚ ਪਦਾਰਥਾਂ ਦੀ ਪ੍ਰਾਪਤੀ ਤੋਂ ਤ੍ਰਿਪਤੀ ਰੂਪ ਇਹ ਸ਼ਾਮ ਕਨੇਰੀ ਬਹੁਤੀ ਪ੍ਰਾਪਤ ਹੋ ਰਹੀ ਜੀਵਾਂ ਦੇ ਤਾਏ ਬਿਰਖ ਹਰਿਆਵਲਾ। ਸੋ ਸਹਿਤ ਫਲ ਦੇ ਬਿਰਖ ਕਿਹੜਾ? ਚਾਰੇ ਵੇਦ। ਇਹ ਬੜਾ ਭਾਰੀ ਹਰਿਆ ਭਰਿਆ ਹੋ ਰਿਹਾ ਹੈ। ਸੋ ਇਸ ਜਿਹੜਾ ਵੇਦ ਰੂਪੀ ਇਹ ਦ੍ਰਿਸ਼ ਹੈ, ਉਪਨਿਸ਼ਦਾ ਰੂਪ ਇਸ ਦੀਆਂ ਟਹਿਣੀਆਂ ਹਨ, ਬੜੀਆਂ ਭਾਰੀ ਸੁਰਤੀਆਂ ਸਿਮਰਤੀਆਂ ਰੂਪ ਇਸ ਦੇ ਫੁੱਲ ਹਨ। ਸੋ ਇਸੇ ਤਰ੍ਹਾਂ ਹੀ ਕਰਮ ਕਾਂਡ ਦੀਆਂ ਜਿਹੜੀਆਂ ਸੁਰਤੀਆਂ ਹੈ ਉਹ ਪੱਤਰੇ ਰੂਪ ਹਨ, ਤੇ ਜਿਹੜਾ ਗਿਆਨ ਦਾ ਕਥਨ ਕੀਤਾ ਹੋਇਆ ਹੈ, 4000 ਸੁਰਤੀ ਗਿਆਨ ਦਾ ਕਥਨ ਕਰਦੀ ਹੈ, ਇਹ ਜਾਣਨਾ ਕਰੋਗੇ ਫਲ ਲੱਗਾ ਹੋਇਆ ਇਸ ਨੂੰ। ਇਹ ਵੇਦ ਰੂਪੀ ਬਿਰਸ਼ ਵੀ ਸੋਭਨੀਕ ਹੈ, ਜਿਸ ਦੇ ਵਿੱਚੋਂ ਗਿਆਨ ਦੀ ਪ੍ਰਾਪਤੀ ਰੂਪ, ਸ਼ਾਂਤੀ ਪ੍ਰਾਪਤ ਹੋਣ ਰੂਪ, ਸੰਘਣੀ ਛਾਂ ਪ੍ਰਾਪਤ ਹੋ ਰਹੀ ਹੈ, ਮਿਲ ਰਹੀ ਹੈ। ਸਫਲਿਓ ਬਿਰਖ ਹਰਿਆਵਲਾ, ਸਹਿਤ ਗਿਆਨ ਫਲ ਦੇ ਬਿਰਖ ਕਿਹੜਾ? ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਆਪ ਹਨ। ਬੜਾ ਭਾਰੀ ਸੋਹਣਾ ਦ੍ਰਿਸ਼ ਹੈ, ਬ੍ਰਹਮ ਸਰੋਵਰ ਸ਼ੁੱਧ ਭੂਮਾ ਰੂਪ, ਜੋ ਬ੍ਰਹਮ ਉਹ ਆਪ ਤਾਂ ਧਰਤੀ ਰੂਪ ਹੈ,
सफलो बिरख हरियावल। ईसर रूप बीज रूप है, हिरण गर्भ रूप अंकुर रूप है, दराट मूल मुड रूप है। सो इसे तरह ही बर्मा पत्रे रूप है, ते विष्णु डाली रूप है, शिव जी फल रूप है, ते ब्रह्म ज्ञानी बीज शिव जी का फुल रूप है, ते ब्रह्म ज्ञानी फल रूप है। एरे विच बीज रूप परमेश्वर आप ही बिरख सो बनीक है। जो सारी तृष्णा नु मेट करके मन आनंद हो जाना, शांत हो जाना है, ए शांति रूप सोहनी एदे चो छां प्राप्त हो रही है जिग्यासुआ नु बैठन वास्ते। सफलो बिरख हरियावला, हरियावला सफलो बिरख। ए सहत फल दे है मनुखा जन्म रूपी बिरछ, बड़ा भारी सुंदर सोहनीक है, जिहदे च श्रद्धा रूपी जड़ परमेश्वर ने लाई हुई है, प्रेम रूपी अंकुर जिस च पैदा कीता होया है, सत संतोख दे पत्रे लाए हुए हन, करना मुदता मैत्री अपेख्या कचहरियां लाई हुई हन। सो ऐसा है धर्म दे धारण होण रूप, ए जिस नु फुल लगे हुए हन, ब्रह्म ज्ञान की सख्याता द्वारा आत्मानंद की प्राप्ति रूप, ए बड़ा भारी सोहना फल लगा होया है, ऐसा है ब्रह्म त्रोवर सतगुरु जी ने बख्शिया है। जाथ अंतकरण रूप ला लेना, पहले अर्थ विच ऐसा सोभनी के दरख्त है शुद्ध हिरदा, ए भक्ति रूप शांति प्राप्त हो रही है। सफलो बिरख हरियावला, ए सहत ज्ञान फल दे है, सांस संगत रूपी बिरछ त्रोवर बनिया होया, एदे विचो भगती दी विचार रूपे शांति, भगती करनी ते विचार करनी, भगती करनी नित नेम करी जान, फिर ओदा विचार करना। सो एक कथा आदिक करनी विचार करनी, पहले किसी का के भगती रूप शांति है, दोबारा इस अर्थ विच सांस संगत रूपी बिरछ नालो शांति रूप जेडी विचार करनी है प्राप्त हो रही है। सफलो सहत फल दे है मनुखा जन्म रूपी बिरछ, 84 लाख जूना दे विचो श्रोमणी है जो, सो सगल जोन तेरी पनिहारी, इस धरती में तेरी सरदारी बना करके जिस नु पैदा कीता होया है, सो इस दे इंद्रिया रूप ए बड़िया भारी टहनियां लगिया हुई हन, सो साध संगत की सेवा करन रूप ए पत्रे लगे हुए हैं बड़े भारी, ते संगत की सेवा करके सिमरन करके परमेश्वर की सख्याता रूपे फल लगा होया। एदे विचों शावक जिहड़ी है पैदा होनी, जिहड़ी शरदा उत्पन्न होनी है, शरदा दी उत्पत्ति रूप ए संगनी छां प्राप्त हो रही है, ऐसा बिरख खालसा जी सोभनीक। लाल जवेहर मानकी, सतगुरु ग्रंथ साहिब जी का मुख अर्थ पहला रखना है। सो लाल जवेहर मानकी, लाल लाल जवेहर, लाल जिस विच जड़े हुए हैं, जवेहर आदक ते मानक आदक गुरु के भंडारे विचो मिलदे हैं, भाई ओ ऐसा है परमेश्वर फिर पड़े पंगत लाल लाल जवेहर मानकी। लाल केड़ा जेड़ा प्रेम पैदा होना है, जवाहर जेड़ा ज्ञान पैदा होना है, ते मानक सर्वमन ते निध्यासन आदक, सो ए बड़े भारी सो मानक हन। गुर भंडारा सो गुरु के भंडारा, गुरु ग्रंथ साहिब जी हैं गुर भंडारा, एदे विच सब वस्तु भरिया हुई हन, प्रेम दे बचन लाल हन, सो ज्ञान दे बचन जवाहर आदक हन, सारण मन अध्यासन दे सिख्या मानक हन, ऐसा सतगुरु सच्चे पातशाह ने भंडारा भरिया होया है, मेरे राम को भंडार है ऐसा। गुर भंडार है पाई है, गुरु दे भंडारे साध संगत विचो पाई दा है पाई, निर्मल नाम प्यार, ओ निर्मल उज्जल है नाम जो सारे नु प्यार देन वाला, सारे तो प्यारा है, सचो वखर संची है, सच्चा वखर, वखर केड़ा है, लाभदायक वस्तु होवे, एक वस्तु कोल होवे ओदी प्राप्ति करके ओदे च बहुता लाभ होवे, ओनु लाभ लाभदायक वखर कहीदा है, सचो वखर संची है, संची अकत्तर करिए पाई नाम नु जपन रूप, ए सच्ची वखरा लाभदायक वस्तु है, पूरा कर्म अपार, पूरा कर्म अपार, पारावार तो रहते परमेश्वर ने जिन्हें कर्म बख्शिश पूरी कीती होवे उन्हां नु प्राप्त हुंदा, ते पूरा कर्म जिन्हें पूरे कर्म निष्काम कर्म कीते होण उन्हां नु कहंदे अपार,
ਪਾਰਾਵਾਰ ਤੋਂ ਰਹਿਤ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਦੁੱਖ ਦਾਤਾ ਦੁੱਖ ਮੇਟਣੋ, ਸੁੱਖ ਦਾਤਾ ਦੁੱਖ ਮੇਟਣੋ। ਉਹ ਪਰਮੇਸ਼ਰ ਕੈਸਾ ਕਹਿੰਦੇ ਸੁੱਖਾਂ ਦਾ ਦਾਤਾ ਹੈ ਤੇ ਦੁੱਖਾਂ ਨੂੰ ਮੇਟਣ ਵਾਲਾ ਹੈ। ਸੁੱਖਾਂ ਦੀ ਪ੍ਰਾਪਤੀ ਵਾਸਤੇ ਦੁੱਖਾਂ ਨੂੰ ਮੇਟਣ ਵਾਸਤੇ ਸਤਿਗੁਰ ਅਸੁਰ ਸੰਘਾਰ, ਉਹ ਸਤਿਗੁਰੂ ਹੈ ਭਾਈ ਜੋ ਅਸੁਰ ਆਸਰਿਤ ਸੰਪਦਾ ਹੈ, ਜੋ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕ ਵਿਸ਼ੇ ਜਿਤਨੇ ਹਨ ਇਹਨਾਂ ਨੂੰ ਸੰਘਾਰਨ ਵਾਲਾ ਹੈ। ਉਹ ਸੁੱਖਾਂ ਦਾ ਦਾਤਾ ਹੈ, ਦੁੱਖਾਂ ਨੂੰ ਮੇਟਣ ਵਾਲਾ ਹੈ, ਵਿਸ਼ੇ ਵਿਕਾਰ ਰੂਪੀ ਆਸਰਿਤ ਸੰਪਦਾ ਨੂੰ ਨਾਸ਼ ਕਰਨ ਵਾਲਾ ਹੈ। ਭਵ ਜਲ ਬੇਖਮ ਡਰਾਵਣੋ, ਬੇਖਮ ਕਠਿਨ ਹੈ ਜਿਸ ਦਾ ਤਰਨ, ਐਸਾ ਭੈਦਾਇਕ ਭੈ ਰੂਪੀ ਜਲ ਦਾ ਭਰਿਆ ਹੋਇਆ ਭਵ ਜਲ ਸੰਸਾਰ ਹੈ। ਡਰਾਵਣ ਡਰਾਉਣਾ ਹੈ ਜੋ ਨਾ ਇਹਦੀ ਕੰਧੀ ਆਲ ਔਰਲਾ ਪਾਸਾ ਤੇ ਨਾ ਪਾਰ ਪਾਰਲਾ ਪਾਸਾ ਦਿਸਦਾ ਹੈ, ਐਸਾ ਹੈ ਇਹ। ਨਾ ਕੰਧੀ ਨਾ ਪਾਰ, ਨਾ ਤਾਂ ਕੰਧੀ ਨਾ ਰਾਗ ਰੂਪੀ ਇਹਦੇ ਕੋਲੇ ਔਰਲਾ ਪਾਸਾ ਹੈ ਤੇ ਨਾ ਪਾਰ ਪਰਲਾ ਪਾਸਾ ਮੁਕਤੀ ਰੂਪ। ਵਿਰਾਗ ਦੇ ਸਹਿਤ ਹੋ ਕਰਕੇ ਮੁਕਤੀ ਪ੍ਰਾਪਤ ਕਰਨੀ ਸੀ, ਇਹ ਵੀ ਕੋਈ ਪ੍ਰਾਪਤ ਨਹੀਂ ਹੈ ਜਿਸ ਨੇ ਰਹਿਆ ਜੀਵ ਨੂੰ। ਨਾ ਕੰਧੀ ਨਾ ਪਾਰ, ਨਾ ਕੰਧੀ ਵਿਵੇਕ ਰੂਪੀ ਕੋਈ ਉਰਲਾ ਕਿਨਾਰਾ, ਇਸ ਦੇ ਕੋਲ ਕੋਈ ਗਿਆਨ ਵੀ ਨਹੀਂ ਤੇ ਨਾ ਪਾਰਲਾ ਪਾਸਾ ਸੱਚਖੰਡ ਦੀ ਸਿਖਿਆਤਾ ਪ੍ਰਾਪਤੀ ਆਤਮਾਨੰਦ ਦੀ ਪ੍ਰਾਪਤੀ ਰੂਪੇ ਪਾਰਲਾ ਕਿਨਾਰਾ ਦੀ ਨਹੀਂ ਹੈ। ਨਾ ਬੇੜੀ ਨਾ ਤੁਲਹੜਾ, ਨਾ ਭਾਈ ਜੀਵ ਦੇ ਪਾਸ ਕੋਈ ਬੇੜੀ ਹੈ ਭਗਤੀ ਰੂਪ ਆਸਾ ਰੂਪੀ ਨਦੀ ਤੋਂ ਤਰਨ ਵਾਸਤੇ, ਨਾ ਬੇੜੀ ਨਾ ਤੁਲਹੜਾ ਤੇ ਨਾ ਤੁਲਹੜਾ ਕੋਈ ਵਿਰਾਗ ਰੂਪੀ ਤੁਲਾ ਵੀ ਨਹੀਂ ਹੈ ਰਾਗ ਤੇ ਦਵੈਸ਼ ਰੂਪੀ ਨਾਲਿਆਂ ਤੋਂ ਤਰਨ ਵਾਸਤੇ। ਨਾ ਤਿਸ ਵੰਜ ਮਲਾਰ ਤੇ ਨਾ ਤਿਸ ਜੀਵ ਦੇ ਪਾਸ ਤੇ ਵਿਵੇਕ ਰੂਪੀ ਚੱਪੂ ਵੀ ਕੋਲ ਨਹੀਂ ਹੈ। ਸੋ ਨਿਸਕਾਮ ਕਰਮਾਂ ਦੀ ਕਮਾਈ ਰੂਪ ਵੰਜ ਵੀ ਇਹਦੇ ਕੋਲ ਕੋਈ ਨਹੀਂ ਹੈ ਤੇ ਨਾ ਮਲਾਰ ਸਤਿਗੁਰੂ ਦੀ ਪ੍ਰਾਪਤੀ ਹੈ। ਮਲਾਰ ਨਾ ਮਲਾਦ ਹੈ, ਸਤਿਗੁਰੂ ਰੂਪ ਮਲਾਹ ਦੀ ਪ੍ਰਾਪਤੀ ਵੀ ਨਹੀਂ ਹੈ, ਭਗਤੀ ਰੂਪ ਬੇੜੀ ਵੀ ਨਹੀਂ ਹੈ, ਵਿਰਾਗ ਰੂਪੀ ਤੁਲਾ ਵੀ ਨਹੀਂ ਹੈ ਤੇ ਵਿਵੇਕ ਰੂਪੀ ਇਹ ਚੱਪੂ ਵੰਜ ਵੀ ਇਹਦੇ ਕੋਲ ਕੋਈ ਨਹੀਂ ਹੈ। ਐਸਾ ਗਿਆਨੀ ਡੁੱਬ ਰਿਹਾ ਸੰਸਾਰ ਵਿੱਚ। ਸਤਿਗੁਰ ਭੈ ਕਾ ਬੋਹੇ ਥਾ, ਭਾਈ ਕੋਈ ਇੱਕ ਸਤਿਗੁਰ ਜੀ ਹਨ ਜੋ ਭੈ ਦੇ ਜਹਾਜ਼ ਰੂਪ ਹਨ, ਉੱਜਲ ਭੈ ਦੇ ਨਦਰੀ ਪਾਰੇ ਉਤਾਰ, ਜਿਨ੍ਹਾਂ ਤੇ ਨਦਰੀ ਕਿਰਪਾ ਦ੍ਰਿਸ਼ ਨਾਲ ਸਾਕਰ ਲਵੇ, ਉਹਨਾਂ ਨੂੰ ਮੁਕਤੀ ਰੂਪ ਕਿਨਾਰੇ ਤੇ ਪਾਰ ਉਤਾਰ ਦਿੰਦਾ ਹੈ। ਨਾਮ ਰੂਪੀ ਜਹਾਜ਼ ਤੇ ਚੜਾ ਕਰਕੇ, ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਇੱਕ ਤਿਲ ਪਿਆਰਾ ਵਿਸਰਾਏ, ਮਹਾਰਾਜ ਸੱਚੇ ਪਾਤਸ਼ਾਹ ਭਗਤੀ ਕਿਹੋ ਜੀ ਕਰੀਏ। ਮਹਾਰਾਜ ਕਹਿੰਦੇ ਭਾਈ ਜੀ, ਇੱਕ ਤਿਲ ਮਾਤਰ ਵੀ ਪਰਮੇਸ਼ਰ ਭੁੱਲਦਾ ਹੈ ਜੀਵ ਨੂੰ, ਦੁੱਖ ਲੱਗੇ ਸੁੱਖ ਜਾਏ, ਉਹਨੂੰ ਭਾਈ ਦੁੱਖ ਲੱਗ ਜਾਂਦਾ, ਚੰਬੜ ਜਾਂਦਾ, ਸੁੱਖ ਸਾਰੇ ਚਲਿਆ ਜਾਂਦਾ, ਇੰਨੇ ਚਿਰ ਵੀ ਪਰਮੇਸ਼ਰ ਦਾ ਨਾਮ ਨੀ ਭੁੱਲਣਾ ਚਾਹੀਦਾ। ਤਿਲ ਮਾਤਰ ਵੀ ਜਿਹਵਾ ਜਲੋ ਜਲਾਵਣੀ, ਇਹ ਜਿਹੜੀ ਜਿਹਵਾ ਜਵਾਨ ਹੈ, ਜਲੋ ਜਲਨੇ ਯੋਗ, ਜਲਾਵਣੀ ਮਹਾਰਾਜ ਨੇ ਸਾੜ ਦਿਓ ਇਸ ਨੂੰ, ਇਹ ਸੜਨੇ ਯੋਗ ਜਿਹੜੀ ਜਵਾਨ, ਇਹਨੂੰ ਸਾੜ ਦੇਣਾ ਚਾਹੀਦਾ ਹੈ, ਸੜ ਜਾਵੇ ਇਹੋ ਜਿਹੀ ਜਵਾਨ। ਨਾਮ ਨਾ ਜਪੈ ਰਸਾਰ, ਜਿਹੜੀ ਨਾਮ ਨੂੰ ਨਹੀਂ ਜਪਦੀ ਰਸਾਰ ਸਾ ਕਰਕੇ, ਤਦਾਕਾਰ ਹੋ ਕਰਕੇ, ਮਸਤ ਹੋ ਕੇ ਜਿਹੜੀ ਨਹੀਂ ਜਪਦੀ ਜਵਾਨ, ਰਸਨਾ ਜਪਣ ਨਾਮ ਤਿਲ ਤਿਲ ਕਰ ਕੱਟੀਏ। ਮਹਾਰਾਜ ਨੇ ਟੁਕੜੇ ਟੁਕੜੇ ਕਰਕੇ ਵੱਢਦੇ ਹੋਈ ਜਵਾਨ ਨੂੰ ਕੀ ਕਰਨਾ ਰੱਖ ਕੇ, ਜੇ ਭਗਤੀ ਨਹੀਂ ਕਰਦੀ ਸਾਰੀ ਦਿਹਾੜੀ ਵਿਸ਼ੇ ਵਿਕਾਰਾਂ ਦੀਆਂ ਗੱਲਾਂ ਵਿੱਚ ਲੱਗੀ ਰਹਿੰਦੀ, ਕੂੜ ਬੋਲਣ ਵਿੱਚ। ਜਿਹਵਾ ਜਲੋ ਜਲਾਵਣੀ, ਜਿਹੜੀ ਐਸੀ ਕੁਸੰਗਤਾ ਦੇ ਵਚਨ ਬੋਲਦੀ ਹੈ, ਐਸੀ ਜਵਾਨ ਨੂੰ ਜਲਨੇ ਯੋਗ ਨੂੰ ਬ੍ਰਹਮ ਅਭਿਆਸ ਰੂਪੀ ਅਗਨੀ ਨਾਲ ਸਾੜ ਦਿਓ। ਨਾਮ ਨਾ ਜਪੈ ਰਸਾਏ, ਜਿਹੜੀ ਨਾਮ ਨੂੰ ਨਹੀਂ ਜਪਦੀ ਰਸਾਏ ਸੁੰਦਰ ਸਰੂਪ ਦੇ ਰਸ ਨਾਲ, ਘਟ ਬਿਨ ਸਹਿ ਦੁੱਖ ਅਗਲੋ, ਹਾਂਜੀ ਘਟ ਬਿਨ ਸਹਿ ਦੁੱਖ ਅਗਲੋ, ਅੱਗੇ ਜਮ ਪਕੜੈ ਪਛਤਾਏ, ਘਟ ਬਿਨ ਸਹਿ ਦੁੱਖ ਅਗਲੋ। ਜੇ ਭਾਈ ਘਾਟ ਇਹ ਪੰਜਾਂ ਤੱਤਾਂ ਰੂਪ ਮਿੱਟੀ ਦਾ ਬਣਿਆ ਹੋਇਆ ਦੇਹ ਰੂਪੀ ਘੜਾ, ਕਾਲ ਰੂਪੀ ਠੋਲਾ ਵੱਜਣ ਤੋਂ ਜਿਸ ਵੇਲੇ ਬਿਨਸਾ ਨਾਸ ਹੋ ਗਿਆ, ਤਾਂ ਦੁੱਖ ਅਗਲੋ, ਇਹ ਬਹੁਤਾ ਦੁੱਖ ਪ੍ਰਾਪਤ ਹੋਵੇਗਾ। ਜਮ ਪਕੜ ਕੇ ਲੈ ਜਾਵੇਗਾ, ਅੰਤ ਨੂੰ ਜੀਵ ਨੂੰ ਪਛਤਾਪ ਕਰਨਾ ਪਵੇਗਾ। ਫੇਰ ਪੜ੍ਹ, ਘੱਟ ਬਿਨਸਾ ਦੁੱਖ ਅਗਲੋ, ਘੱਟ ਬਿਨਸਾ ਦੁੱਖ ਅਗਲੋ। ਘਾਟ ਕਿਹੜਾ ਹੈ? ਸੰਸਾਰੀ ਪਦਾਰਥਾਂ ਦਾ ਜਿਹੜਾ ਸੁੱਖ ਪ੍ਰਾਪਤ ਹੋਣਾ ਹੈ, ਸੰਸਾਰੀ ਪਦਾਰਥਾਂ ਦੇ ਸੁੱਖ ਦੀ ਪ੍ਰਾਪਤੀ ਰੂਪ ਘੜਾ ਜਿਹੜਾ ਹੈ, ਪਰਾਲਬਧ ਦੀ ਸਮਾਪਤੀ ਰੂਪ, ਜਦੋਂ ਇਹਦੇ ਸੋਟਾ ਵੱਜਿਆ ਇਹ ਟੁੱਟ ਜਾਵੇਗਾ ਦੁੱਖ ਅਗਲੋ,
फिर बहुता दुख भोगना पवेगा। जम पकड़ा जम भाई पकड़ के लै जावेगा जीव आत्मा नु, अंत नु पश्चाताप करना पवेगा। जगह ग्रासा झूठ जो हालत हो गए मेरी मेरी कर गए। महाराज कहने मेरी मेरी करो करते दुर्योधन से भाई मेरी मेरी करदा जीव चलिया गया। मेरी जारा है मेरी जोरू है मेरी जमीन जा दाद है। धन धन कलत ना साथ धन ना तो धन शरीर नाल जांदा है ते ना धानी नाल जांदा है ना कलत कल धातु नु धारण करने वाली इस्त्री जेड़ी है ओ भी नाल नहीं जांदी ते तन पुत्र दी कलत इस्त्री जेड़ी नूह है ओ भी नाल नहीं साथ कोई दे सकदी। बिन नाव है धन बाद है परमेश्वर दे नाम तो बिना धन का झगड़ा करवाण वाला है। संचित संचित थैली कीनी प्रभ ओसे डार अवर को दीनी किसी ही वाद घाट किसी ही पै सगले लर लर मूवा लड़ लड़ के मरी जाते आपस विच झगड़िया टेंटिया च पै करके हुण कुर्सियां वाले पै फिरदे हन। परमेश्वर के नाम तो बिना धन जेड़ा बाहर व्यर्थी है किसी भी काम नहीं आवेगा। शरीर कौडी कौडी जोर के जोरे ला करोर चलती बार रकश मिलो लई लंगोटी तोर। लंगोटी तड़ागी नू भी कहिंदे आ ते लंगोटी जेड़ी बन्नी नी पंडतां दे उहनू भी कहिंदे आ। लंगोटी पा के तोर दिंदे आ सेवियां नू ते लई लंगोटी तोर जेड़ी तड़ागी नी पाई हुंदी अमीरां दे मुंडियां दी सोहणियां दी ओनू भी तोड़ लेंदे मरे भी कहते कानू 50 रुपया की जान देनी है। इस वास्ते व्यर्थी है नाल नहीं जावेगा। भूलो मार्ग आत ए जीव जेड़ा सी भूल गया है भूलो भूल गया है मार्ग रास्ते नू आस है आत भूल गया है परमेश्वर वालों बेमुख हो गया है ते भूलो मार्ग आत आत ना वा माया दा माया विच पै करके भगती सहित ज्ञान दे मार्ग रास्ते नू भूल गया है। भाई सच्चा जो साहेब मालिक है उस दी सेवा करिए उस नू याद करिए। गुरमुख अकथो कात फिर गुरमुख बन के अकथो कात जो कथन तो रहता है ओले कांत कथन वाले होई दा आवे जाए पवाई है। भाई जेड़ा मनुख है परालब्द मुताबक आउंदा है ते जाए जांदा है परालब्द भोग करके वासना दा बद्धा आउंदा है परालब्द भोग के जांदा है ते पवाईया जूना च फेरी दा पाया किरत कमाई चौं फेरी दा मालिक ने पाया है किरत कमाई दे जा किरत कमाई दा लेख पिया मत्थे ते ओले कारण एक कमाई कमाउंदा है ते पाया किरत जिहो जिहा कम कीता सी लेख पै गया कहिंदे कम आए ओही कम आवेगा होर नहीं कोई आवेगा ते काम आए अंत नूं काम ही आया पूरा ना हो सकिया ऐसी हालत हुंदी है जीव दी। पूर्व लिखिया क्यों मेटिया पहिड़ा पूर्व मत्थे ते धुरों लिखिया होया लेख हुण क्यों मेटिया किवें मेट सकीए भाव नहीं मेट सकीदा लेख ने मिट्टी हे सखी जो लिखा करतार आपे कारण जिन किया कर कृपा भगतार लिखिया लेख रजाए जो लिखिया होया लेख रजाए आग्या देन वाले परमेश्वर ने ओरी आग्या जेड़ा लेख लिखिया किवें कोई मेट सकेगा। हाँ गुरु समर्थ मेट दिंदा है सूली तो सूल बना दिंदा है आपो किसे तो नहीं मेटिया जा सकदा है। भाई शबीर जी सतगुरु दी हजूरी विच आया है बेनती कीती मार सच्चे पातशाह कृपा करो गुरु साहब और कहण लगे प्रेमिया अमृत छक लै सत बचन जी की मिलेगा अमृत छकण तो महाराज कहिंदे दुख क्लेश सब निवृत्त हो जाएगा 84 का गेड़ा कट्टिया जाएगा जी छका दियो अमृत छक लिया शनीर सिंह बन गया घरे जाके रात नू जो सुता उस वे सुपना आया सुपने विच खालसा जी 150 वेरा जमया ते 150 वेरा मरिया दिन चढ़िया चेहरा जर्द होया गुरुआं दे पास आया महाराज सच्चे पातशाह कहण लगे सिंह अमृत छक के ता चेहरा चढ़दी कला चुंदा तू किवें अपना जिहा महाराज सतगुरु मनुख एक वेरा जमे ते एक वेरा मरे ओरी पीड़ दा कोई कथन नहीं कीता जा सकदा जेड़ा मनुख राते रात 150 वेरा जमया होवे ते 150 वेरा मरिया होवे ओदे चेहरे ते रोशनाई किवें आ सकदी है। महाराज हथ पए सतगुरु जी कहण लगे भाई अमृत दी शक्ति है चंगी शक्ति है जी। महाराज कहण लगे भाई जे ना अमृत छकदा ता प्रतख तू इन्ने वेरा जमना ते मरना सी अमृत छकण दे नाल राते रात सुपने विच तेरा 150 जन्म भुगता दिता है
ਹੁਣ ਸੱਚਖੰਡ ਤੈਨੂੰ ਸਾਡੇ ਚਰਨਾਂ ਵਿੱਚ ਥਾਂ ਪ੍ਰਾਪਤ ਹੋਵੇਗਾ। ਐਸੀ ਸ਼ਕਤੀ ਹੈ ਅੰਮ੍ਰਿਤ ਜੀ ਤੇ ਗੁਰਬਾਣੀ ਦੀ, ਜਿਹੜਾ ਮੱਥੇ ਤੇ ਲੇਖ ਲਿਖਿਆ ਉਹ ਮਿਟ ਨਹੀਂ ਸਕਦਾ, ਗੁਰੂ ਚਾਹੇ ਤੇ ਉਹਨੂੰ ਘਟਾ ਕੇ ਬਖਸ਼ ਦਿੰਦਾ। ਬਿਨ ਹਰ ਨਾਮ ਨਾ ਛੁੱਟੀ ਹੈ, ਭਾਈ ਹਰੀ ਪਰਮੇਸ਼ਰ ਦੇ ਨਾਮ ਦਾ ਅਭਿਆਸ ਕੀਤੇ ਤੋਂ ਬਗੈਰ ਛੁਟਕਾਰਾ ਨਹੀਂ ਹੋ ਸਕਦਾ, ਨਾ ਛੁੱਟੀਏ ਮੁਕਤ ਨਹੀਂ ਹੁੰਦੀ। ਗੁਰਮਤ ਮਿਲੇ ਮਿਲਾ, ਹਾਂ ਗੁਰਮਤ ਮਿਲੇ, ਪਹਿਲਾਂ ਗੁਰਮਤੀਆਂ ਦੇ ਨਾਲ ਮਿਲਣਾ ਕਰੋ, ਫੇਰ ਮਿਲਾ ਲਵੇਗਾ ਆਪਣੇ ਨਾਲ ਪਰਮੇਸ਼ਰ। ਤੇ ਗੁਰਮਤ ਮਿਲੇ, ਗੁਰਾਂ ਦੀ ਮਤ ਸਿੱਖਿਆ ਲੈ ਕਰਕੇ ਮਿਲਦੇ ਹਨ ਸਤਿਗੁਰੂ, ਫੇਰ ਮਿਲਾਉਂਦੇ ਹਨ ਪਰਮੇਸ਼ਰ ਵਿਆਪਕ ਦੇ ਨਾਲ। ਇਸ ਬਿਨ ਮੇਰਾ ਕੋ ਨਹੀਂ, ਇਹ ਬੇਨਤੀ ਕਰੀਏ ਪਰਮੇਸ਼ਰ ਤੇ ਹੱਥੋਂ ਬਗੈਰ ਸਾਡਾ ਕੋਈ ਹੋਰ ਵੀ ਕੋਈ ਵੀ ਨਹੀਂ ਹੈ, ਸਾਡਾ ਨਿਮਾਣੇ ਦਾ ਤੂੰ ਆਪ ਹੀ ਹੈ। ਜਿਸ ਦਾ ਜੀਓ ਪੁਰਾਣ, ਜਿਸ ਪਰਮੇਸ਼ਰ ਦਾ ਦਿੱਤਾ ਹੋਇਆ ਜੀਓ ਜਿੰਦਗੀ ਤੇ ਪੁਰਾਣ ਸਵਾਸ, ਜਿਸ ਵਾਹਿਗੁਰੂ ਨੇ ਸਵਾਸ ਤੇ ਜ਼ਿੰਦਗੀ ਦਿੱਤੀ ਹੈ, ਤੂੰ ਹੀ ਹੈ ਸਾਡਾ। ਅਵਰ ਓਟ ਮੈਂ ਸਗਲੀ ਦੇਖੀ, ਇੱਕ ਤੇਰੀ ਓਟ ਰਹਾਈ ਹੈ ਵਾਹਿਗੁਰੂ। ਮਮਤਾ ਜਲ ਪਲੋ, ਇਹ ਹੰਗਤਾ ਸੋ ਪਦਾਰਥਾਂ ਦੀ ਮਮਤਾ ਧੀਆਂ ਪੁੱਤਰਾਂ ਦੀ, ਮਹਾਰਾਜ ਕਹਿੰਦੇ ਜਲ ਬਲੋ, ਇਹ ਜਲ ਕੇ ਬਲੋ ਸਵਾਹ ਹੋ ਜਾਵੇ, ਜਲ ਸੜਨਾ ਤੇ ਬਲੋ ਸਵਾਹ ਹੋਣਾ। ਲੋਭ ਜਲੋ ਅਭਿਮਾਨ, ਇਹ ਲੋਭ ਜਿਹੜਾ ਹੈ ਪਦਾਰਥਾਂ ਦੀ ਪ੍ਰਾਪਤੀ ਦਾ ਅੱਗੇ ਅਭਿਮਾਨ, ਹੰਕਾਰ ਹੈ ਜਿਹੜਾ ਆਪਣੇ ਗੁਣ ਦਾ, ਇਹ ਵੀ ਜਲੋ। ਮਹਾਰਾਜ ਕਹਿੰਦੇ ਇਹਨੂੰ ਵੀ ਸਾੜ ਦਿਓ। ਨਾਨਕ ਸ਼ਬਦ ਵਿਚਾਰੀ ਹੈ, ਮਹਾਰਾਜ ਕਹਿੰਦੇ ਭਾਈ ਸ਼ਬਦ ਬ੍ਰਹਮ ਦੀ ਵਿਚਾਰ ਕਰੋ, ਫਿਰ ਕੀ ਮਿਲੇਗਾ ਜੀ। ਭਾਈ ਹੈ ਗੁਣੀ ਨਿਧਾਨ, ਫਿਰ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਨੂੰ ਪਾ ਲਈਦਾ ਹੈ। ਜਿਹੜੀ ਰਾਗ ਮਹੱਲਾ ਪਹਿਲਾ, ਰੇ ਮਨ ਐਸੀ ਹਰਸਿਓ ਪ੍ਰੀਤ ਕਰ, ਸ੍ਰੀ ਗੁਰੂ ਨਾਨਕ ਦੇ ਸੱਚੇ ਪਾਤਸ਼ਾਹੀ ਸੰਗਤ ਨੂੰ ਕਰ ਰਹੇ ਹਨ। ਭਾਈ ਮਰਦਾਨੇ ਨੇ ਬੇਨਤੀ ਕੀਤੀ ਕਿ ਸਤਿਗੁਰੂ ਦੀ ਕਿਰਪਾ ਕਰੋ, ਸੋ ਅਰੋੜੀ ਦੇ ਇਲਾਕੇ ਚ ਜਦੋਂ ਮਹਾਰਾਜ ਗਏ ਤਾਂ ਬੇਨਤੀ ਕੀਤੀ ਗੁਰੂ ਗਰੀਬ ਨਿਵਾਜ, ਮੈਨੂੰ ਮੱਕੇ ਦੀ ਜ਼ਿਆਰਤ ਕਰਵਾਵੋ। ਸਤਿਗੁਰੂ ਕਹਿਣਗੇ ਭਾਈ ਮਰਦਾਨਾ, ਜਿਹੜੇ ਮੁਸਲਮਾਨ ਤੇਰੇ ਕੋਲ ਪਹਿਲਾਂ ਬੈਠੇ ਸੀ ਉਹ ਜਹਾਜ਼ ਚੜ ਕੇ ਜਾਂ ਬੇੜੇ ਤੇ ਚੜ ਕੇ ਚਲੇ ਗਏ ਹੈ, ਤੇ ਸਾਨੂੰ ਉੱਥੇ ਜਾਣ ਨਹੀਂ ਦਿੱਤਾ ਜਾਵੇਗਾ, ਇਸ ਵਾਸਤੇ ਤੈਨੂੰ ਜ਼ਿਆਰਤ ਕਿਵੇਂ ਕਰਵਾ ਦਈਏ। ਮਰਦਾਨਾ ਹੱਥ ਜੋੜ ਕੇ ਕਹਿਣਗਾ, ਸਤਿਗੁਰੂ ਜੀ ਤਿੰਨਾਂ ਲੋਕਾਂ ਵਿੱਚ ਕਿਸ ਵੀ ਤਾਕਤ ਹੈ ਜਿਹੜਾ ਆਪ ਜੀ ਨੂੰ ਰੋਕ ਸਕੇ, ਹੁਣ ਟਾਲਾ ਨਾ ਲਾਵੋ, ਕਿਰਪਾ ਕਰਕੇ ਬਖਸ਼ ਲਵੋ, ਮੈਨੂੰ ਜ਼ਿਆਰਤ ਜ਼ਰੂਰ ਕਰਵਾ ਦਿਓ। ਮਹਾਰਾਜ ਕਹਿਣ ਲੱਗੇ, ਚੰਗਾ ਜੇ ਜ਼ਰੂਰੀ ਆਈ ਹੈ ਕੀਰਤਨ ਕਰ, ਰਬਾਬ ਵਜਾ। ਉਸ ਵੇਲੇ ਭਾਈ ਮਰਦਾਨੇ ਨੇ ਰਬਾਬ ਵਜਾਈ, ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਸ਼ਬਦ ਉਚਾਰਿਆ ਹੈ, ਸੋ ਜਿੱਥੇ ਉਹਨੂੰ ਮਮਤੀਆਂ ਦਿਸਣਗੀਆਂ ਉਸ ਪੰਥ ਤੇ ਉਹਦੀ ਬੇਨਤੀ ਕੀਤੀ ਜਾਵੇਗੀ। ਇਹ ਇੱਕ ਥਾਨ ਕਰਤੇ ਹੈ ਕਿ ਮੱਕੇ ਦੀ ਜ਼ਿਆਰਤ ਕਰਾਉਣ ਦੇ ਟਾਈਮ ਭਾਈ ਮਰਦਾਨੇ ਦੀ ਸ਼ਰਧਾ ਪੂਰੀ ਕਰਨ ਵਾਸਤੇ ਸਤਿਗੁਰੂ ਜੀ ਨੇ ਇਹ ਸ਼ਬਦ ਉਚਾਰਿਆ ਹੈ। ਦੂਜਾ ਹੈ ਕਿ ਜਿਸ ਵੇਲੇ ਸਤਿਗੁਰੂ ਗਰੀਬ ਨਿਵਾਸ ਸੱਚੇ ਪਾਤਸ਼ਾਹ ਮੱਕੇ ਦੀ ਜ਼ਿਆਰਤ ਕਰਵਾ ਕੇ ਭਾਈ ਮਰਦਾਨੇ ਨੂੰ ਤੇ ਕਰਤਾਰਪੁਰ ਸਾਹਿਬ ਆਏ ਹੈ, ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਜੋ ਪੁਰਾਣਾ ਪਿੰਡ ਹੈ ਕੱਥੂ ਨੰਗਲ, ਉੱਥੋਂ ਬੱਕਰੀਆਂ ਲੈ ਕਰਕੇ ਚਾਰ ਦੇ ਰਮਦਾਸ ਵਿੱਚ ਪਹੁੰਚ ਗਏ, ਸੋ ਇੱਥੋਂ ਦੀ ਹੋ ਕਰਕੇ ਕਰਤਾਰਪੁਰ ਸਾਹਿਬ ਗਏ ਤਾਂ ਸਤਿਗੁਰੂ ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਨੇ ਭਾਈ ਬਾਲਾ ਜੀ ਨੂੰ ਹੁਕਮ ਕੀਤਾ ਕਿ ਜਾਓ ਭਾਈ ਜਿਹੜਾ ਉਹ ਬਾਲਕ ਬੱਕਰੀਆਂ ਚਾਰਦਾ ਉਹਨੂੰ ਸਾਡੇ ਪਾਸ ਬੁਲਾ ਕੇ ਲਿਆਓ। ਸਤਿਗੁਰੂ ਜੀ ਦਾ ਹੁਕਮ ਮੰਨ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਬੁਲਾ ਲਿਆ ਗਿਆ। ਜਦੋਂ ਸਤਿਗੁਰਾਂ ਦੇ ਪਾਸ ਗਏ ਪੁੱਛਿਆ ਕਿ ਭਾਈ ਤੂੰ ਇਹ ਬੱਕਰੀਆਂ ਕਿਸ ਦੀਆਂ ਚਾਰਦਾ ਹੈ, ਉਸ ਵੇਲੇ ਬੇਨਤੀ ਕੀਤੀ ਮਾਤ ਪਿਤਾ ਕੀ ਆਇਸ ਪਾਈ ਅਜਨ ਚਰਾਵਤ ਆਪਣ ਪਰਾਈ, ਮਾਤਾ ਪਿਤਾ ਦੀ ਆਗਿਆ ਪਾ ਕਰਕੇ ਅਜਨ ਬੱਕਰੀਆਂ ਮੈਂ ਆਪਣੀਆਂ ਤੇ ਬਗਾਨਿਆਂ ਦੀਆਂ ਚਾਰਦਾ ਹਾਂ। ਇਹ ਗੱਲ ਜਦੋਂ ਸਤਿਗੁਰੂ ਜੀ ਨੇ ਸੁਣੀ, ਮਹਾਰਾਜ ਕਹਿਣਗੇ ਚੰਗਾ ਭਾਈ ਜਾ ਔਰ ਤੂੰ ਆਪਣੇ ਘਰ ਨੂੰ, ਇੰਨੀ ਗੱਲ ਕਹੀ ਤੇ ਬਾਬਾ ਜੀ ਉੱਥੋਂ ਉੱਠ ਕੇ ਘਰ ਨੂੰ ਚਲੇ ਗਏ। ਭਾਈ ਬਾਲਾ ਜੀ ਨੇ ਪੁੱਛਿਆ, ਸਤਿਗੁਰੂ ਇਹ ਕੀ ਕਾਰਨ ਹੈ ਵੀ ਇਹਨਾਂ ਨੂੰ ਬੁਲਾ ਕੇ ਤੇ ਇੰਨਾ ਕੁ ਪੁੱਛ ਕੇ ਤੋੜ ਦਿੱਤਾ? ਜਦੋਂ ਬਾਬਾ ਜੀ ਕੋਲੋਂ ਦੂਰ ਚਲੇ ਗਏ, ਸਤਿਗੁਰੂ ਜੀ ਕਹਿਣ ਲੱਗੇ, ਬਾਲਾ ਭਾਈ ਬਾਲਾ ਜੀ ਬਸ ਇੰਨਾ ਹੀ ਟਾਈਮ ਸੀ ਸਾਡੇ ਮਿਲਣ ਤੱਕ, ਕੱਲ੍ਹ ਨੂੰ ਠਾਠ ਬਦਲਿਆ ਹੋਵੇਗਾ, ਸੋ ਸਭ ਕੁਝ ਤਿਆਰ ਸੀ, ਕੇਵਲ ਤੀਲੀ ਲਾਉਣ ਦੀ ਲੋੜ ਸੀ, ਜੋਤ ਜਗਾਉਣ ਦੀ ਲੋੜ ਸੀ, ਬੱਤੀ ਠੂਠੀ ਤੇ ਤੇਲ ਪਹਿਲਾਂ ਤਿਆਰ ਸੀ, ਸਾਰਾ ਕੁਝ ਇੰਨੇ ਸਮੇਂ ਦੀ ਉਡੀਕ ਹੀ ਸੀ। ਬਾਬਾ ਜੀ ਘਰੇ ਚਲੇ ਗਏ, ਅੰਮ੍ਰਿਤ ਵੇਲੇ ਮਾਤਾ ਨੇ ਦੁੱਧ ਰਿੜਕਿਆ, ਘਿਓ ਦਾ ਕੁੱਜਾ ਭਰ ਕੇ ਰੱਖ ਦਿੱਤਾ। ਸਤਿਗੁਰੂ ਗਰੀਬ ਨਿਵਾਜ ਜੀ ਦੇ ਪਿਆਰੇ ਬਾਬਾ ਬੁੱਢਾ ਸਾਹਿਬ ਜੀ
ਕੁਝਾ ਆਪਣੇ ਬੁੱਕ ਵਿੱਚ ਲੁਕੋ ਕੇ ਸਤਿਗੁਰਾਂ ਦੇ ਪਾਸ ਕਰਤਾਰਪੁਰ ਸਾਹਿਬ ਆ ਗਏ। ਲਿਆ ਕੇ ਜਦੋਂ ਕੁਝਾ ਘਿਓਆ ਭਰਿਆ ਪੇਸ਼ਾ ਕੀਤਾ, ਮਹਾਰਾਜ ਕਹਿਣਗੇ ਭਾਈ ਇਹ ਕੀ ਲਿਆਇਆ? ਕਹਿੰਦੇ ਜੀ ਮੱਖਣ ਲਿਆਇਆ। ਸਤਿਗੁਰੂ ਜੀ ਕਹਿਣ ਲੱਗੇ ਮਾਪਿਆਂ ਤੋਂ ਚੋਰੀ ਲਿਆਇਆ, ਜਾ ਚਲਾ ਜਾ, ਅਸੀਂ ਨੀ ਇਹ ਰੱਖਣਾ। ਸੋ ਜਦੋਂ ਇੰਨੀ ਬਚਨ ਕਿਹਾ ਤਾਂ ਬਾਬਾ ਬੁੱਢਾ ਜੀ ਬਹੁਤ ਹੀ ਵਿਰਾਗ ਵਿੱਚ ਆ ਕੇ ਨੇਤਰਾਂ ਚੋਂ ਜਲ ਚੱਲਣ ਲੱਗ ਪਿਆ। ਮਹਾਰਾਜ ਕਹਿਣਗੇ ਭਾਈ ਅਸੀਂ ਤੈਨੂੰ ਕੁਝ ਕਿਹਾ ਤਾਂ ਨਹੀਂ, ਇਹਨਾਂ ਕਹਿੰਦੇ ਤੂੰ ਘਿਓ ਚੋਰੀ ਲਿਆ ਤੇ ਅਸੀਂ ਰੱਖਣਾ ਲੈ ਜਾ। ਉਸ ਵੇਲੇ ਬਾਬਾ ਜੀ ਨੇ ਬਹੁਤ ਹੀ ਵਿਰਾਗ ਵਿੱਚ ਆ ਕੇ ਬੇਨਤੀ ਕੀਤੀ, ਸਤਿਗੁਰੂ ਮਾਤਾ ਪਿਤਾ ਤਾਂ ਮੇਰੇ ਪਤਾ ਨੀ ਕਦੋਂ ਕੁੱਟਣਗੇ, ਜਿਹੜੀ ਮਾਰ ਅੱਜ ਤੁਸੀਂ ਮੈਨੂੰ ਮਾਰ ਦਿੱਤਾ ਮੈਨੂੰ ਕਿਹਨੇ ਮਾਰਨਾ? ਤੁਹਾਡਾ ਫਰਜ਼ ਤਾਂ ਇਹ ਬਣਦਾ ਸੀ ਕਿ ਸਾਰਾ ਕੁਝ ਜਿਸ ਤਰ੍ਹਾਂ ਕੱਲ ਤਿਆਰ ਕਰਕੇ ਭੇਜਿਆ ਸੀ, ਅੱਜ ਹੋਰ ਪ੍ਰੇਮ ਦਾ ਘਿਓ ਵਿੱਚ ਬਹੁਤਾ ਪਾ ਕਰਕੇ ਮੇਰੀ ਰਿਦੇ ਰੂਪੀ ਠੂਠੀ ਵਿੱਚ ਮੇਰੀ ਬਿਰਤੀ ਨੂੰ ਹੋਰ ਸੰਸਾਰ ਵੱਲੋਂ ਉਪਰਾਮ ਕਰ ਰੂਪ ਉਕਸਾ ਕੇ ਇਹਨੂੰ ਗਿਆਨ ਦੀ ਤੀਲੀ ਲਾ ਕੇ ਹੋਰ ਬ੍ਰਹਮ ਗਿਆਨ ਦਾ ਪ੍ਰਕਾਸ਼ ਕਰਦੇ। ਤੁਸੀਂ ਤਾਂ ਸੱਚੇ ਪਾਤਸ਼ਾਹ ਅਗਲਾ ਘਿਓ ਵੀ ਮੇਰਾ ਡੋਲਣਾ ਸ਼ੁਰੂ ਕਰ ਦਿੱਤਾ, ਇਦੋਂ ਵੱਡੀ ਮਾਰ ਮੇਰੇ ਤੇ ਹੋਰ ਕੋਈ ਕੀ ਮਾਰੇਗਾ? ਸੁਣ ਕਰਕੇ ਮਹਾਰਾਜ ਹੱਸ ਕੇ ਮੁਸਕਰਾ ਕੇ ਜਰਾ ਕਹਿਣ ਲੱਗੇ ਭਾਈ ਤੂੰ ਤਾਂ ਬੁੱਢਿਆਂ ਵਾਲੀਆਂ ਗੱਲਾਂ ਕਰਦਾ। ਜਦੋਂ ਇਹ ਗੱਲ ਕਹੀ ਸੋ ਬਾਬਾ ਜੀ ਦੇ ਸਰੀਰ ਦਾ ਜਿਹੜਾ ਆਕਾਰ ਸੀ ਉਹ ਬਜ਼ੁਰਗਾਂ ਵਾਲਾ ਹੋ ਗਿਆ। ਇੰਨੇ ਚਿਰ ਨੂੰ ਮਾਤਾ ਪਿਤਾ ਆ ਗਏ, ਆ ਕੇ ਕਿਹਾ ਜੀ ਸਾਡਾ ਪੁੱਤਰ ਇੱਥੇ ਆਇਆ ਸੀ। ਮਹਾਰਾਜ ਕਹਿੰਦੇ ਭਾਈ ਆ ਬੈਠਾ ਹੈ, ਵੇਖ ਕੇ ਮਹਾਰਾਜ ਨੇ ਕਿਹਾ ਸਿਆਣ ਲਵੋ। ਉਸ ਵੇਲੇ ਜੋ ਸਿਆਣਿਆ ਸਰੀਰ ਦਾ ਆਕਾਰ ਬਦਲਿਆ ਸੀ, ਮਾਤਾ ਜੀ ਤੇ ਜੋ ਬਾਬਾ ਜੀ ਦੇ ਪਿਤਾ ਜੀ ਸਨ ਉਹ ਵਾਪਸ ਮੁੜ ਗਏ। ਸਤਿਗੁਰੂ ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਸੇਵਾ ਵਿੱਚ ਬਾਬਾ ਜੀ ਲੱਗ ਗਏ। ਉਸ ਵੇਲੇ ਮਹਾਰਾਜ ਨੇ ਪ੍ਰਸੰਨ ਹੋ ਕੇ ਕਿਹਾ, ਜਦੋਂ ਬਾਬਾ ਜੀ ਨੇ ਬੇਨਤੀ ਕੀਤੀ ਜੀ ਮੈਂ ਤਾਂ ਬਹੁਤਾ ਚਿਰ ਦਰਸ਼ਨ ਕਰਨੇ ਚਾਹੁੰਦਾ ਸੀ, ਆਪ ਜੀ ਅੱਜ ਹੀ ਮੈਨੂੰ ਘੱਲਣਾ ਚਾਹੁੰਦੇ ਹੋ? ਮਹਾਰਾਜ ਕਹਿਣ ਲੱਗੇ ਚੰਗਾ ਭਾਈ, ਸਾਡੇ ਛੇਵੇਂ ਸਰੂਪ ਤੱਕ ਤੂੰ ਦਰਸ਼ਨ ਕਰੇਗਾ, 125 ਸਾਲ ਦੀ ਤੇਰੀ ਉਮਰ ਹੋਵੇਗੀ। ਇਹ ਮਹਾਰਾਜ ਨੇ ਵਰ ਦਿੱਤਾ ਤੇ ਨਾਲ ਇਹ ਕਿਹਾ ਕਿ ਅਸੀਂ ਹੋਰ ਭਾਵੇਂ ਕਿਸੇ ਤੋਂ ਅਲੋਪ ਰਹੀਏ ਤੁਹਾਡੇ ਤੋਂ ਬਾਬਾ ਜੀ ਅਸੀਂ ਗੁਪਤ ਨਹੀਂ ਰਹਾਂਗੇ। ਸੋ ਇਹ ਵੀ ਨਾਲ ਹੀ ਵਰ ਦੇ ਦਿੱਤਾ। 1563 ਵਿੱਚ ਬਾਬਾ ਜੀ ਦਾ ਜਨਮ ਹੋਇਆ, 1688 'ਚ ਸੱਚਖੰਡ ਨੂੰ ਗਮਨ ਕੀਤਾ ਹੈ ਛੇਵੇਂ ਪਾਤਸ਼ਾਹ ਦੀ ਗੋਦ 'ਚ ਰਮਦਾਸ ਵਿੱਚ, ਜਿਸ ਵੇਲੇ ਹਰਗੋਬਿੰਦਪੁਰ ਸਾਹਿਬ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਚੇਤੇ ਕਰਕੇ ਬੁਲਾਇਆ ਸੀਗਾ ਪ੍ਰੇਮ ਦੇ ਨਾਲ। 125 ਸਾਲ ਦੀ ਉਮਰ ਬਣਦੀ ਹੈ, ਇੰਨੀ ਉਮਰ ਭੋਗ ਕੇ ਸੱਚਖੰਡ ਨੂੰ ਗਏ ਸੀ। ਉਹ ਬਾਬਾ ਜੀ ਦੇ ਮਿਲਾਪ ਦੇ ਸੰਬੰਧ ਵਿੱਚ ਜਗਿਆਸੂ ਨੂੰ ਉੱਤਮ ਅਧਿਕਾਰੀ ਵੱਲੋਂ ਆਪਣਾ ਪ੍ਰਸ਼ਨ ਉੱਤਰ ਹੈ ਤੇ ਇੱਕ ਭਾਈ ਮਰਦਾਨੇ ਜੀ ਨੂੰ ਮੱਕੇ ਦੀ ਜ਼ਿਆਰਤ ਕਰਾਉਣ ਦਾ ਜਿਹੜਾ ਉਪਦੇਸ਼ ਜ਼ਿਆਰਤ ਕਰਾਉਣ ਦੇ ਬਹਾਨੇ ਉਪਦੇਸ਼ ਦਿੱਤਾ ਗੁਰਬਾਣੀ ਉਚਾਰੀ ਹੈ। ਇਹ ਦੋ ਥਾਂ ਕਹਿ ਇਸ ਤਰੀਕੇ ਨਾਲ ਸਮਝਣੀਆਂ। ਸੁਣੋ ਹੁਣ ਅੱਗੇ ਸਤਿਗੁਰੂ ਜੀ ਨੇ ਭਾਈ ਮਰਦਾਨੇ ਦੇ ਪ੍ਰਥਾ ਕੀ ਕਿਹਾ ਤੇ ਬਾਬਾ ਬੁੱਢਾ ਜੀ ਨੂੰ ਕਿਵੇਂ ਉੱਤਮ ਅਧਿਕਾਰੀ ਹੋ ਕੇ ਮੱਧਮ ਅਧਿਕਾਰੀ ਨੂੰ ਉਪਦੇਸ਼ ਦਿੱਤਾ। ਰੇ ਮਨ ਮਨ ਨਾਮ ਮਨ ਦਾ, ਮਨ ਨਾਮ ਮਨ ਵੱਟੇ ਦਾ, ਮਨ ਨਾਮ ਜੀਵ ਦਾ, ਮਨ ਨਾਮ ਪਿਆਰੇ ਦਾ, ਮਨ ਨਾਮ ਮੰਨਣ ਦਾ। ਸੋ ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਰੇ ਹੇ ਮਨ ਪਿਆਰੇ, ਹੇ ਮੇਰੇ ਮਨ, ਹੇ ਮਨ ਪਿਆਰੇ ਭਾਈ ਮਰਦਾਨੇ, ਹੇ ਮਨ ਪਿਆਰੇ ਬਾਬਾ ਬੁੱਢਾ ਸਾਹਿਬ ਜੀ, ਐਸੀ ਹਰੀ ਦੇ ਨਾਲ ਪ੍ਰੀਤੀ ਕਰੋ ਕੈਸੀ ਕਰੀਏ ਜੀ। ਜੈਸੀ ਜਲ ਕਮਲੇ, ਮਹਾਰਾਜ ਕਹਿੰਦੇ ਜੈਸੀ ਜਲ ਕਮਲੇ, ਜਿਹੋ ਜੀ ਜਲ ਦੇ ਨਾਲ ਕਮਲ ਦੀ ਪ੍ਰੀਤੀ ਹੁੰਦੀ ਹੈ ਇਹੋ ਜੀ ਪ੍ਰੀਤੀ ਕਰਨਾ ਕਰੋ। ਤੇ ਪੁੱਛਿਆ ਸਤਿਗੁਰੂ ਜੀ ਇਹ ਕਹਿੰਦੇ ਆ ਸਾਰੇ ਕਿ ਕਮਲ ਦੀ ਪ੍ਰੀਤੀ ਸੂਰਜ ਨਾਲ ਹੁੰਦੀ ਹੈ ਤੇ ਆਪ ਜੀ ਨੇ ਜਲ ਨਾਲ ਕਹਿ ਦਿੱਤਾ ਹੈ ਕਿ ਖਿੜਦਾ ਸੂਰਜ ਨਾਲ ਹੈ, ਤਾਂ ਇਹਦੇ ਤੇ ਦ੍ਰਿਸ਼ਟਾਂਤ ਹੈ। ਜਲ ਜੀ ਪ੍ਰੀਤ ਜਲ ਰਵ ਨਹੀਂ, ਖਿੜਾ ਨਿਵਾਰਨ ਘਾਮ, ਸੋ ਨਿਸਕੋ ਅੰਮ੍ਰਿਤ ਪੀਵ ਹੀ ਜਾਨ ਮੁੰਦੇ ਅਬਰਾਹਮ। ਇਹ ਉੱਤਰ ਹੈ ਜਲ ਦੇ ਨਾਲ ਕਵਲ ਦੀ ਪ੍ਰੀਤੀ ਦਾ। ਜਲ ਜ ਪ੍ਰੀਤ ਜਲ, ਜਿਹੜਾ ਜਲ ਤੋਂ ਜੈ ਪੈਦਾ ਹੋਣ ਵਾਲਾ ਕਮਲ ਹੈ ਉਹਦੀ ਪ੍ਰੀਤੀ ਹੈ ਜਲ ਪਾਣੀ ਦੇ ਨਾਲ, ਰਵ ਨਹੀਂ ਸੂਰਜ ਨਾਲ ਪ੍ਰੀਤੀ ਨਹੀਂ। ਸੱਚੇ ਪਾਤਸ਼ਾਹ ਸੂਰਜ ਨਾਲ ਪ੍ਰੀਤੀ ਨਹੀਂ, ਫਿਰ ਖਿੜਦਾ ਕਿਉਂ ਹੈ? ਮਹਾਰਾਜ ਕਹਿੰਦੇ ਖਿੜਾ ਨਰਾ ਨਿਵਾਰਨ ਘਾਮ, ਖਿੜਾ ਖਿੜਦਾ ਹੈ ਖੁੱਲਦਾ ਹੈ, ਨਿਵਾਰਨ ਘਾਮ ਨਾਮ ਤਪਸ਼ ਦਾ, ਤਪਸ਼ ਨੂੰ ਧੁੱਪ ਦੀ ਜਿਹੜੀ ਤੇਜ਼ੀ ਹੈ ਉਹਦੀ ਨਿਵਿਰਤੀ ਕਰਨ ਵਾਸਤੇ ਖਿੜਦਾ ਕਿ ਮੇਰਾ ਪਿਆਰਾ ਪਾਣੀ, ਮੇਰੇ ਪਿਆਰੇ ਪਾਣੀ ਨੂੰ ਧੁੱਪ ਨਾ ਲੱਗੇ ਉਹਨੂੰ ਸ਼ਾਂਤੀ ਦੇਣ ਵਾਸਤੇ ਇਹ ਖਿੜਦਾ ਹੈ। ਤੇ ਕਹਿੰਦੇ ਬੰਦ ਕੇ ਹੁੰਦਾ ਰਾਤ ਨੂੰ ਨਿਸਕੋ ਅੰਮ੍ਰਿਤ ਪੀਵੀ, ਨਿਸ ਰਾਤ ਨੂੰ, ਸੋ ਜਿਹੜਾ ਪਾਣੀ ਹੈ ਉਹਦੇ ਉੱਪਰ ਚੰਦਰਮਾ ਦੀਆਂ ਕਿਰਨਾਂ ਪੈਂਦੀਆਂ ਉਹਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ, ਇਹ ਸਮਝਦਾ ਕਿ ਅੰਮ੍ਰਿਤ ਪੀ ਰਿਹਾ ਹੈ ਮੇਰਾ ਮਿੱਤਰ। ਤੇ ਜਾਨ ਮੁੰਦੇ ਅਬਰਾਹਮ,
ਆਰਾਮ ਨਾਮ ਸੁੰਦਰ ਦਾ ਸੁੰਦਰ ਕੌਣ ਹੈ ਪੰਖੜੀਆਂ ਜਿਹੜੀਆਂ ਸੁੰਦਰ ਪੰਖੜੀਆਂ ਹੈ ਉਹਨਾਂ ਨੂੰ ਇਸ ਕਰਕੇ ਮੂੰਹ ਦੇ ਬੰਦ ਕਰ ਲੈਂਦਾ ਹੈ ਕਿ ਮੇਰਾ ਪਿਆਰਾ ਮਿੱਤਰ ਜਿਹੜਾ ਪਾਣੀ ਆ ਉਹ ਅੰਮ੍ਰਿਤ ਪੀ ਲਵੇ ਇਹ ਉੱਤਰ ਦਿੱਤਾ ਹੈ ਇਸ ਵਾਸਤੇ ਜਲ ਦੀ ਪ੍ਰੀਤੀ ਕਮਲ ਨਾਲ ਸਿੱਧ ਕੀਤੀ ਹੈ ਪੜੋ ਪੰਕਤੀ ਜੈਸੀ ਜਲ ਕਮਲੇ ਹਾਂ ਜਿਵੇਂ ਜਲ ਦੀ ਪ੍ਰੀਤੀ ਕਮਲ ਦੇ ਨਾਲ ਐਸੀ ਪ੍ਰੀਤ ਇਹ ਮਨਾ ਕਰ ਲਾ ਵਾਹਿਗੁਰੂ ਨਾਲ ਲਹਿਰੀ ਵਾਹਿਗੁਰੂ ਦਾ ਜਲ ਰੂਪ ਅੱਗੇ ਪੜਦੇ ਠੀਕ ਲਹਿਰੀ ਨਾਲ ਪਛਾੜੀ ਜਿਵੇਂ ਛੱਲਾਂ ਆਉਂਦੀਆਂ ਪਾਣੀ ਦੀਆਂ ਲਹਿਰਾਂ ਵਗਦੀਆਂ ਹਨ ਉਹਦੇ ਨਾਲ ਵਾਜ ਕਰਕੇ ਪਛਾੜੀਆ ਪਛਾੜਿਆ ਪਟਕਾਇਆ ਜਾਂਦਾ ਹੈ ਕਮਲ ਨੂੰ ਧੀ ਬਹੁੜ ਫੇਰ ਵੀ ਵਿਕਸਾ ਖੁਸ਼ ਹੁੰਦਾ ਅਸ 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 ਹੈ ਮੇਹ ਪ੍ਰੇਮ ਐਸਾ ਪ੍ਰੇਮ ਹੈ ਕਮਲ ਦਾ ਪਾਣੀ ਦੀਆਂ ਲਹਿਰਾਂ ਨਾਲ ਪਟਕਾਇਆ ਜਾਂਦਾ ਦਬਾਇਆ ਜਾਂਦਾ ਨਵਾਇਆ ਜਾਂਦਾ ਪਰ ਫੇਰ ਵੀ ਖੁਸ਼ ਦਾ ਖੁਸ਼ ਹੀ ਰਹਿੰਦਾ ਇੰਨਾ ਪਿਆਰ ਕਰਦਾ ਇਸੇ ਤਰ੍ਹਾਂ ਲਹਿਰੀ ਨਾਲ ਪਛਾੜੀਆ ਇਹ ਗੁਰਸਿੱਖ ਆਪਣੇ ਆਪ ਨੂੰ ਕਮਲ ਵਰਗਾ ਬਣਾ ਲੈ ਮਾਇਆ ਦੇ ਮੋਹ ਰੂਪੀ ਪਦਾਰਥਾਂ ਦੇ ਮੋਹ ਰੂਪੀ ਪਾਣੀ ਤੋਂ ਉਜਲ ਕਰ ਲੈ ਉਜਲ ਸਰੂਪ ਪਰਮੇਸ਼ਰ ਦੇ ਨਾਮ ਰੂਪੀ ਜਲ ਨਾਲ ਪਿਆਰ ਪਾ ਲੈ ਐਸਾ ਕਮਲਵਤ ਹੋ ਕਰਕੇ ਲਹਿਰੀ ਨਾਲ ਪਛਾੜੀਆ ਜੇ ਸਰੀਰ ਨੂੰ ਦੁੱਖ ਲੱਗਣ ਰੂਪ ਲਹਿਰ ਚੱਲ ਪਵੇ ਸੋ ਧਨ ਦਾ ਨੁਕਸਾਨ ਹੋਣ ਰੂਪ ਇਹ ਲਹਿਰਾਂ ਚੱਲ ਪੈਣ ਨਿੰਦਿਆ ਰੂਪ ਲਹਿਰ ਚੱਲ ਪਵੇ ਲੋਕਾਂ ਦਾ ਤਿਆਗਣ ਰੂਪ ਲੋਕਾਂ ਵੱਲੋਂ ਤਿਆਗਣ ਰੂਪੇ ਲਹਿਰ ਚੱਲ ਪਵੇ ਲੋਕੀ ਛੱਡ ਜਾਣ ਸਾਰੇ ਇਕੱਲਾ ਹੀ ਰਹਿ ਜਾਵੇ ਕੋਈ ਮਿੱਤਰ ਸਾਥੀ ਵੀ ਨਾਲ ਨਾ ਰਹੇ ਜਿਵੇਂ ਅਨੰਦਪੁਰ ਦੇ ਪੁੱਤਰਾਂ ਦੇ ਦਾਨੀ ਨੂੰ ਸਾਰੇ ਛੱਡ ਗਏ ਸੀ ਐਸੀ ਹਾਲਤ ਵੀ ਤੇਰੀ ਹੋ ਜਾਵੇ ਇਹ ਦੁੱਖਾਂ ਰੂਪੀ ਲਹਿਰ ਤੇ ਸੰਗ ਆਪਣਾ ਮਨੁੱਖਾਂ ਵੱਲੋਂ ਤਿਆਗਣ ਰੂਪ ਲਹਿਰ ਪਦਾਰਥਾਂ ਦੀ ਨਾਸ ਰੂਪੀ ਲਹਿਰ ਇਹ ਜੇ ਚੱਲ ਪੈਣ ਫੇਰ ਵੀ ਬਹੁੜ ਤੈਨੂੰ ਵਿਰਸਾ ਪ੍ਰਸੰਨ ਰਹਿਣਾ ਚਾਹੀਦਾ ਆਸ ਹੈ ਨੇਹ ਪ੍ਰੇਮ ਐਸਾ ਤੇਰਾ ਪ੍ਰੇਮ ਹੋਣਾ ਚਾਹੀਦਾ ਭਾਵੇਂ ਜੋ ਮਰਜ਼ੀ ਸੋ ਮਹਾਰਾਜ ਨੇ ਬਚਨ ਵੀ ਕਹੇ ਹਨ ਲੋਕਣ ਕੀ ਵਡਿਆਈ ਉਪਮਾ ਤੇ ਬੈ ਸੰਤਰ ਪਾਗੋ ਜਿਤ ਮੇਰਾ ਪਿਆਰ ਆਪਣਾ ਤੇ ਬੋਲ ਕਰਾਗੋ ਸੋ ਲੋਕਣ ਕੀ ਵਡਿਆਈ ਉਪਮਾ ਅੱਗੀ ਸੇਤੀ ਜਾਲ ਅੱਗ ਨਾਲ ਸਾਰਦੇ ਲੋਕਾਂ ਦੀ ਵਡਿਆਈ ਤੇ ਮਹਿਮਾ ਜਿਹੜੀ ਆ ਪਰਮੇਸ਼ਰ ਨਾਲ ਪਿਆਰ ਪਾ ਲੈ ਐਸਾ ਤੂੰ ਗੁਰੂ ਘਰ ਦਾ ਸ਼ਰਧਾਲੂ ਬਣ ਜਾ ਜਿਵੇਂ ਭਾਈ ਮੰਝ ਦੀ ਸਾਖੀ ਇੱਥੇ ਲਾ ਲੈਣੀ ਹੈ ਜਿਵੇਂ ਭਾਈ ਮੰਝ ਦਾ ਸਾਰਾ ਕੁਝ ਉਜੜ ਗਿਆ ਸੀ ਪਰ ਨਾਮ ਰੂਪ ਜਲ ਦੇ ਨਾਲ ਬ੍ਰਹਮ ਰੂਪ ਜਲ ਦੇ ਨਾਲ ਪਿਆਰ ਪਾ ਲਿਆ ਸੀ ਦੁੱਖਾਂ ਰੂਪੀ ਲਹਿਰ ਦੇ ਪਛਾੜਨ ਤੋਂ ਵੀ ਪਟਕਾ ਕੇ ਮਾਰਨ ਤੋਂ ਵੀ ਫੇਰ ਵੀ ਸਿੱਖੀ ਦਾ ਤਿਆਗ ਨਹੀਂ ਕੀਤਾ ਗੁਰੂ ਸਾਹਿਬ ਦੇ ਕੰਠ ਨਾਲ ਲੱਗ ਕਰਕੇ ਆਨੰਦ ਮਾਣਿਆ ਸੀ ਸਤਿਗੁਰੂ ਨੇ ਖੁਸ਼ ਹੋ ਕੇ ਕਿਹਾ ਸੀ ਭਾਈ ਮੰਝ ਜੀ ਮੰਗ ਲੈ ਸਾਰੀ ਸਾਖੀ ਇਸ ਤਰ੍ਹਾਂ ਦੀ ਹੈ ਭਾਈ ਮੰਝ ਜੀ ਬੜੇ ਧਨੀ ਸਨ ਘਰ ਦੇ ਵਿੱਚ ਸੁਲਤਾਨ ਦੀ ਜਗ੍ਹਾ ਸੀ ਸੋ ਸੁਲਤਾਨ ਦੀ ਜਗ੍ਹਾ ਨੂੰ ਮੰਨਿਆ ਕਰਦੇ ਤੇ ਭਾਈ ਮੰਝ ਜੀ ਨੇ ਤੈਨੂੰ ਸੰਗ ਤੋਈ ਗੁਰੂ ਸਾਹਿਬ ਦੀ ਸਰਨ ਵਿੱਚ ਇੱਥੇ ਅੰਮ੍ਰਿਤਸਰ ਸਾਹਿਬ ਆ ਗਏ ਗੁਰੂ ਕਹਿੰਦੇ ਪਾਸ ਪਹੁੰਚ ਕੇ ਬੇਨਤੀ ਕੀਤੀ ਜੀ ਮੈਨੂੰ ਸਿੱਖੀ ਬਖਸ਼ੋ ਮਹਾਰਾਜ ਕਹਿੰਦੇ ਭਾਈ ਮੰਝ ਕੀ ਕਰਨੀ ਸਿੱਖੀ ਜਾ ਜਾਂਦਾ ਰਹੇ ਘਰੇ ਮੌਜ ਕਰਦਾ ਸਿੱਖੀ ਧਾਰਨ ਕਰੇਗਾ ਪਦਾਰਥ ਨਹੀਂ ਰਹਿਣਾ ਨਿੰਦਿਆ ਲੋਕਾਂ ਵਿੱਚ ਹੋਵੇਗੀ ਲੋਕਾਂ ਦੇ ਮੂੰਹ ਨਹੀਂ ਲਾਉਣਾ ਸਤਿਗੁਰੂ ਜੀ ਸਭ ਕੁਝ ਮਨਜ਼ੂਰ ਹੈ ਸਿੱਖੀ ਦੇ ਦਿਓ ਮਹਾਰਾਜ ਕਹਿਣ ਲੱਗੇ ਚੰਗਾ ਸਿੱਖੀ ਦੇ ਦਿੱਤੀ ਘਰ ਨੂੰ ਚਲਾ ਗਿਆ ਭਾਈ ਮੰਝ ਸਤਿਗੁਰੂ ਨੇ ਪਰਖ ਦੀ ਕਸਵੱਟੀ ਤੇ ਚੜਾ ਲਿਆ ਧਰਤੀ ਜਿਹੜੀ ਸੀ ਜਾਇਦਾਦ ਅੰਨ ਦੇਣੋਂ ਹਟ ਗਈ ਉੱਗਣੋਂ ਹਟ ਗਈ ਘਰ ਦੇ ਡੰਗਰ ਮਰਨੇ ਸ਼ੁਰੂ ਹੋ ਗਏ ਪਰਿਵਾਰ ਬਿਮਾਰ ਹੋਣ ਲੱਗ ਪਿਆ ਗਰੀਬੀ ਨੇ ਆ ਘੇਰਾ ਪਾਇਆ ਉਧਰੋਂ ਸਤਿਗੁਰੂ ਗਰੀਬ ਨਿਵਾਜ ਜੀ ਨੇ ਇੱਕ ਪ੍ਰੇਮੀ ਸਿੱਖ ਨੂੰ ਆਪਣਾ ਹੁਕਮਨਾਮਾ ਲਿਖ ਕੇ ਦੇ ਦਿੱਤਾ ਕਿ ਜਾ ਭਾਈ ਮੰਝ ਨੂੰ ਜਾ ਕੇ ਸਾਡਾ ਹੁਕਮਨਾਮਾ ਦਿਓ ਤੇ ਉਹਨੂੰ ਕਹਿਣਾ ਕਿ 21 ਰੁਪਈਏ ਸੋ ਨਜ਼ਰ ਭੇਟ ਕਰੇ ਤੇ ਫਿਰ ਹੁਕਮਨਾਮਾ ਮਿਲੇਗਾ ਜਦੋਂ ਭਾਈ ਮੰਝ ਦੇ ਘਰੇ ਪਹੁੰਚੇ ਉਧਰੋਂ ਹਾਲਤ ਕੀ ਹੈ ਗਰੀਬੀ ਬਹੁਤ ਜ਼ਿਆਦਾ ਹੋ ਗਈ ਹੈ ਸੁਲਤਾਨ ਦੀ ਜਗ੍ਹਾ ਢਾਹ ਦਿੱਤੀ ਸੀ ਜਾ ਕੇ ਭਾਈ ਸਾਹਿਬ ਨੇ ਸਿੱਖੀ ਧਾਰਨ ਕਰਕੇ ਲੋਕੀ ਕਹਿੰਦੇ ਕਿ ਭਾਈ ਮੰਝ ਨੇ ਸੁਲਤਾਨ ਦਾ ਅਪਮਾਨ ਕੀਤਾ ਸੁਲਤਾਨ ਗੁੱਸੇ ਹੋ ਗਿਆ ਹੈ ਕਿ ਪੀਰ ਦੀ ਨਾਰਾਜ਼ਗੀ ਨੇ ਸਾਰਾ ਕੰਮ ਵਿਗਾੜ ਦਿੱਤਾ ਹੈ ਭਾਈ ਮੰਝ ਨੂੰ ਕਹਿੰਦੇ ਪਿੰਡ ਚੋਂ ਨਿਕਲ ਜਾ ਸਾਡੇ ਦਾ ਵੀ ਕਿਸੇ ਦਾ ਬੇੜਾ ਗਰਕ ਕਰਾਵੇਗਾ ਭਾਈ ਮੰਝ ਨੂੰ ਕੱਢ ਦਿੱਤਾ ਗਿਆ ਪਿੰਡ ਵਿੱਚੋਂ ਬਾਹਰ ਜਾ ਕੇ ਰਹਿਣ ਲੱਗੇ ਘਾਹ ਖੋਦ ਕੇ ਗੁਜ਼ਾਰਾ ਕਰਿਆ ਕਰਦੇ ਜੋ 2 ਟਕੇ ਦਾ ਜਾਂ 1 ਟਕੇ ਦਾ ਘਾਹ ਵਿਕਦਾ ਉਹ ਮੁੱਲ ਵੇਚ ਕੇ ਅੰਨ ਪ੍ਰਾਪਤ ਕਰਕੇ ਪਕਾ ਕੇ ਛਕਿਆ ਕਰਦੇ ਗੁਰੂ ਸਾਹਿਬ ਦਾ ਹੁਕਮ ਕਹਿੰਦੇ 21 ਰੁਪਈਏ ਨਜ਼ਰ ਭੇਟ ਕਰਿਆ ਜੇ 21,000 ਨਾਲੋਂ ਵੱਧ ਸੀ ਜਿਸ ਵੇਲੇ ਸਿੱਖ ਗਿਆ ਭਾਈ ਮੰਝ ਬੜੇ ਖੁਸ਼ ਹੋਏ ਪਰ ਜਦੋਂ ਹੁਕਮਨਾਮੇ ਦੀ ਗੱਲ ਦੱਸੀ ਮਨ ਉਪਰਾਮ ਹੋਇਆ ਕਿ ਜੇ ਤਾਂ ਮੈਂ ਹੁਕਮਨਾਮਾ ਮੋੜਦਾ ਤੇ ਸਿੱਖੀ ਨਹੀਂ ਰਹੇਗੀ
ਤੇ ਕੋਲੇ ਮੇਰੇ ਪੈਸਾ ਕੋਈ ਨੀ ਪ੍ਰਾਪਤ ਕਿਵੇਂ ਕਰਾਂ। ਉਪਰਾਮ ਹੋਏ ਨੂੰ ਵੇਖ ਕੇ ਘਰ ਵਾਲੀ ਸਿਆਣੀ ਸੀ, ਉਹਨੇ ਪੁੱਛਿਆ ਪਤੀ ਦੀ ਕੀ ਗੱਲ, ਉਪਰਾਮ ਕਿਉਂ ਹੈ? ਕਹਿਣ ਲੱਗਾ ਭਾਗਾਂ ਵਾਲੀ, ਗੁਰੂ ਖੁਸ਼ ਤਾਂ ਹੋਇਆ ਪਰ ਪਰਖ ਬੜੀ ਕੀਤੀ ਨਾਲ, 21 ਰੁਪਈਏ ਨਜ਼ਰ ਭੇਟ ਕਰਨੇ ਹੁਕਮ ਨਾਲ ਤਾਂ ਮਿਲੇਗਾ। ਉਸ ਵੇਲੇ ਖਾਲਸਾ ਜੀ ਨੇ ਕਿਹਾ ਕਿ ਮੈਨੂੰ ਗਹਿਣੇ ਪਾ ਦੇ, ਗੁਰੂ ਕਹਿੰਦਾ ਹੁਕਮ ਨਹੀਂ ਮੋੜਨਾ। ਘਰ ਵਾਲੀ ਨੂੰ ਗਹਿਣੇ ਪਾ ਕੇ ਪੁਰਾਤਨ ਲੋਕਾਂ ਦਾ ਰਿਵਾਜ਼ ਹੁੰਦਾ ਸੀ, ਜਿਹੜਾ ਘਰ ਵਾਲੀ ਨੂੰ ਗਹਿਣੇ ਪਾਉਂਦੇ ਜਿਵੇਂ ਉਹ ਰਾਜਿਆਂ ਦੇ ਘਰਾਂ ਵਿੱਚ ਸੇਵਾ ਕਰਿਆ ਕਰਦੀਆਂ, ਰਾਤ ਨੂੰ ਆਪਣੇ ਪਤੀਆਂ ਕੋਲ ਆਣ ਕੇ ਰਿਹਾ ਕਰਦੀਆਂ, ਉਹਨੂੰ ਗਹਿਣਾ ਕਿਹਾ ਕਰਦੀ ਪੁਰਾਤਨ ਸਮੇਂ 'ਚ। ਇਸੇ ਤਰ੍ਹਾਂ ਕੀਤਾ ਗਿਆ, 21 ਰੁਪਈਏ ਲਿਆ ਕੇ ਖਾਲਸਾ ਜੀ ਉਹ ਸਿੱਖ ਨੂੰ ਦਿੱਤੇ ਤੇ ਉਹ ਹੁਕਮਨਾਮਾ ਲੈ ਲਿਆ। ਜਿਹੜੇ 2% ਘਾਰੇ ਵੱਟੇ ਸੀ ਉਹਦਾ ਅੰਨ ਲਿਆਂਦਾ ਸੀ, ਉਹ ਤਿਆਰ ਕਰਕੇ ਸਿੱਖ ਨੂੰ ਛਕਾ ਦਿੱਤਾ। ਸਾਰੀ ਰਾਤ ਆਪ ਭੁੱਖਾ ਰਿਹਾ, ਬੜਾ ਖੁਸ਼ ਹੋਇਆ, ਭਗਤੀ ਵਿੱਚ ਰਾਤ ਲੰਘਾਈ। ਦਿਨ ਚੜੇ ਸਿੱਖ ਗਿਆ ਗੁਰੂ ਦੇ ਪਾਸ ਆ ਕੇ ਦੱਸਿਆ ਜੇ ਇਸ ਤਰ੍ਹਾਂ ਕੀਤਾ ਮਹਾਰਾਜ ਚੁੱਪ ਰਹੇ। ਮਹੀਨੇ ਕੁ ਪਿੱਛੋਂ ਫੇਰ ਪਾਤਸ਼ਾਹ 21 ਰੁਪਈਏ ਸਿੱਖ ਨੂੰ ਦਿੱਤੇ। ਇਸੇ ਤਰ੍ਹਾਂ ਰਾਤ ਬਤੀਤ ਕੀਤੀ, ਹੁਕਮਨਾਮੇ 'ਚ ਲਿਖਿਆ ਸੀ ਕਿ ਪੜ੍ਹ ਕੇ ਸਿੱਖ ਦੇ ਨਾਲ ਹੀ ਆ ਜਾਣੀ। ਸਤਿਗੁਰਾਂ ਦੇ ਪਾਸ ਆਇਆ ਤੇ ਕੈਸੀ ਪਰਖ ਹੈ, ਗੁਰੂ ਸਾਹਿਬ ਨੇ ਬੁਲਾਇਆ ਤੱਕ ਨਹੀਂ, ਪੁੱਛਿਆ ਨੀ ਵੀ ਤੂੰ ਕੌਣ ਹੈ, ਕਿੱਥੋਂ ਆਇਆ। ਸਾਹਮਣੇ ਇੱਕ ਵਾਰ ਆ ਕੇ ਨਮਸਕਾਰ ਜ਼ਰੂਰ ਭਾਈ ਨੇ ਕਰ ਲਈ, ਸੇਵਾ ਵਿੱਚ ਇੱਕ ਸਿੱਖ ਦੁਆਰਾ ਲਵਾ ਦਿੱਤਾ। ਸਿੱਖ ਨੂੰ ਹੁਕਮ ਕੀਤਾ ਕਿ ਭਾਈ ਮੰਝ ਨੂੰ ਕਹੋ ਲੱਕੜਾਂ ਲਿਆਇਆ ਕਰੇ, ਬਾਲਣ ਲਿਆਇਆ ਕਰੇ ਲੰਗਰ ਵਿੱਚ। ਖਾਲਸਾ ਜੀ ਭਾਈ ਮੰਝ ਦੀ ਡਿਊਟੀ ਲੱਗੀ, ਲੰਗਰ ਵਿੱਚ ਲੱਕੜਾਂ ਦੀ ਇੱਕ ਪੰਡ ਬਾਲਣ ਦੀ ਲਿਆਇਆ ਕਰੇ ਤੇ ਲੰਗਰ ਵਿੱਚ ਲੰਗਰ ਛਕ ਲਿਆ ਕਰੇ। ਕੁਝ ਕੁ ਸਮੇਂ ਪਿੱਛੋਂ ਗੁਰੂ ਸਾਹਿਬਾਨ ਨੇ ਪੁੱਛਿਆ ਕਿ ਭਾਈ ਮੰਝ ਜੀ ਗੁਜ਼ਾਰਾ ਕਿਵੇਂ ਕਰਦੇ ਹੈ? ਕਹਿਣ ਲੱਗੇ ਜੀ ਲੱਕੜਾਂ ਲਿਆਉਂਦੇ ਹਨ, ਸੇਵਾ ਕਰਦੇ ਆ ਬਹੁਤ, ਪਰ ਪ੍ਰਸ਼ਾਦਾ ਲੰਗਰ ਵਿੱਚੋਂ ਛੱਕ ਲੈਂਦੇ ਹੈ। ਮਹਾਰਾਜ ਕਹਿੰਦੇ ਭਾਈ ਇਹ ਤਾਂ ਮਜ਼ਦੂਰੀ ਆ, ਸੇਵਾ ਤਾਂ ਨਹੀਂ, ਇੱਕ ਭਾਰ ਲੱਕੜਾਂ ਦਾ ਲਿਆਉਂਦਾ ਭਾਰ ਰੋਟੀਆਂ ਦਾ ਖਾ ਲੈਂਦੇ, ਕੀ ਫਾਇਦਾ ਹੋਇਆ? ਭਾਈ ਮੰਝ ਜੀ ਨੂੰ ਪਤਾ ਲੱਗਾ ਕਿ ਮਹਾਰਾਜ ਅਜੇ ਖੁਸ਼ ਨਹੀਂ। ਭਾਈ ਮੰਝ ਜੀ ਨੇ ਲੱਕੜਾਂ ਲਿਆਉਣੀਆਂ ਤਾਂ ਉਸੇ ਤਰ੍ਹਾਂ ਸ਼ੁਰੂ ਰੱਖੀਆਂ ਤੇ ਜਿਹੜਾ ਗੁਰੂ ਕੀ ਸੰਗਤ ਦਾ ਭੋਜਨ ਪੱਤਲਾਂ ਵਿੱਚ ਜੂਠਾ ਬਚਿਆ ਕਰਦਾ, ਉਹ ਦਾਲ ਦੇ ਦਾਣੇ ਜਾਂ ਲੰਗਰ ਦੀ ਪ੍ਰਸ਼ਾਦੇ ਦੀ ਕੋਈ ਬੁਰਕੀ ਬਚ ਜਾਇਆ ਕਰਦੀ, ਉਹ ਖਾ ਲਿਆ ਕਰਦੇ ਤੇ ਪੱਤਲਾਂ ਧੋ ਕੇ ਪਾਣੀ ਨਾਲ ਉਹ ਪੀ ਲਿਆ ਕਰਦੇ। ਤੇ ਸਰੀਰ ਕਮਜ਼ੋਰ ਹੋਣਾ ਸੀ, ਸਰੀਰ ਕਮਜ਼ੋਰ ਹੋਣ ਲੱਗ ਪਿਆ, ਸੇਵਾ ਵਿੱਚ ਫਰਕ ਨਹੀਂ ਆਉਣ ਦਿੱਤਾ। ਇੱਥੋਂ ਜਦੋਂ ਤਰਨ ਤਾਰਨ ਸਾਹਿਬ ਨੂੰ ਜਾਈਏ, ਵੱਡੀ ਨਹਿਰ ਆਉਂਦੀ ਹੈ, ਉਹ ਤੋਂ ਪਾਰਲੇ ਪਾਸੇ ਲੰਘ ਕੇ ਇੱਧਰੋਂ ਜਾਂਦਾ ਖੱਬੇ ਹੱਥ ਖੂਹ ਹੈ ਭਾਈ ਮੰਝ ਜੀ ਦਾ। ਸੋ ਉੱਥੋਂ ਲੱਕੜਾਂ ਲਿਆ ਰਹੇ ਸਨ ਪਾਰਲੇ ਪਾਸਿਓਂ, ਪੰਡ ਭਾਰੀ ਬੰਨ ਬੈਠੇ, ਚੁੱਕੀ ਨਹੀਂ ਜਾਂਦੀ, ਮਸਾਂ ਮਸਾਂ ਚੁੱਕੀ। ਜਦੋਂ ਤੁਰੇ ਉੱਧਰੋਂ ਹਨੇਰੀ ਜ਼ੋਰ ਦੀ ਚੱਲ ਪਈ, ਅੱਖਾਂ 'ਚ ਘੱਟਾ ਪੈਣ ਲੱਗ ਪਿਆ, ਸਰੀਰ ਕਮਜ਼ੋਰ ਹੈ, ਅਗਾਂਹ ਨੂੰ ਤੁਰਨ ਦੀ ਥਾਂ ਹਵਾ ਪਿਛਾਂਹ ਨੂੰ ਧੱਕ ਰਹੀ ਹੈ। ਖੂਹ ਦੇ ਉੱਪਰ ਜਦੋਂ ਆਏ, ਹਨੇਰੀ ਦੇ ਕਾਰਨ ਭਾਈ ਮੰਝ ਜੀ ਖਾਲਸਾ ਜੀ ਖੂਹ ਵਿੱਚ ਡਿੱਗ ਪਏ। ਖੂਹ ਵਿੱਚ ਡਿੱਗਿਆ ਹੋਇਆ ਲੱਕੜਾਂ ਨਹੀਂ ਸੁੱਟੀਆਂ, ਵੀ ਕੀ ਲੈਣਾ ਇਹੋ ਜਿਹੀ ਸੇਵਾ ਤੋਂ, ਕੀ ਪਤਾ ਗੁਰੂ ਨੇ ਖੁਸ਼ ਹੋਣਾ ਕਿ ਨਹੀਂ ਹੋਣਾ, ਇਹ ਨਹੀਂ ਮਨ 'ਚ ਲਿਆਂਦਾ। ਪਤਾ ਸੀ ਮੇਰਾ ਗੁਰੂ ਅੰਤਰ ਜਾਮੀ ਹੈ, ਮੇਰੀ ਮੈਲ ਨੂੰ ਹੰਗਤਾ ਦਿਨ ਦੂਰ ਕਰ ਰਹੇ ਹੈ, ਜਦੋਂ ਕਿਰਪਾ ਕੀਤੀ ਕਿ ਮੇਰਾ ਗੱਫਾ ਬਖਸ਼ ਦੇਣਗੇ। ਇਹ ਸ਼ਰਧਾ ਕਰਕੇ ਖਾਲਸਾ ਜੀ ਸੇਵਾ ਵਿੱਚ ਭਾਈ ਮੰਝ ਜੀ ਲੱਗੇ ਰਹੇ। ਜਦੋਂ ਖੂਹ ਵਿੱਚ ਡਿੱਗੇ, ਜੋ ਜਗਤ ਗੁਰੂ ਸਭ ਦੇ ਤਾਰਕ ਹਨ, ਅੱਜ ਪਰਵਾਹ ਨਹੀਂ ਕੀਤੀ, ਘੋੜੀਆਂ ਕੋਲ ਹੈ, ਪਾਲਕੀਆਂ ਕੋਲ ਹਨ, ਸੰਗਤਾਂ ਕੋਲ ਪਾਸ ਹਨ, ਦਰਬਾਰ ਸਾਹਿਬ ਵਿੱਚੋਂ ਉੱਠ ਕੇ ਤਖ਼ਤ ਤੋਂ ਨੰਗੇ ਪੈਰੀ ਦੌੜ ਕੇ ਖੜਾਵਾਂ ਜੋੜਾ ਵੀ ਕੋਈ ਨਹੀਂ ਪਾਇਆ। ਸਿੱਖਾਂ ਨੂੰ ਹੁਕਮ ਕਰ ਦਿੱਤੇ ਕਿ ਭਾਈ ਇੱਕ ਪੀੜ੍ਹੀ ਤੇ ਇੱਕ ਰੱਸਾ ਲਾਸ ਲੈ ਕੇ ਛੇਤੀ ਸਾਡੇ ਪਿੱਛੇ ਆ ਜਾਵੋ। ਬੇਨਤੀ ਕੀਤੀ ਵੀ ਪਾਲਕੀ ਤੇ ਚੜ੍ਹੋ। ਮਹਾਰਾਜ ਕਹਿਣਗੇ ਭਾਈ ਹੁਣ ਟਾਈਮ ਨਹੀਂ ਗਾ, ਪਿਆਰਾ ਉਡੀਕ ਰਿਹਾ, ਜਾ ਕੇ ਖੂਹ ਦੀ ਮਣ ਤੇ ਖੜੋ ਕੇ। ਪੰਜਵੇਂ ਪਾਤਸ਼ਾਹ ਨੇ ਕਿਹਾ ਕਿ ਭਾਈ ਬਾਹਰ ਆਓ, ਬੋਲ ਨਹੀਂ ਪਛਾਣਿਆ। ਭਾਈ ਮੰਝ ਜੀ ਕਹਿਣਗੇ ਜੀ ਪਹਿਲਾਂ ਲੱਕੜਾਂ ਕੱਢੋ, ਲੰਗਰ ਵੱਲੋਂ ਸੰਗਤ ਭੁੱਖੀ ਨਾ ਰਹੇ, ਲੱਕੜਾਂ ਭਿੱਜ ਨਾ ਜਾਣ, ਮੈਂ ਸੁੱਤੀਆਂ ਨਹੀਂ ਪਾਣੀ, ਸਿਰ ਤੇ ਚੁੱਕੀ ਖੜਾ ਹਾਂ। ਉਸ ਵੇਲੇ ਸਤਿਗੁਰੂ ਜੀ ਨੇ ਸਿੱਖਾਂ ਨੂੰ ਕਹਿ ਕੇ ਰੱਸਾ ਵਗਾ ਦਿੱਤਾ, ਲੱਕੜਾਂ ਦੀ ਪੰਡ ਪਹਿਲਾਂ ਖਿੱਚੀ ਗਈ, ਦੁਬਾਰਾ ਪੀੜ੍ਹੀ ਵਗਾ ਕੇ ਭਾਈ ਮੰਝ ਜੀ ਨੂੰ ਬਾਹਰ ਕੱਢਿਆ। ਜਦੋਂ ਭਾਈ ਮੰਝ ਜੀ ਬਾਹਰ ਨਿਕਲੇ ਤਾਂ ਕੀ ਵੇਖਿਆ ਹੈ, ਨੇਹ ਕਲੰਕ ਮੁਖੜੇ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਖੂਹ ਦੇ ਕਿਨਾਰੇ ਤੇ ਖੜੇ ਹਨ, ਉਸ ਵੇਲੇ ਹੱਥ ਜੋੜ ਕੇ ਘਗਿਆ ਕੇ ਪੈਰਾਂ ਤੇ ਡਿੱਗ ਪਿਆ ਹੈ, ਆਪਣੇ ਵਿਰਾਗ ਦੇ ਜਲ ਨਾਲ ਸਤਿਗੁਰੂ ਦੇ ਚਰਨ ਧੋ ਦਿੱਤੇ। ਸਤਿਗੁਰੂ ਜੀ ਕਹਿਣਗੇ ਭਾਈ ਮੰਝ ਜੀ ਨੂੰ ਚੁੱਕ ਕੇ ਛਾਤੀ ਨਾਲ ਲਾਇਆ, ਛਾਤੀ ਨਾਲ ਲਾ ਕੇ ਕਹਿਣਗੇ ਭਾਈ ਮੰਝ ਕੁਝ ਮੰਗ, ਅੱਜ ਦੇ ਵਰਗਾ ਹੁੰਦਾ ਕੁਰਸੀ ਜ਼ਰੂਰ ਮੰਗ ਲੈਂਦਾ ਸੀ, ਪੀਰੀ ਜਾਂ ਮੇਲੇ ਦੀ ਨਾ ਹੁੰਦਾ, ਕਹਿੰਦਾ ਮੈਨੇਜਰ ਹੀ ਬਣਾ ਦਿਓ। ਮਹਾਰਾਜ ਨੂੰ ਬੇਨਤੀ ਕੀਤੀ ਸੱਚੇ ਪਾਤਸ਼ਾਹ ਕੁਝ ਲੋੜ ਨਹੀਂ। ਸਤਿਗੁਰੂ ਕਹਿਣਗੇ ਭਾਈ ਮੰਝ ਜਦੋਂ ਤੱਕ ਕੁਝ ਮੰਗਦਾ ਨਹੀਂ ਸਾਡੀ ਪੂਰੀ ਪ੍ਰਸੰਨਤਾ ਨਹੀਂ ਹੋਵੇਗੀ। ਇਸੇ ਵਾਸਤੇ ਗੁਰੂ ਸਾਹਿਬ ਨੇ ਬਚਨ ਕਹੇ ਹੈ, ਨਾਨਕ ਸਾਹ ਕਰਮਾਤ ਸਾਹਿਬ ਤੁੱਠਾ ਜੋ ਮਿਲੇ।
करमात्मा बख्शदा, करमात्मा नहीं, वो असल सही करमात बख्शिश है जेड़ा झूठा प्रसन्न होकर परमेश्वर आप बख्शिश करे देवे। उस वे देखा कि महाराज बहुते खुश होए है, हाथ जोड़ के बेनती की सच्चे पातशाह जे झूठे हो कृपा करन लगे हो तो फिर बख्शिश कर दियो, आने वाले कलयुग के समय विच के सिख दी नी परख ना करियो, किसे ने पूरा नहीं उतरना गा, ना दुध मंगया, ना पुत मंगया, ना माया, ना कुर्सी राज कुछ नहीं मंगया, पर उपकार नित चित विते ना ही कश पोच, सारिया का भला मंगया खालसा जी, अपना बिगाड़ बराना संड है, अपना भावे बिगाड़ तक पहुंच गए पर सिखी वास्ते सिखा वास्ते मनुखा ने भले वास्ते सारा कुछ मंगया है। ऐसा जरा हिरदा विशाल वेख के महाराज ने उस वे कहा, मंझ प्यारा गुरु नू गुर मंझ प्यारा, मंझ गुरु का बोहे साझा गलंघन हार, महाराज ने भाई जरा मंझ है साडा जहाज है, सिखी का जहाज असी नू बनाया, जेड़ा भाई मंझ जी की संगत करेगा वह संसार रूपी समुद्र च गोते नहीं खावेगा, मुक्ति रूप किनारे ते पहुंच जाएगा। ऐसा प्रेम करना चाहिदा है, लहरी नाल पछाड़िया पीर सह स्नेह, परख रूपी लहरां दे नाल भावे सतगुरु सच्चे पातशाह पछाड़न पटका के मारन, परख करन रोग रूपी कोई ऐसी बीमारी लग जावे ये पटका के मारन, ही विकसा स्नेह ही बोलो, तेन खुश रहना चाहिदा सिखा ऐसा प्यार कर। जे इथो तक पंक्ति उचारी ता उस वेले मक्के दियां जिहड़ियां ममतियां ते दिसण लग पईआं, भाई मरदाना पुछदा है अरे पहलियां पंक्तियां पढ़ियां, मरदाने ने पुछया महाराज की है जिहड़े ढोलर दिसदे है, महाराज कहिंदे आवा जारत मक्का तेरी, उठ मरदाने लेवो हेरी, महाराज कहिंदे मक्का तेरी जारत वाली थां आ गई है, उठ के वेख रहे यही मक्का है, वेख करके हैरान हो गया सी। जिस वेले मक्के जाना चाहिया भाई मरदाना गया, उथों जिहड़ा मजौर सी कहिंदा अखां दे पट्टी बन लै, कहिंदे क्यों अखां नाल खराब वेखूंगा जी पट्टी बन दित्ती वेखांगा किवें, कहिंदे फिर इस तरह तुरी वेख्या जाणा। भाई मरदाना वापस आ गया, महाराज कहिंदे वेख आया, कहिंदे जी अखां, कहिंदे अखां बन लै, महाराज कहिंदे तू आया इन्नी वार तों वेख्या। जदों भाई मरदाना गया उत्थे जाके की वेख्या, शिवलिंग की पूजा उत्थे हो रही सी, सो वेख के भाई मरदाना हैरान हो गया, सतगुरु दे चरणी आके पिया सी, इस तरह कौतक वरताया सतगुरु जी ने। जलम है जी, जलम है जी उपाय का, ये जलम है जी उपाय का, जलम है जी उपाय का, ये जीव जेडे पैदा किते है, जल चेतन सत्ता दा नाम है, अपनी चेतन सत्ता रूपी जल दे नाल ही जीवां नू पैदा किता, इन जल मरण तनेह, भाई बिना चेतन सत्ता रूपी जल तो तनेह तिन्हां दा मरना हुंदा है जीवां दा। जलम है, जलम है जी उपाय कै, जलम है जी उपाय कै, ए जल कौन है, ब्रह्म, ब्रह्म परमेश्वर ने सो जिज्ञासु रूपी जीवां नू प्रेम रूपी जल नाल पैदा किया, अपनी चेतन सत्ता रूपी जल दे नाल, इन जल मरण तिनेह, ए जितने तीन जेड़े जिज्ञासु हन ओ जिज्ञासु रूप जीवां दा परमेश्वर ने नाम रूपी जल तो बगैर मरना हुंदा। जल है मन रे क्यों छूट है बिन प्यार, पढ़ दे होर करना करना गुरमत, जलम जलम है जी उपाय कै, जलम है जी उपाय कै, ए स्वासा रूपी जल पा करके ए देहा रूपी जीव पैदा कीते हन, 84 लाख जूना रूप ए जीव पैदा कीते है स्वासा रूपी पानी पा के, बिन जल मरण तिने, ते जिन्हां नूं जिन्हां ने पास स्वासा रूपी पानी खिंच लवे तिन्हां 84 लाख जूना रूपी जीवां दा मरना हुंदा। मन रे क्यों छूट है बिन प्यार, मन रे क्यों छूट है, हे मेरे मना किवें छुटेगा तू बिन प्यार, जदों तक तेरा वाहिगुरु नाल प्यार नहीं तेरा छुटकारा किवें हो जाएगा जूना तो, भाव मुक्त नहीं करे हो सकेंगे, जदों तक गुरु घर उपर तेरी श्रद्धा नहीं, हुक्म नहीं मनदा खंडे बाक दा अमृत नहीं छकदा, जदों तक बनौती प्यार ते खालसा जी गुरु नहीं पतीजदा, पखंडी भावे कोई पतीज जावे उन्हां दा आवेगा अगे ओह वी सुनो, गुरमुख अंतर रव रहिया, महाराज कहिंदे जिहड़े गुरमुख हन ਉਹਨਾਂ ਦੇ ਅੰਤਰ ਹਿਰਦੇ ਵਿੱਚ ਹੀ, ਜਿਹੜੇ ਗੁਰਮੁਖ ਹੈ ਉਹ ਆਪਣੇ ਅੰਤਰ ਹਿਰਦੇ ਵਿੱਚ ਹੀ ਰਾਵ ਰਿਹਾ, ਰਾਵ ਆਨੰਦ ਨੂੰ ਰਾਵ ਰਿਹਾ, ਰਾਵ ਉਚਾਰ ਰਿਹਾ ਰਹਿੰਦਾ, ਗੁਰਮੁਖ ਅੰਤਰ ਹਿਰਦੇ ਵਿੱਚ ਰਾਵ ਉਚਾਰ ਰਿਹਾ ਰਹਿੰਦਾ, ਹਿਰਦੇ ਵਿੱਚ ਹੀ ਉਚਾਰਦਾ ਰਹਿੰਦਾ ਗੁਰਮੁਖ, ਤੇ ਗੁਰਮੁਖ ਅੰਤਰ ਰਵ ਰਿਹਾ, ਜਿਹੜੇ ਗੁਰਮੁਖ ਹਨ
ਉਹਨਾਂ ਦੇ ਹਿਰਦੇ ਵਿੱਚ ਪਰਮੇਸ਼ਰ ਵਿਚਰ ਰਿਹਾ ਹਾ। ਇਹ ਗੁਰਮੁਖਾਂ ਨੇ ਜਾਣਿਆ ਕਿ ਸਾਰਿਆਂ ਦੇ ਹਿਰਦੇ ਵਿੱਚ ਵਾਹਿਗੁਰੂ ਵਿਚਰ ਰਿਹਾ ਹਾ। ਬਖਸ਼ੇ ਭਗਤ ਭੰਡਾਰ, ਉਹ ਭਗਤ ਦੇ ਭੰਡਾਰੇ ਬਖਸ਼ਣਾ ਆਪਣੇ ਪਿਆਰਿਆਂ ਨੂੰ। ਰਹਾਉ ਰੇ ਮਨ ਐਸੀ ਹਰ ਸਿਉ ਪ੍ਰੀਤ ਕਰ। ਸੋ ਜਲ ਨਾ ਜੀਓ ਪਾਇਕ ਬਿਨ ਜਲ ਮਰਨ ਪਏ। ਜਿਨ੍ਹਾਂ ਜੀਵਾਂ ਦਾ ਮਰਨਾ ਹੁੰਦਾ ਜਿਹੜੇ ਜਲ ਚੋਂ ਪੈਦਾ ਕੀਤੇ ਹੈ, ਹੁਣ ਨੰਬਰ ਵਨ ਉਹਨਾਂ ਦਾ ਦੱਸਦੇ ਹੈ ਜਲ ਵਿੱਚੋਂ ਕਿਹੜੇ ਕਿਹੜੇ ਪੈਦਾ ਕੀਤੇ, ਕਿਵੇਂ ਕਿਵੇਂ ਉਹ ਮਰਦੇ ਆ। ਰੇ ਮਨ ਐਸੀ ਠੀਕ ਐਸੀ ਹਰ ਸਿਉ ਪ੍ਰੀਤ ਕਰ। ਰੇ ਮੇਰੇ ਮਨ ਐਸੀ ਹਰੀ ਪਰਮੇਸ਼ਰ ਦੇ ਨਾਲ ਪ੍ਰੀਤੀ ਕਰ। ਜੈਸੀ ਮਛਲੀ ਨੀਰ, ਜਿਵੇਂ ਜੈਸੀ ਮਛਲੀ ਨੀਰ, ਜਿਵੇਂ ਮੱਛੀ ਦਾ ਨੀਰ ਪਾਣੀ ਨਾਲ ਪਿਆਰ ਹੈ। ਮੀਨ ਪਕੜ ਫਾਂਕੇ ਔਰ ਕਾਟੇ ਰਾਂਧ ਕੀਓ ਬਾਨੀ, ਖੰਡ ਖੰਡ ਕਰ ਭੋਜਨ ਕੀਨੋ ਤਊ ਨਾ ਬਿਸਰਿਓ ਪਾਨੀ। ਜਿਵੇਂ ਮੱਛੀ ਮੀਨ ਮੱਛੀ ਨੂੰ ਪਕੜ ਲੈਂਦਾ, ਮਾਹੀਵੀਰ ਪਕੜਨ ਵਾਲਾ ਉਹਨੂੰ ਲਿਆ ਕੇ ਹੱਥ ਟੁਕੜੇ ਕਰ ਦਿੱਤੇ, ਦੋ ਫਾੜਾਂ ਕਰ ਦਿੱਤੀਆਂ ਹਨ, ਇਹ ਟੁਕੜੇ ਟੁਕੜੇ ਕਰ ਦਿੱਤਾ ਹੈ, ਫਿਰ ਉਹਨੂੰ ਚਿੱਥ ਕੇ ਲੰਘਾਇਆ, ਅੰਨ ਬਣਾ ਲਿਆ, ਤਊ ਨਾ ਬਿਸਰਿਓ ਪਾਨੀ। ਖਾਲਸਾ ਜਿਹੜਾ ਮੱਛੀ ਹੈ ਉਹਨੂੰ ਪਕੜ ਕੇ ਜਦੋਂ ਬਣਾ ਦਿੱਤਾ ਜਾਂਦਾ ਹੈ ਤੇ ਖਾਣ ਵਾਲਾ ਖਾ ਲੈਂਦਾ। ਭਾਵੇਂ ਮਾਘ ਦੇ ਦਿਨ ਹੋਣ, ਜਿਵੇਂ ਅੱਜ ਸੰਗਰਾਂਦ ਦਾ ਦਿਨ ਹੈ, ਬਾਰਿਸ਼ ਵੀ ਭਾਵੇਂ ਪੈਂਦੀ ਹੋਵੇ ਤੇ ਮੱਛੀ ਖਾਣ ਵਾਲਾ ਜੇ ਬਾਸੇ ਚੜ ਜਾਵੇ ਤਾਂ ਉਸ ਵੇਲੇ ਨਾਲ ਦੀ ਸਵਾਰੀ ਨੂੰ ਪੁੱਛਦਾ ਕਿ ਭਾਈ ਤੋਂ ਪਾਣੀ ਦਾ ਗਲਾਸ ਲਿਆਵੀਂ। ਉਹ ਪਹਿਲਾਂ ਤਾਂ ਖਿਆਲ ਕਰਦਾ ਕੀ ਗੱਲ ਹੈ, ਚਿੱਤ ਚਾਹੁੰਦਾ ਕਿ ਬਿਮਾਰ ਹੋਣਾ, ਭਾਈ ਇਹਨੂੰ ਦੇ ਦੇਈਏ ਇੱਕ ਗਲਾਸ। ਉਹ ਦੂਜੇ ਅੱਡੇ ਤੇ ਕਹਿੰਦਾ ਫੇਰ ਪਾਣੀ ਮੰਗਦਾ, ਨਾਲ ਦਾ ਸਵਾਰ ਪੁੱਛਦਾ ਕੀ ਗੱਲ ਹੈ, ਇੰਨੀ ਠੰਡ ਹੈ, ਕੀ ਗੱਲ ਬਿਮਾਰ ਹੈ। ਕਹਿੰਦਾ ਨਹੀਂ ਤੈਨੂੰ ਪਤਾ ਨਹੀਂ, ਉਹ ਮੱਛੀ ਖਾਧੀ ਹੈ। ਉਹ ਸਮਝ ਗਿਆ ਕਿ ਮੱਛੀ ਗਰਮ ਹੈ, ਉਹ ਮਰੀ ਹੋਈ ਪਾਣੀ ਨਾਲ ਉਹ ਪਿਆਰ ਆਪਣਾ ਛੱਡਦੀ ਨਹੀਂ। ਇਸੇ ਤਰ੍ਹਾਂ ਖਾਲਸਾ ਜੀ ਮਾਲਕ ਨੇ ਮੱਛੀ ਦਾ ਨੀਰ ਪਾਣੀ ਨਾਲ ਪਿਆਰ ਹੈ, ਇਸੇ ਤਰ੍ਹਾਂ ਗੁਰਸਿੱਖ ਤੂੰ ਪਿਆਰ ਕਰ। ਪਰ ਇਹ ਕੰਗੀ ਪ੍ਰੀਤ ਹੈ, ਮੱਛੀ ਪਾਣੀ ਨਾਲ ਪਿਆਰ ਕਰਦੀ ਹੈ, ਪਰ ਪਾਣੀ ਨੇ ਜਾ ਕੇ ਕਦੇ ਉਹ ਦੁਕਾਨਦਾਰ ਦੀ ਹੱਟੀ ਨਹੀਂ ਢਾਈ, ਮਾਹੀਵੀਰ ਦਾ ਘਰ ਨਹੀਂ ਕਦੇ ਢਾਇਆ ਕਿ ਇਹ ਮੇਰੇ ਨਾਲ ਪਿਆਰ ਕਰਦੀ, ਤੂੰ ਮੇਰੀ ਪਿਆਰੀ ਨੂੰ ਇੰਨਾ ਦੁੱਖ ਕਿਉਂ ਦਿੰਦਾ ਹੈ। ਉਹ ਉੱਥੇ ਟਿਕਿਆ ਰਹਿੰਦਾ। ਇਹ ਇੱਕ ਅੰਗੀ ਪ੍ਰੀਤ ਹੈ, ਗੁਰੂ ਘਰ ਦੀ ਦੋ ਅੰਗੀ ਪ੍ਰੀਤ ਹੈ। ਮੀਨ ਪਕੜ ਫਾਂਕਿਓ, ਮੱਛੀ ਨੂੰ ਪਕੜ ਕੇ ਟੁਕੜੇ ਦਫਾੜਾ ਕੀਤੀਆਂ, ਪਾਣੀ ਨੇ ਸਹਾਇਤਾ ਨਹੀਂ ਕੀਤੀ। ਪਰ ਇੱਧਰ ਕੀ ਹੈ, ਜੀਵ ਰੂਪ ਮੱਛੀ ਨੂੰ ਉਹ ਕੌਣ, ਮਤੀ ਦਾਸ ਭਾਈ, ਮਤੀ ਦਾਸ ਰੂਪ ਮੱਛੀ ਨੂੰ ਪਕੜ ਲਿਆ ਹੈ ਜਲਾਦ ਰੂਪੀ ਮਾਹੀ ਜੀਰ ਨੇ, ਪਕੜ ਕਰਕੇ ਸੀ ਤੇ ਆਰਾ ਰੱਖ ਦਿੱਤਾ ਹੈ, ਦੋ ਫਾੜੇ ਕਰ ਦਿੱਤੇ ਹੈ। ਪਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਸਮੁੰਦਰ ਰੂਪ ਜਲ ਰੂਪ ਨੇ, ਰੱਤੀ ਮਾਤਰ ਵੀ ਪੀੜ ਨਹੀਂ ਹੋਣ ਦਿੱਤੀ ਗੀ। ਜਪ ਜੀ ਸਾਹਿਬ ਦਾ ਨਿਤ ਨੇਮ ਦੋਹਾਂ ਫਾੜਿਆਂ ਵਿੱਚੋਂ ਪੂਰਾ ਕਰਵਾ ਦਿੱਤਾ। ਦੋ ਅੰਗੀ ਪ੍ਰੀਤ ਹੈ, ਨੀਰ ਪਕੜ ਫਾਂਕਿਓ ਔਰ ਕਾਟਿਓ, ਕੱਟ ਦਿੱਤਾ ਬਾਬਾ ਮਨੀ ਸਿੰਘ ਸਾਹਿਬ ਜੀ ਮੱਛੀ ਰੂਪ ਨੂੰ, ਟੁਕੜੇ ਟੁਕੜੇ ਕਰ ਦਿੱਤਾ ਜਾਲਮ ਨੇ। ਉਸ ਵੇਲੇ ਸਮੁੰਦਰ ਰੂਪ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਿਆਰ ਤੇ ਕਿਰਪਾ ਕਰਕੇ ਖਾਲਸਾ ਜੀ ਬੰਦ ਬੰਦ ਕਟਵਾਉਣ ਦੇ ਬਾਵਜੂਦ ਵੀ ਸੁਖਮਨੀ ਸਾਹਿਬ ਦਾ ਪਾਠ ਪੂਰਾ ਕਰਵਾ ਦਿੱਤਾ, ਪੀੜ ਨਹੀਂ ਲੱਗਣ ਦਿੱਤੀ। ਮੀਨ ਪਕੜ ਕਾਟਿਓ, ਮੀਨ ਪਕੜ ਫਾਂਕਿਓ ਔਰ ਕਾਟਿਓ, ਰਾਂਧ ਕੀਓ ਬਹੁਬਾਨੀ, ਰਿੰਨ ਦਿੱਤਾ ਭਾਈ ਦਿਆਲਾ ਜੀ ਨੂੰ ਦਿੱਲੀ ਦੇ ਵਿੱਚ ਉਬਲ ਕੇ ਦੇਗੇ ਵਿੱਚ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਲ ਰੂਪ ਰੱਤੀ ਮਾਤਰ ਸੇਕ ਨਹੀਂ ਲੱਗਣ ਦਿੱਤਾ, ਭਾਵ ਪੀੜ ਨਹੀਂ ਪ੍ਰਤੀਤ ਹੋਣ ਦਿੱਤੀ। ਸੁਖਮਨੀ ਸਾਹਿਬ ਦਾ ਪਾਠ ਕਰਵਾ ਦਿੱਤਾ ਹੈ, ਰਾਂਧ ਕੀਓ ਬਹੁਬਾਨੀ, ਖੰਡ ਖੰਡ ਕਰ ਭੋਜਨ ਕੀਨੋ ਤਊ ਨਾ ਬਿਸਰਿਓ ਪਾਨੀ। ਖੰਡ ਖੰਡ ਚਿੱਥ ਚਿੱਥ ਕੇ ਭਾਈ ਸ਼ਵੇਕ ਸਿੰਘ ਤੇ ਸ਼ਾਬਾਜ ਸਿੰਘ ਦਾ ਇਹ ਚਰਖੜੀ ਰੂਪ ਦੰਦਿਆਂ ਦੇ ਨਾਲ ਭੋਜਨ ਬਣਾ ਦਿੱਤਾ, ਖਾ ਗਏ ਚਰਖੜੀ ਦੇ ਦੰਦੇ, ਪਰ ਪਰਮੇਸ਼ਰ ਦਾ ਪ੍ਰੇਮ ਰੂਪ ਨਾਮ ਰੂਪੀ ਪਾਣੀ ਨਹੀਂ ਵਿਸਰਿਆ, ਭੁੱਲਿਆ। ਐਸੀ ਕਿਰਪਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਕੀਤੀ ਹੈ। ਇਹ ਗੁਰਸਿੱਖ ਇਹੋ ਜਿਹਾ ਪ੍ਰੇਮ ਕਰ ਤੂੰ, ਜਿਵੇਂ ਮੱਛੀ ਪਾਣੀ ਦੇ ਨਾਲ ਪਿਆਰ ਕਰਦੀ ਹੈ, ਐਸਾ ਪਿਆਰ ਕਰ। ਜਿਉ ਅਦਕੋ, ਜਿਵੇਂ ਬਹੁਤਾ ਪਾਣੀ ਹੋਵੇ ਕਿਉਂ ਘਣਾ ਸੁਖ ਮਾਣਦੀ ਹੈ ਮੱਛੀ। ਮਨ ਤਨ ਸਾਥ ਸਰੀਰ, ਉਹਦਾ ਮਨ ਵੀ ਤਨ ਵੀ ਸਰੀਰ ਵੀ ਸਾਰਾ ਸ਼ਾਂਤੀ ਸਹਿਤ ਹੋ ਜਾਂਦਾ। ਫਿਰ ਪੜੇ ਪੰਗਤੀ, ਜਿਉ ਜਿਉ ਅਦਕੋ ਤਿਉ ਸੁਖ ਘਣੋ, ਜਿਵੇਂ ਜਿਵੇਂ ਅੜਕੋ ਬਹੁਤਾ ਪ੍ਰੇਮ ਰੂਪੀ ਜਲ ਪ੍ਰਾਪਤ ਹੁੰਦਾ, ਪ੍ਰੇਮ ਉਤਪੰਨ ਹੁੰਦਾ ਹੈ, ਪ੍ਰੇਮ ਦਾ ਉਤਪੰਨ ਹੋਣ ਰੂਪ ਜਿਵੇਂ ਜਿਵੇਂ ਬਹੁਤਾ ਜਲ ਵੱਧਦਾ ਹੈ, ਆਨੰਦ ਪ੍ਰਾਪਤ ਹੁੰਦਾ, ਘਣੋ ਸੁਖ ਘਣੋ ਬਹੁਤਾ ਸੁਖ ਪ੍ਰਾਪਤ ਹੁੰਦਾ। ਜਿਵੇਂ ਜਿਵੇਂ ਪ੍ਰੇਮ ਰੂਪੀ ਜਲ ਉਤਪੰਨ ਹੁੰਦਾ ਹੈ, ਤਿਵੇਂ ਤਿਵੇਂ ਆਤਮਾ ਆਨੰਦ ਰੂਪ ਘਣੋ ਸੁਖ ਬਹੁਤਾ ਮਿਲਦਾ ਹੈ ਸਿੱਖ ਰੂਪ ਮੱਛੀ ਨੂੰ। ਮਨ ਤਨ ਸਾਥ ਸਰੀਰ, ਉਹਨਾਂ ਦਾ ਮਨ ਵੀ
ਤੇ ਤਨ ਵੀ ਤੇ ਸਰੀਰ ਵੀ ਸ਼ਾਂਤ ਹੋ ਜਾਂਦਾ ਹੈ। ਮਨ ਤਨ ਸ਼ਾਂਤ ਸਰੀਰ, ਤਨ ਨਾਮ ਦਾ ਪੁੱਤਰ ਦਾ ਗੁਰਸਿੱਖ ਪੁੱਤਰ ਦਾ ਮਨ ਵੀ ਤੇ ਸਰੀਰ ਵੀ ਇਹ ਸ਼ਾਂਤ ਹੋ ਜਾਂਦਾ ਹੈ। ਤੇ ਮਨ ਕਾਰਨ ਦੇ, ਤਨ ਸੂਖਮ ਦੇ, ਸਰੀਰ ਸਥੂਲ ਦੇ, ਇਹ ਵੀ ਉਹਨਾਂ ਦਾ ਸ਼ਾਂਤ ਹੋ ਜਾਂਦਾ ਹੈ। ਤੇ ਮਨ ਤਨ ਸ਼ਾਂਤ ਸਰੀਰ ਜਿਵੇਂ ਬਹੁਤਾ ਪ੍ਰੇਮ ਰੂਪੀ ਜਲ ਉਤਪੰਨ ਹੁੰਦਾ ਹੈ, ਕਿਵੇਂ ਕਿਵੇਂ ਆਤਮਾਨੰਦ ਰੂਪੀ ਸੁੱਖ ਬਹੁਤਾ ਮਿਲਦਾ ਹੈ, ਉਹਨਾਂ ਦਾ ਮਨ ਤਨ ਪਿਆਰ ਦਾ ਹੁੰਦਾ ਹੈ। ਪਿਆਰ ਵਿੱਚ ਆ ਕਰਕੇ ਮਨ ਤੇ ਸਰੀਰ ਸ਼ਾਂਤ ਹੋ ਜਾਂਦਾ ਹੈ। ਸਰੀਰ ਗੁਰਸਿੱਖ ਪੁੱਤਰ ਦਾ ਮਨ ਤੇ ਸਰੀਰ ਸ਼ਾਂਤ ਹੁੰਦਾ ਹੈ। ਤੇ ਮਨ ਕਾਰਨ ਦੇ, ਤਨ ਸੂਖਮ ਦੇ, ਸਰੀਰ ਸਥੂਲ ਦੇ, ਇਹ ਉਹਨਾਂ ਦਾ ਸ਼ਾਂਤ ਹੋ ਜਾਂਦਾ ਹੈ। ਪਿਆਰ ਵਿੱਚ ਮਨ ਤੇ ਤਨ ਸਰੀਰ ਸ਼ਾਂਤ ਹੋ ਜਾਂਦਾ ਜੀਵਾਈ। ਭਾਈ ਜਿਵੇਂ ਜਲ ਤੋਂ ਬਿਨਾਂ ਘੜੀ ਮਾਤਰ ਵੀ ਮੱਛੀ ਨਹੀਂ ਜਿਉਂਦੀ ਹੁੰਦੀ। ਰੱਬ ਜਾਣੈ ਅਬ ਪੀਰ, ਉਹ ਮੱਛੀ ਤਾਂ ਜਿਉਂਦੀ ਨਹੀਂ ਹੁੰਦੀ, ਬਸ ਪਾਣੀ ਨੇ ਆਣ ਕੇ ਕਰੇ ਸਹਾਇਤਾ ਨਹੀਂ ਕੀਤੀ। ਪਰਮੇਸ਼ਰ ਤਾਂ ਭਾਈ ਭਰਾ ਜਾਣ ਅਬ ਪੀਰ, ਹਿਰਦੇ ਦੀ ਪੀੜਾਂ ਨੂੰ ਜਾਣਦਾ ਗੁਰਸਿੱਖ ਦੇ ਨੂੰ। ਇੱਕ ਵਾਰ ਮੱਛੀ ਦੀ ਸਾਖੀ ਆਉਂਦੀ ਹੈ, ਮੱਛੀ ਕਹਿਣ ਲੱਗੀ ਕੱਛੂ ਕੁੰਬੇ ਨੂੰ, ਤੇ ਮੈਨੂੰ ਪਾਣੀ ਤਾਂ ਵਿਖਾ ਕਿਤੇ। ਕਹਿਣ ਲੱਗਾ ਅੱਛਾ, ਮੈਂ ਕਹਿਣ ਲੱਗਾ ਵਿਖਾਵਾਂਗਾ। ਇੱਕ ਦਿਨ ਦਾ ਟਾਈਮ ਹੋਇਆ ਤੇ ਕਿਨਾਰੇ ਤੇ ਆ ਕੇ ਕਹਿਣ ਲੱਗਾ ਮੇਰੀ ਖੋਪੜੀ ਦੇ ਉੱਪਰ ਬੈਠ ਜਾ ਤੇ ਮੈਂ ਤੈਨੂੰ ਵਿਖਾਉਂਦਾ ਪਾਣੀ। ਚੜਾ ਕੇ ਆਪਣੀ ਖੋਪੜੀ ਉੱਪਰ ਚੜਾ ਕੇ ਮਾਰੀ ਬਰੇਤੀ ਵਿੱਚ ਮੱਛੀ, ਜਦੋਂ ਸੁੱਟ ਦਿੱਤੀ ਲੱਗੀ ਤੜਫਣ, ਜਦੋਂ ਬਾਕੀ ਸਵਾਇਕ ਸਵਾਸ ਹੀ ਰਹਿ ਗਏ, ਖਿੱਚ ਕੇ ਖੰਭ ਤੋਂ ਪਕੜ ਕੇ ਪਾਣੀ ਵਿੱਚ ਲੈ ਆਉਂਦੀ। ਜਦੋਂ ਹੋਸ਼ ਆਈ ਕੱਛੂ ਕੁੰਮਾ ਕਹਿਣ ਲੱਗਾ ਵੇਖ ਲਿਆ ਪਾਣੀ? ਕਹਿਣ ਲੱਗੀ ਵੀ ਤੂੰ ਤਾਂ ਮਾਰ ਹੀ ਦਿੱਤਾ ਸੀ ਮੈਨੂੰ, ਚੰਗਾ ਪਾਣੀ ਵਿਖਾਇਆ। ਕਹਿਣ ਲੱਗਾ ਭੁੱਲੜੇ, ਇਹੀ ਤੇਰਾ ਜੀਵਨ ਹੈ ਜਿਹਨੂੰ ਤੂੰ ਭੁਲਾਈ ਬੈਠੀ ਹੈ, ਵਿੱਚ ਰਹਿੰਦੀ ਵੀ ਜਾਣਦੀ ਨਹੀਂ। ਇਸੇ ਤਰ੍ਹਾਂ ਜਿੰਦ ਰੂਪ ਤਾਂ ਮੱਛੀ ਹੈ ਤੇ ਕਸੰ, ਸੋ ਜਿਹੜਾ ਕਠੋਰ ਮਨ ਹੈ ਇਹ ਕੱਛੂ ਕੁੰਮਾ ਹੈ, ਤੇ ਪਦਾਰਥਾਂ ਦੇ ਮੋਹ ਰੂਪੀ ਇਹ ਬਰੇਤੀ ਹੈ। ਤੇ ਸੋ ਖਾਲਸਾ ਜੀ, ਇਹ ਮਨ ਕਠੋਰ ਕੱਛੂ ਕੁੰਮੇ ਨੂੰ ਜਿਸ ਵੇਲੇ ਜਿੰਦ ਰੂਪ ਮੱਛੀ ਨੇ ਕਿਹਾ ਕਿ ਮੈਨੂੰ ਪ੍ਰੇਮ ਰੂਪੀ ਪਾਣੀ ਦੀ ਪ੍ਰਾਪਤੀ ਦੱਸ, ਉਸ ਵੇਲੇ ਕਠੋਰ ਮਨ ਰੂਪ ਕੱਛੂ ਕੁੰਮੇ ਨੇ ਆਪਣੇ ਉੱਪਰ ਬਿਠਾ ਕਰਕੇ ਜੀਵ ਰੂਪ ਮੱਛੀ ਨੂੰ, ਜਿੰਦ ਰੂਪ ਮੱਛੀ ਨੂੰ ਸੁੱਖ ਸੰਗਤਾਂ ਦੀ ਪ੍ਰਾਪਤੀ ਰੂਪ ਇਹ ਬਰੇਤੀ ਦੇ ਉੱਪਰ ਚਲਾ ਕੇ ਸੁੱਟ ਦਿੱਤਾ। ਜਿਸ ਵੇਲੇ ਜੀਵਨ ਜਿਹੜਾ ਸੱਚਾ ਸੀ ਉਹ ਕਸੰਗੀਆਂ ਦੀ ਕੁਸੰਗਤ ਕਰਕੇ ਗਲਣ ਲੱਗਾ, ਤੜਫਣ ਲੱਗਾ, ਮਨ ਅਸ਼ਾਂਤ ਹੋਣ ਲੱਗਾ, ਉਸ ਵੇਲੇ ਜਿੰਦ ਰੂਪ ਦੀ ਮੱਛੀ ਤੜਫਣ ਲੱਗੀ। ਸੋ ਇਹ ਵੀ ਖਾਲਸਾ ਦੀ ਬਿਰਤੀ ਰੂਪ ਪੰਖ ਨੂੰ ਪਕੜ ਕਰਕੇ, ਸੋ ਇਸ ਕੱਛੂ ਕੁੰਮੇ ਨੇ ਜਦੋਂ ਖਿੱਚ ਕੇ ਪ੍ਰੇਮ ਰੂਪੀ ਪਾਣੀ ਚ ਫੇਰ ਲਿਆਂਦਾ, ਤਾਂ ਉਸ ਵੇਲੇ ਕਹਿਣ ਲੱਗਾ ਇਹ ਕੱਛੂ ਕੁੰਮਾ ਮਨ ਕਿ ਵੇਖ ਲਿਆ ਪਾਣੀ? ਕਹਿਣ ਲੱਗੀ ਚੰਗਾ ਪਾਣੀ ਵਿਖਾਉਣ ਲੱਗਾ, ਇੱਕ ਸੰਗੀਆਂ ਦੀ ਕਸੰਗਤ ਵਿੱਚ ਸੁੱਟ ਕੇ ਬੇੜਾ ਗਰਕ ਕਰ ਦੇਣ ਲੱਗਾ ਸੀ। ਐਸਾ ਹੈ ਜਿਹੜਾ ਪਾਣੀ ਹੈ ਇਹਦੇ ਬਿਨਾਂ ਮੱਛੀ ਜਿਉਂਦੀ ਨਹੀਂ ਰਹਿ ਸਕਦੀ। ਬਿਨ ਜਲ ਘੜੀ ਮਾਤਰ ਜਿਉਂਦੀ ਤਾਂ ਨਹੀਂ ਰਹਿੰਦੀ ਮੱਛੀ ਪਾਣੀ ਬਿਨਾਂ, ਪਰ ਪਾਣੀ ਨੇ ਸਹਾਇਤਾ ਨਹੀਂ ਕੀਤੀ। ਤੇ ਜਿਹੜਾ ਜਗਿਆਸੂ ਰੂਪ ਮੱਛੀ ਹੈ ਉਹ ਪਰਮੇਸ਼ਰ ਦੇ ਪ੍ਰੇਮ ਰੂਪੀ ਜਲ ਤੋਂ ਬਗੈਰ ਘੜੀ ਨਹੀਂ ਜਿਉਂਦਾ ਰਹਿ ਸਕਦੀ। ਜਿੰਦ ਰੂਪ, ਜਗਿਆਸੂ ਰੂਪ, ਅਭਾਸ਼ ਰੂਪ ਬਿਰਤੀ ਜੋ ਮੱਛੀ ਹੈ ਪਰਮੇਸ਼ਰ ਤੋਂ ਬਿਨਾਂ ਨਹੀਂ ਜਿਉਂਦੀ ਰਹਿ ਸਕਦੀ। ਕਿਉਂ? ਰੱਬ ਜਾਣੈ ਅਬ ਪੀਰ, ਕਿਉਂਕਿ ਪਰਮੇਸ਼ਰ ਅਬ ਹਿਰਦੇ ਦੀ ਪੀੜਾ ਨੂੰ ਜਾਣਦਾ। ਰੇ ਮਨ ਐਸੀ ਹਰਿਸਿਓ ਪ੍ਰੀਤ ਕਰ, ਹੋਰ ਦ੍ਰਿਸ਼ਟਾਂਤ ਦੇ ਕੇ ਕਹਿੰਦੇ ਰੇ ਮੇਰੇ ਮਨ ਐਸੀ ਹਰੀ ਪਰਮੇਸ਼ਰ ਦੇ ਨਾਲ ਪ੍ਰੀਤੀ ਕਰ, ਜੈਸੀ ਚਾਤ੍ਰਿਕ ਮੇਹ, ਜਿਵੇਂ ਚਾਤ੍ਰਿਕ ਬੰਬੀਏ ਵੀ ਮੇਹ ਮੀਂਹ ਦੇ ਨਾਲ ਪਿਆਰ ਪ੍ਰੀਤੀ ਹੈ। ਸਰ ਪਰ ਸਰ ਹਰਿਆਵਲੇ, ਸਰ ਸਰੋਵਰ ਭਰ ਜਾਂਦੇ ਹਨ, ਸਰ ਖੁਸ਼ਕ ਸਥਾਨ ਵੀ, ਸਰ ਭਰ ਸਰ ਸਰੋਵਰ ਭਰ ਜਾਂਦੇ ਹੈ, ਸਰ ਹਰਿਆਵਲੇ ਸਰ ਜਿਹੜੇ ਖੁਸ਼ਕ ਸਥਾਨ ਹੈ ਉਹ ਹਰੇ ਭਰੇ ਹੋ ਜਾਂਦੇ ਹਨ। ਇੱਕ ਬੂੰਦ ਨਾ ਪਵਾਈ ਕੇ, ਪਰ ਜੇ ਇੱਕ ਬੂੰਦ ਨਛੱਤਰ ਦੀ ਵਰੀ ਹੋਈ ਸਵਾਤੀ ਬੂੰਦ ਨਾ ਪਵੇ ਤਾਂ ਕੇ ਕਿਸ ਕੰਮ ਉਹਦੇ? ਸਰੋਵਰ ਭਰੇ ਹੋਏ, ਸਮੁੰਦਰ ਭਰੇ ਹੋਏ, ਨਦੀਆਂ ਨਾਲੇ ਭਰੇ ਹੋਏ, ਹਰੇ ਭਰੇ ਥਾਂ ਜਿਹੜੇ ਹੋ ਗਏ ਹੈ ਬੰਬੀਹੇ ਦੇ ਕਿਸੇ ਵੀ ਕੰਮ ਨਹੀਂ। ਕੀ ਹਾਲਤ ਹੁੰਦੀ ਹੋਈ ਅੱਗੇ ਪੜ੍ਹਦੇ ਇੱਕ ਦਿਨ? ਕਰਮ ਮਿਲੇ ਸੋ ਪਾਈਐ, ਕਰਮ ਮਿਲੇ ਸੋ ਪਾਈਐ, ਸੋ ਕਰਮ ਮਿਲੇ ਸੋ ਪਾਈਐ। ਜੇ ਭਾਈ ਕਰਮ ਬਖਸ਼ਿਸ਼ ਪਰਮੇਸ਼ੁਰ ਕਰੇ ਤਾਂ ਉਹਦੀ ਪ੍ਰਾਪਤੀ ਹੁੰਦੀ ਹੈ, ਤਾਂ ਉਸ ਨੂੰ ਪਾਈਦਾ ਸਵਾਤੀ ਬੂੰਦ ਨੂੰ। ਕਿਰਤ ਪਇਆ ਸਿਰ ਦੇਹ, ਤੇ ਜੇ ਨਹੀਂ ਮਿਲਦਾ ਤਾਂ ਕਿਰਤ ਪਇਆ ਸਿਰ ਦੇਹ, ਜਿਹੋ ਜਿਹਾ ਕਿਰਤ ਲੇਖ ਪਿਆ ਹੈ ਮੱਥੇ ਤੇ ਉਹੋ ਜਿਹਾ ਸਿਰ ਦੇ ਦਿੰਦਾ ਹੈ। ਬੱਦਲ ਜਿਸ ਵੇਲੇ ਵਰਤਦਾ, ਸਰੋਵਰ
ਸੋ ਇਸ ਤਰ੍ਹਾਂ ਛੱਪੜ ਨਦੀਆਂ ਨਾਲੇ ਇਹ ਸਾਰੇ ਭਰ ਜਾਂਦੇ ਹੈ, ਧਰਤੀ ਹਰੀ ਭਰੀ ਹੋ ਜਾਂਦੀ ਹੈ, ਪਰ ਉਹ ਸਵਾਤੀ ਬੂੰਦ ਨਛੱਤਰ ਦੀ ਵਰੀ ਹੋਈ ਜਦੋਂ ਤੱਕ ਪ੍ਰਾਪਤ ਨਹੀਂ ਹੁੰਦੀ ਤਦੋਂ ਤੱਕ ਉਹਨੂੰ ਕੁਝ ਪ੍ਰਾਪਤ ਨਹੀਂ ਹੁੰਦਾ। ਉਹ ਧੂੰਏ ਦੇ ਬਾਦਲਾਂ ਵਿੱਚ ਉੜਦਾ ਉੜਦਾ ਜਾ ਪ੍ਰਵੇਸ਼ ਹੁੰਦਾ ਹੈ, ਤੇ ਧੂੰਏ ਦੇ ਬਾਦਲਾਂ ਨੂੰ ਸੱਚੇ ਮੰਨ ਕੇ ਜੋ ਪ੍ਰਵੇਸ਼ ਹੁੰਦਾ ਹੈ ਤਾਂ ਉਹ ਅੱਖਾਂ ਵਿੱਚ ਪੈਣ ਤੋਂ ਉਹਦੀਆਂ ਅੱਖਾਂ ਚੁੰਝਾ ਜਾਂਦੀਆਂ ਹਨ। ਚੁੰਝਾਉਣੇ ਕਰਕੇ ਉਹ ਅੰਨਾ ਹੋ ਜਾਂਦਾ ਹੈ। ਅੰਨਾ ਹੋਣ ਤੋਂ ਜਿਹੜੀਆਂ ਭੱਠੀਆਂ ਬਲਦੀਆਂ ਉਹਦੇ ਵਿੱਚ ਡਿੱਗ ਕਰਕੇ ਉਹ ਸੜ ਜਾਂਦਾ ਹੈ। ਜਿਹੋ ਜਿਹਾ ਮੱਥੇ ਤੇ ਲੇਖ ਲਿਖਿਆ ਉਹੋ ਜਿਹਾ ਭੋਗਣਾ ਪੈਂਦਾ ਹੈ। ਸੁਆਤੀ ਬੂੰਦ ਤੋਂ ਬਿਨਾਂ ਦੁਖੀ ਹੁੰਦਾ ਹੈ। ਇਹੋ ਜਿਹੀ ਹਾਲਤ ਸਿੱਖ ਵਾਹਿਗੁਰੂ ਜੀਵ ਦੀ ਹੁੰਦੀ ਹੈ। ਉਹ ਸੁਣੋ ਕਿਵੇਂ ਹੁੰਦੀ ਹੈ, ਦੋਵੇਂ ਪੰਕਤੀਆਂ ਪੜ੍ਹੋ। ਸਰ ਪਰ ਹਾਂ ਠੀਕ ਹੈ, ਰੇ ਮਨ ਠੀਕ ਹੈ, ਰੇ ਮਨ ਐਸੀ ਹਰ ਸਿਓ ਪ੍ਰੀਤ ਕਰ, ਰੇ ਮਨ ਹੈ ਜਗਿਆਸੂ ਸਿੱਖ ਰੂਪ, ਐਸੀ ਹਰੀ ਦੇ ਨਾਲ ਪ੍ਰੀਤੀ ਕਰ ਜੀਵ ਰੂਪ, ਐਸੀ ਚਾਤ੍ਰਿਕ ਮੇਹ, ਜਿਵੇਂ ਚਾਤ੍ਰਿਕ ਮੇਹ ਦੀ ਮੇਹ ਮੀਂਹ ਦੇ ਨਾਲ ਪ੍ਰੀਤੀ ਹੁੰਦੀ ਹੈ। ਹੇ ਸਿੱਖ ਰੂਪ ਵਿਵੀਹੇ, ਬਦਲ ਰੂਪ ਸਤਿਗੁਰਾਂ ਦੇ ਨਾਲ ਐਸੀ ਪ੍ਰੀਤੀ ਕਰ ਲੈ। ਸਰ ਪਰ ਸਰ ਹਰੀ ਆਵਲੇ, ਭਾਈ ਸਰ ਭਾਵੇਂ ਵੇਦਾਂ ਰੂਪੀ ਇਹ ਸਰੋਵਰ ਭਰੇ ਹੋਏ ਹਨ, ਛੇ ਸ਼ਾਸਤਰਾਂ ਰੂਪੀ ਨਦ ਭਰੇ ਹੋਏ ਹਨ, ਸੋ ਇਹ ਭਾਵੇਂ ਸੋ ਉਪਨਿਸ਼ਦਾਂ ਤੇ ਸਿਮਰਤੀਆਂ ਰੂਪ ਇਹ ਨਦੀਆਂ ਭਰੀਆਂ ਹੋਈਆਂ ਹਨ। ਇੱਕ ਬੂੰਦ ਨਾ ਪਵਾਈ ਕੇ, ਪਰ ਨਛੱਤਰ ਦੀ ਵਰੀ ਹੋਈ ਸੋ ਉਪਦੇਸ਼ ਰੂਪ ਇਹ ਸਵਾਤੀ ਬੂੰਦ ਜਦੋਂ ਤੱਕ ਪ੍ਰਾਪਤ ਨਹੀਂ ਹੁੰਦੀ ਕਿਸ ਕੰਮ ਹੈ, ਵੇਦਾਂ ਦਾ ਸਮੁੰਦਰ ਰੂਪ ਇਹ ਪਾਣੀ, ਸੋ ਉਪਨਿਸ਼ਦਾਂ ਤੇ ਸ਼ਾਸਤਰ ਸਿਮਰਤੀਆਂ ਦਾ ਨਦੀਆਂ ਰੂਪ ਪਾਣੀ, ਸੋ ਖਾਲਸਾ ਜੀ ਕਿਸ ਕੰਮ ਹੈ, ਛੇ ਸ਼ਾਸਤਰਾਂ ਦਾ ਨਾਲਿਆ ਰੂਪ ਪਾਣੀ ਵਿਚਾਰ ਰੂਪ ਇਹ ਕਿਸੇ ਵੀ ਕੰਮ ਨਹੀਂ। ਜਗਿਆਸੂ ਰੂਪ ਮਮੀਹੇ ਦੇ ਜਦੋਂ ਤੱਕ ਬਦਲ ਸਰੂਪ ਸਤਿਗੁਰਾਂ ਦੇ ਪਾਸ ਨਛੱਤਰ ਦੀ ਵਰਨੀ ਕਿਹੜੀ ਜਿਹੜੀ ਉਚਾਰਨ ਹੈ, ਉਚਾਰਨ ਰੂਪ ਸਵਾਤੀ ਬੂੰਦ ਜਦੋਂ ਤੱਕ ਧਾਰਨ ਕਰਨ ਰੂਪ ਪ੍ਰਾਪਤ ਨਹੀਂ ਹੁੰਦੀ ਕਿਸ ਕੰਮ ਹੈ। ਬਾਕੀ ਦੀਆਂ ਵਿਚਾਰਾਂ ਕਰਮ ਮਿਲੇ ਸੋ ਪਾਈ, ਜੇ ਬਖਸ਼ ਹੋਵੇ ਤਾਂ ਮਿਲੇ, ਫਿਰ ਪ੍ਰਾਪਤ ਕਰੀਦਾ ਹੈ ਭਾਈ, ਕਿਰਤ ਪਿਆ ਸਿਰ ਦੇ, ਜੇ ਨਹੀਂ ਤਾਂ ਜਦੋਂ ਤੱਕ ਬਦਲ ਸਰੂਪ ਸਤਿਗੁਰਾਂ ਦੇ ਪਾਸੋਂ ਉਚਾਰੀ ਹੋਈ ਸਵਾਤੀ ਬੂੰਦ ਉਪਦੇਸ਼ ਰੂਪ ਧਾਰਨ ਕਰਨ ਨੂੰ ਪ੍ਰਾਪਤ ਨਹੀਂ ਹੁੰਦੀ ਤਦੋਂ ਤੱਕ ਜੀਵ ਰੂਪ ਬਮੀਆ ਉੱਡ ਕਰਕੇ ਪਖੰਡੀਆਂ ਦੀਆਂ ਜਿਹੜੇ ਪਖੰਡੀ ਲੋਕ ਹਨ ਉਹ ਵੀ ਬੱਦਲਾਂ ਦੀ ਤਰ੍ਹਾਂ ਆਪਣਾ ਦੰਦ ਪਸਾਰਦੇ ਹੈ। ਉਹਨਾਂ ਦੀ ਜਿਹੜਾ ਧੂੰਆਂ ਕਿਹੜਾ ਹੈ, ਜਿਹੜਾ ਪਖੰਡ ਦਾ ਪਸਾਰਾ ਕਰਨਾ ਹੈ, ਇਹ ਦੰਭ ਦੇ ਪਸਾਰੇ ਰੂਪ ਧੂੰਏ ਵਿੱਚ ਜੀਵ ਰੂਪ ਬਮੀਆ ਜਦੋਂ ਜਾ ਪ੍ਰਵੇਸ਼ ਹੁੰਦਾ ਹੈ ਉਹ ਬਨੌਤੀ ਵਿਖਾਵਾ ਰੂਪ ਧੂੰਆਂ ਵੈਰਾਗ ਤੇ ਵਿਵੇਕ ਰੂਪੀ ਨੇਤਰਾਂ ਵਿੱਚ ਜਦੋਂ ਜੀਵ ਰੂਪ ਬਮੀਹੇ ਦੇ ਪੈਂਦਾ ਹੈ ਚੰਧਿਆ ਜਾਂਦੀਆਂ ਅੰਨਾ ਹੋ ਜਾਂਦਾ ਹੈ, ਬਾਕੀ ਪਾਸੇ ਧਿਆਨ ਹੀ ਨਹੀਂ ਦਿੰਦਾ, ਉਹਨਾਂ ਦੇ ਪਖੰਡ ਵਿੱਚ ਫਸ ਜਾਂਦਾ ਹੈ ਤੇ ਜਿੱਥੇ ਖਾਲਸਾ ਦੇ ਦੀਆਂ ਭੱਠੀਆਂ ਲਾਈਆਂ ਹੁੰਦੀਆਂ ਸਿੰਘਾਸਨ ਬਣੇ ਹੁੰਦੇ ਹੈ ਉਹਨਾਂ ਦੇ ਪਾ ਜਾ ਕੇ ਮੱਥੇ ਟੇਕਣ ਰੂਪ, ਗੁਰੂ ਤੋਂ ਬੇਮੁਖ ਹੋਣ ਰੂਪ, ਉਹਨਾਂ ਦੇ ਪਖੰਡ ਰੂਪੀ ਭੱਠੀ ਵਿੱਚ ਪੈ ਕਰਕੇ ਪਖੰਡ ਰਚਨਾ ਭੱਠੀ ਉਹਨਾਂ ਵਿਖਾਵਾ ਲੋਕਾਂ ਨੂੰ ਵਿਖਾਉਣਾ। ਇਹ ਧੂੰਆਂ ਵਿਖਾ ਦੇ ਰੂਪੀ ਧੂੰਏ ਚ ਫਸ ਗਏ, ਫਸ ਕੇ ਤੇ ਪਖੰਡ ਰੂਪੀ ਭੱਠੀ ਚ ਪੈ ਕੇ ਜੀਵ ਰੂਪ ਬੰਬੀਹਾ ਆਪਣੇ ਆਪ ਨੂੰ ਉਹਦੇ ਵਿੱਚ ਹੀ ਸਾੜ ਲੈਂਦਾ, ਪੱਲੇ ਕੱਖ ਨਹੀਂ ਪੈਂਦਾ ਗਾ। ਐਸੀ ਹਾਲਤ ਆਉਂਦੀ ਹੈ ਪੂਰਨ ਗੁਰੂ ਬ੍ਰਹਮ ਪਰਮੇਸ਼ਰ ਬਦਲ ਰੂਪ ਤੇ ਉਪਦੇਸ਼ ਰੂਪੀ ਸਵਾਤੀ ਬੂੰਦ ਨੂੰ ਧਾਰਨ ਕਰਨ ਰੂਪ ਪ੍ਰਾਪਤੀ ਤੋਂ ਬਗੈਰ ਐਸੀ ਹਾਲਤ ਖਾਲਸਾ ਜੀ ਹੁੰਦੀ ਹੈ। ਇਸ ਵਾਸਤੇ ਜਿਹੋ ਜਿਹੀ ਬੰਬੀਹੇ ਦੀ ਬਦਲ ਦੇ ਨਾਲ ਪ੍ਰੀਤੀ ਹੈ, ਇਹੋ ਜਿਹੀ ਪੂਰਨ ਗੁਰੂ ਪਰਮੇਸ਼ਰ ਬਦਲ ਦੇ ਨਾਲ ਪ੍ਰੀਤੀ ਪਾ ਲੈ ਹੇ ਮਨ ਸਵਾਤੀ ਬੂੰਦ ਵਿੱਚ ਗਾਉਣ ਹੈ। ਖਾਲਸਾ ਜੀ ਸਵਾਤੀ ਬੂੰਦ ਜੇ ਬੇਰੀ ਤੇ ਟਾਹਲੀ ਤੇ ਪੈ ਜਾਵੇ ਤਾਂ ਉਹਦੇ ਚ ਚੰਦਨ ਪੈਦਾ ਕਰ ਦਿੰਦੀ ਹੈ, ਜੇ ਕੇਲੇ ਤੇ ਪੈ ਜਾਵੇ ਕਪੂਰ ਪੈਦਾ ਕਰ ਦਿੰਦੀ ਹੈ, ਜੇ ਕੱਲੀ ਧਰਤੀ ਵੀ ਪੈ ਜਾਵੇ ਤਾਂ ਧਰਤੀ ਹਰੀ ਭਰੀ ਹੋ ਜਾਂਦੀ, ਅੰਨ ਦੇਣ ਲੱਗ ਪੈਂਦੀ ਹੈ, ਉੱਗਣ ਲੱਗ ਪੈਂਦੀ ਹੈ, ਜੇ ਗੰਜੇ ਦੇ ਸਿਰ ਚ ਪੈ ਜਾਵੇ ਕੇਸ ਪੈਦਾ ਕਰ ਦਿੰਦੀ ਹੈ, ਤੇ ਜੇ ਸਿੱਪੀ ਵਿੱਚ ਪੈ ਜਾਵੇ ਤੇ ਮੋਤੀ ਪੈਦਾ ਕਰ ਦਿੰਦੀ ਹੈ, ਤੇ ਜੇ ਖਾਲਸਾ ਜੀ ਗਿੱਦੜ ਤੇ ਪੈ ਜਾਵੇ ਤੇ ਉਹ ਹੜਕ ਜਾਂਦਾ, ਤੇ ਜੇ ਸੱਪ ਤੇ ਪੈ ਜਾਵੇ ਤੇ ਫਿਰ ਜ਼ਹਿਰ ਬਹੁਤੀ ਵਧਾ ਦਿੰਦੀ ਹੈ। ਉਹ ਸਵਾਤੀ ਬੂੰਦ ਦਾ ਕੋਈ ਗੁਨਾਹ ਨਹੀਂ, ਗੁਨਾਹ ਹੈ ਤੇ ਕੇਵਲ ਧਾਰਨ ਸ਼ਕਤੀ ਦਾ ਹੈ। ਇਸੇ ਤਰ੍ਹਾਂ ਬਦਲ ਸਰੂਪ ਧਾਰਨ ਸਤਿਗੁਰੂ ਜੀ ਕਥਾ ਤੇ ਕੀਰਤਨ ਰੂਪ ਹੈ ਸਵਾਤੀ ਬੂੰਦ, ਤੇ ਜੇ ਤਾਂ ਜਿਹੜੇ ਨਿਮਰਤਾ ਵਾਲੇ ਹਨ ਬੇਰੀ ਤੇ ਟਾਹਲੀ ਦੀ ਤਰ੍ਹਾਂ ਨਿਮਰਤਾ ਵਾਲੇ ਸੁਣ ਲੈਣ, ਆਪਣੇ ਹਿਰਦੇ ਧਾਰਨ ਕਰ ਲੈਣ,
ਕਥਾ ਭਗਤੀ ਰੂਪ ਚੰਦਨ ਪੈਦਾ ਕਰ ਦਿੰਦੀ ਹੈ, ਸਤਿਗੁਰੂ ਦੀ ਕਥਾ ਤੇ ਕੀਰਤਨ ਰੂਪ ਸਵੰਤੀ ਬੂੰਦ ਨਿਮਰਤਾ ਵਾਲਿਆਂ ਦੇ। ਤੇ ਜੇ ਭਾਈ ਪ੍ਰੇਮ ਵਾਲਿਆਂ ਦੇ ਰਿਜੇ ਰੂਪੀ ਪੱਤਰੇ ਤੇ ਪੈ ਜਾਵੇ, ਵਾਹਿਗੁਰੂ ਕੋਮਲ ਮਨਾਂ ਵਾਲਿਆਂ ਦੇ ਰਿਜੇ ਰੂਪੀ ਪੱਤਰੇ ਤੇ ਪੈ ਜਾਵੇ, ਜਿਹਨੇ ਨਰਮ ਮਨ ਹੈ ਉਹਨਾਂ ਦੇ ਰਿਜੇ ਰੂਪੀ ਪੱਤਰੇ ਤੇ ਪੈ ਕੇ ਪ੍ਰੇਮ ਰੂਪੀ ਕਪੂਰ ਪੈਦਾ ਕਰ ਦਿੰਦੀ ਹੈ, ਜਿਹਨੇ ਪ੍ਰੇਮ ਕੀ ਉਹ ਤੇ ਨਹੀਂ ਪ੍ਰਪਾਇਓ। ਤੇ ਜਿਹਨਾਂ ਦੀ ਬੁੱਧੀ ਰੂਪ ਸਿੱਪੀ ਵਿੱਚ ਪੈ ਜਾਵੇ, ਉਹ ਖਾਲਸਾ ਦੀ ਬੁੱਧੀ ਰੂਪ ਸਿੱਪੀ ਵਿੱਚ ਉਪਦੇਸ਼ ਰੂਪ ਸਵਾਤੀ ਬੂੰਦ ਨੂੰ ਲੈ ਕਰਕੇ ਬ੍ਰਹਮ ਸਮੁੰਦਰ ਰੂਪ ਵਿੱਚ ਮਿਲ ਕਰਕੇ ਵੈਰਾਗ ਰੂਪੀ ਮੋਤੀ ਦੀ ਪ੍ਰਾਪਤੀ ਵਾਲੇ ਬਣ ਜਾਂਦੇ, ਵੈਰਾਗ ਰੂਪੀ ਮੋਤੀ ਪੈਦਾ ਕਰ ਦਿੰਦੀ ਹੈ, ਉਪਦੇਸ਼ ਰੂਪ ਸਵਾਤੀ ਬੂੰਦ। ਤੇ ਜਿਹਨਾਂ ਦੇ ਅੰਤਸ਼ਕਰਨ ਰੂਪੀ ਸਿਰ ਦੇ ਵਿੱਚ ਨਿਸ਼ਰਦਕ ਪੁਣੇ ਦਾ ਗੰਜ ਪੈ ਗਿਆ ਹੈ, ਜੇ ਉਹ ਧਾਰਨ ਕਰ ਲੈਣ ਤਾਂ ਨਿਸਕਾਮ ਕਰਮਾਂ ਦੀ ਕਮਾਈ ਕਰਾਉਣ ਰੂਪ ਇਹ ਕੇਸ ਪੈਦਾ ਕਰ ਦਿੰਦੀ ਹੈ। ਐਸੀ ਉਪਦੇਸ਼ ਰੂਪੀ ਸਵਾਤੀ ਬੂੰਦ ਨਿਰਮੋਲਕ ਹੈ। ਤੇ ਜਿਹਨਾਂ ਦੇ ਖਾਲਸਾ ਜੀ ਰਿਦਾ ਰੂਪੀ ਕਲਰੀ ਧਰਤੀ ਹੈ ਬੇਮੁੱਖ ਹੋਣ ਰੂਪ, ਗੁਰੂ ਤੋਂ ਬੇਮੁੱਖ ਹੋਣ ਰੂਪ, ਜਿਹਨਾਂ ਦੀ ਰਿਦਾ ਰੂਪੀ ਧਰਤੀ ਕਲਰੀ ਹੈ, ਜੇ ਉਹ ਸੁਣ ਕੇ ਕਮਾਉਣ ਲੱਗ ਪੈਣ ਤਾਂ ਖਾਲਸਾ ਜੀ ਰਿਦੇ ਰੂਪੀ ਕਲਰੀ ਧਰਤੀ ਦੇ ਵਿੱਚ ਸੁਭ ਗੁਣਾ ਰੂਪੀ ਖੇਤੀ ਹਰੀ ਭਰੀ ਕਰ ਦਿੰਦੀ ਹੈ। ਸੱਤ ਸੰਤੋਖ ਦਾ ਧਰਮ ਤੇ ਵਿਚਾਰ ਆਦਿਕ ਇਹ ਗੁਣ ਧਾਰਨ ਹੋਣ ਰੂਪ ਖੇਤੀ ਹਰੀ ਭਰੀ ਹੋ ਜਾਂਦੀ ਹੈ। ਤੇ ਜਿਹਨੇ ਜਿਹੜੇ ਗਿੱਦੜ ਵਰਗੇ ਹੈ, ਜੇ ਉਹ ਸੁਣ ਲੈਣ ਤੇ ਉਹ ਸੁਣ ਕੇ ਹੜਕ ਜਾਂਦੇ ਹੈ। ਕਥਾ ਸੁਣ ਲਈ, ਕੀਰਤਨ ਸੁਣ ਲਿਆ ਤੇ ਪਿੱਛੋਂ ਬਾਹਰ ਜਾ ਕੇ ਹੜਕਣਾ ਕਿਹੜਾ ਨੇ ਨਿੰਦਿਆ ਕਰਨੀ ਹੈ, ਨਿੰਦਿਆ ਕਰਨ ਰੂਪ ਹੜਕ ਜਾਂਦੇ ਹੈ। ਇਹ ਵੀ ਸਾਥੋਂ ਛੋਟਾ ਸੀ, ਇਹ ਸਾਥੋਂ ਪਿੱਛੋਂ ਆਇਆ ਸੀ, ਇਹ ਤਾਂ ਅਨਪੜ੍ਹ ਸੀ, ਇਹਨੂੰ ਪ੍ਰਾਪਤੀ ਕਿਉਂ ਹੋ ਗਈ, ਇਸੀ ਬਿਰਤੀ ਪ੍ਰਭਾਕਰ ਦੇ ਜਾਣੂ ਸੀ, ਸਾਨੂੰ ਸਰਸ ਵਗਾਤ ਆਉਂਦਾ ਸੀ, ਸਾਨੂੰ ਭਾਰ ਸਮਰਤ ਆਉਂਦਾ ਸੀ, ਸਾਨੂੰ ਵਿਚਾਰ ਵਾਲਾ ਪੜ੍ਹਨੀ ਆਉਂਦੀ ਸੀ, ਸਿੱਖਿਆ ਕੱਖ ਨੀ, ਇਹਨੂੰ ਐਵੇਂ ਬੁੱਧੂ ਨੇ ਮੁਖੀ ਬਣਾ ਲਿਆ। ਇਹ ਨਿੰਦਿਆ ਕਰਨ ਰੂਪ ਖਾਲਸਾ ਜੀ ਝਾਗੀ ਝੱਗ ਸੁੱਟੀ ਜਾਂਦੇ, ਗਾਲਾਂ ਕੱਢੀਆਂ ਦੇ ਪੱਲੇ ਪੈਂਦਾ ਕੱਖ ਨੀ। ਐਸੀ ਹਾਲਤ ਹੁੰਦੀ ਹੈ, ਹਲਕੇ ਕੁੱਤੇ ਵਰਗੇ ਬਣ ਜਾਂਦੇ ਹੈ, ਜਿਵੇਂ ਕੁੱਤੇ ਦੀ ਪੂੰਛ ਸਿੱਧੀ ਹੁੰਦੀ ਹਲਕੇ ਦੀ, ਇੱਕ ਤਾਂ ਇਹ ਨਿਸ਼ਾਨੀ ਹੈ, ਦੂਜਾ ਝੱਗ ਸੁੱਟਦਾ ਹੈ, ਤੀਜਾ ਅਮੋੜ ਹੁੰਦਾ ਹੈ, ਤੇ ਚੌਥਾ ਖਾਲਸਾ ਜੀ ਉਹ ਪਾਣੀ ਦੇ ਨੇੜੇ ਨੀ ਜਾ ਸਕਦਾ। ਇਹੋ ਜਿਹੇ ਚਾਰ ਲੱਖਣ ਇਹ ਨਿੰਦਕਾਂ ਦੇ ਬਣ ਜਾਂਦੇ ਹੈ, ਜਿਹੜੇ ਗਿੱਦੜ ਵਰਗੇ ਸੁਭਾਅ ਵਾਲੇ ਹੈ, ਕੁੱਤੇ ਵਰਗਾ ਜਿਹਨਾਂ ਦਾ ਜੀਵਨ ਬਣਿਆ ਹੈ। ਇੱਕ ਤਾਂ ਉਹਨਾਂ ਦੀ ਬਿਰਤੀ ਰੂਪ ਜਿਹੜੀ ਪੂਛ ਹੈ, ਉਹ ਹਰ ਵੇਲੇ ਖਾਲਸਾ ਦੀ ਸਿੱਧੀ ਰਹਿੰਦੀ ਹੈ, ਕਦੇ ਪਰਮੇਸ਼ਰ ਵਾਲੇ ਪਾਸੇ ਨਹੀਂ ਜਾਂਦੀ। ਦੂਜਾ ਬੇਮੁੱਖ ਹੋਣ ਰੂਪ, ਦੂਜਾ ਉਹਨਾਂ ਦਾ ਅਮੋੜ ਕਿਹੜਾ ਹੈ, ਜਿਤਨਾ ਮਰਜ਼ੀ ਪ੍ਰੇਮ ਨਾਲ ਸ਼ਰਧਾ ਨਾਲ ਬੁਲਾਓ, ਉਪਦੇਸ਼ ਦਿਓ, ਕਹਿੰਦੇ ਹਮ ਨਹੀਂ ਮਾਨੂ, ਅਸੀਂ ਨੀ ਤੁਹਾਡੇ ਆਖੇ ਲੱਗਣਾ, ਨਾ ਅੰਮ੍ਰਿਤ ਛਕਣਾ, ਨਾ ਬਾਣੀ ਪੜ੍ਹਨੀ ਹੈ, ਨਾ ਸਿੱਖੀ ਧਾਰਨ ਕਰਨੀ ਹੈ, ਨਾ ਅੰਮ੍ਰਿਤ ਵੇਲੇ ਉੱਠਣਾ, ਨਾ ਕਥਾ ਕੀਰਤਨ ਦਾ ਆਨੰਦ ਮਾਣਨਾ, ਨਾ ਗੁਰੂ ਘਰ ਦੀ ਸੇਵਾ ਕਰਨੀ ਹੈ। ਇਹੋ ਜਿਹੇ ਕੁੱਤੇ ਵਰਗੇ ਅਮੋੜ ਰਹਿੰਦੇ ਹੈ। ਝੱਗ ਕਿਹੜੀ ਸੁੱਟਣੀ ਹੈ, ਜਿਹੜਾ ਹਰ ਵੇਲੇ ਹੋਣੇ ਤਾਂ ਗੁਣ ਤੇ ਗੁਣਾਂ ਨੂੰ ਵੇਖ ਕੇ ਗਾਲਾਂ ਕੱਢੀ ਜਾਣੀਆਂ, ਤਾਂ ਚੋਰ ਹੈ, ਇਹ ਤਾਂ ਠੱਗ ਹੈ, ਇਹਦੇ ਟਰੰਕ 'ਚ 72 ਲੱਖ ਰੁਪਈਆ ਹੈ, ਇਹਦੇ ਆਉਣ ਨਾਲ ਬੇਅਦਬੀ ਹੋ ਜਾਂਦੀ ਹੈ, ਇਹ ਕੁੱਤੇ ਵਰਗਾ ਸੁਭਾਅ ਬਣ ਜਾਣਾ, ਨਿੰਦਿਆ ਕਰੀ ਜਾਣੀ, ਝਾਗੀ ਸੁੱਟੀ ਜਾਣੀ, ਜਿਹਨਾਂ ਕੋਲੋਂ ਖਾਣਾ ਪੜ੍ਹਨਾ ਪਹਿਨਣਾ ਪੋਥੀਆਂ ਲੈਣੀਆਂ, ਤੇ ਉਹਨਾਂ ਨੂੰ ਕਹਿਣਾ ਤਾਂ ਅਕਲ ਹੀ ਨਹੀਂ ਸੀ, ਮੈਂ ਹੁਣ ਖਾਕ ਅੱਖਰ ਬਣਾ ਕੇ ਵਿਖਾਵਾਂਗਾ। ਤੇ ਬਾਣੀ ਦੇ ਤਬਦੀਲ ਕਰਨ ਦੀ ਵੀ ਜ਼ਰੂਰਤ ਰੱਖਣ ਵਾਸਤੇ ਤੁਰ ਪੈਣਾ, ਇਹੋ ਜਿਹੀ ਨਿੰਦਿਆ ਦੇ ਪਾਪੀ ਭਾਗੀ ਬਣ ਜਾਣਾ, ਇਹ ਕੁੱਤੇ ਵਰਗਾ ਸੁਭਾਅ ਹੈ। ਤੇ ਚੌਥਾ ਹੈ ਜਿਹੜਾ ਪਾਣੀ ਦੇ ਨੇੜੇ ਨਹੀਂ ਜਾਣਾ, ਉਹ ਪਾਣੀ ਕਿਹੜਾ, ਗੁਰੂ ਕੀ ਸਾਧ ਸੰਗਤ ਰੂਪੀ ਸਰੋਵਰ ਹੈ, ਪ੍ਰੇਮ ਤੇ ਨਾਮ ਰੂਪੀ ਜਲ ਦਾ ਭਰਿਆ ਹੋਇਆ, ਇਹਦੇ ਕਦੇ ਲਾਗੇ ਨਹੀਂ ਜਾਣਾ, ਕਹਿੰਦੇ ਤਾਂ ਵੇਲਣਾ ਦਾ ਕੰਮ ਹੈ, ਇਹਦਾ ਕੜਾਹ ਖਾਣ ਦਾ ਕੰਮ ਹੈ। ਸੋ ਟੇਢੀ ਪਾਗ ਟੇਢੇ ਚੱਲੇ, ਲਾਗੇ ਵੀਰੇ ਖਾਣ, ਭਾਵ ਭਗਤ ਕਾਜ ਨੇ ਕਸ਼ਮਾ ਮੇਰੋ ਕਾਮ ਜਵਾਨ, ਆਰਾਮ ਵਸਾਰਿਓ ਹੈ ਅਭਮਾਨ, ਇੰਨਾ ਅਹੰਕਾਰ ਕਰਦੇ ਹੈ। ਟੇਢੀ ਵੀ ਪੱਗ ਬੰਨ ਲੈਂਦੇ, ਜਲੇਬੀ ਜਾਂ ਜੂੜਾ ਕਰ ਲੈਂਦੇ ਹੈ, ਕਿਸੇ ਦਾ ਪੁੱਤ ਫੜਾ ਦਿੱਤਾ, ਕਿਸੇ ਦਾ ਬਿਸਕੁਟ ਖਵਾ ਕੇ ਤੇ ਛੜਾ ਦਿੱਤਾ, ਕਹਿੰਦੇ ਕਚਹਿਰੀਆਂ 'ਚ ਹੀ ਕੰਮ ਹੈ ਸਾਡਾ, ਤਾਂ ਐਸੇ ਕੰਮ ਵਿੱਚ ਰਹਿਣਾ, ਸੰਗਤ ਰੂਪੀ ਸਰੋਵਰ ਪਾਣੀ ਦੇ ਕਦੇ ਲਾਗੇ ਹੀ ਨਾ ਜਾਣਾ। ਬੂੰਦ ਸਵੰਤੀ ਉਹੀ ਹੈ, ਪਰ ਧਾਰਨ ਸ਼ਕਤੀ ਗਲਤ ਹੋਣ ਦੇ ਕਾਰਨ ਖਾਲਸਾ ਜੀ ਉਹ ਦੁੱਖ ਭੋਗਦੇ ਹਨ। ਪਰ ਹੇ ਮੇਰੇ ਮਨ, ਜਿਵੇਂ ਸਵੰਤੀ ਬੂੰਦ ਦੇ ਨਾਲ ਗੰਭੀਰ ਨੇ ਪ੍ਰੀਤੀ ਕੀਤੀ ਹੈ, ਇਸੇ ਤਰ੍ਹਾਂ ਬਦਲ ਸਰੂਪ ਸਤਿਗੁਰੂ ਹਨ, ਉਪਦੇਸ਼ ਰੂਪ ਸਵੰਤੀ ਬੂੰਦ ਹੈ, ਇਹ ਧਾਰਨ ਕਰ ਲੈ, ਇਸ ਨੂੰ ਆਪਣੇ ਹਿਰਦੇ ਰੂਪ ਕੰਠ ਵਿੱਚ ਲੰਘਾ ਲੈ, ਫਿਰ ਬ੍ਰਹਮ ਗਿਆਨ ਦੀ ਸਿਖਿਆਤ ਰੂਪ ਤੈਨੂੰ ਆਤਮਾਨੰਦ ਇਹ ਸ਼ਾਂਤੀ ਪ੍ਰਾਪਤ ਹੋਵੇਗੀ। ਜਿਵੇਂ ਮਿਸ਼ਰੀ ਗੁਣ ਵਾਲੀ ਹੈ, ਬਦਾਮ ਬਹੁਤ ਭਾਰੀ ਗੁਣ ਵਾਲਾ ਹੈ, ਪਰ ਜੇ ਇੱਕ ਰੱਤੀ ਮਿਸ਼ਰੀ ਖੋਤੇ ਨੂੰ ਖਵਾ ਦਈਏ ਤੇ 5 ਮਿੰਟ ਵੀ ਨਹੀਂ ਕੱਟਦਾ, ਮਰ ਜਾਣਾ, ਪਰ ਮਾਰਨ ਦੇ ਕਿਸੇ ਘੁਮਿਆਰ ਦਾ। ਬਦਾਮ ਬੜੇ ਕੀਮਤੀ, 180 ਰੁਪਈਏ ਹੁਣ ਕਿਲੋ ਹੈ ਗਿਰੀਆਂ,
ਤੇ ਖਾਲਸਾ ਜੀ ਜੇ ਇੱਕ ਗਿਰੀ ਕੌੜੀ ਘੋੜੇ ਨੂੰ ਖਵਾਰੀਏ 5 ਮਿੰਟ ਨਹੀਂ ਕੱਟਦਾ ਮਰ ਜਾਂਦਾ ਪਰ ਉਹ ਧਾਰਨ ਸ਼ਕਤੀ ਘੱਟ ਹੋਣ ਕਰਕੇ ਹੈ ਸੋ ਇਸ ਤਰ੍ਹਾਂ ਮਹਾਰਾਜ ਕਹਿੰਦੇ ਹਨ ਕਿਰਤ ਪਿਆ ਸਿਰ ਦੇ ਇਸ ਤਰ੍ਹਾਂ ਜਿਹੋ ਜਿਹਾ ਲੇਖ ਪਿਆ ਪਖੰਡੀਆਂ ਵਿੱਚ ਜਾ ਕੇ ਸਿਰ ਦੇ ਦਿੰਦੇ ਹਨ ਦੰਦੀ ਰੇ ਮਨ ਐਸੀ ਹਰ ਸਿਓ ਪ੍ਰੀਤ ਹੋਰ ਕਹਿੰਦੇ ਹਨ ਰੇ ਮੇਰੇ ਮਨ ਐਸੀ ਹਰੀ ਦੇ ਨਾਲ ਪ੍ਰੀਤੀ ਪਿਆਰ ਕਰ ਜੈਸੀ ਜਲ ਦੁੱਧ ਹੋ ਜਿਵੇਂ ਜਲ ਤੇ ਦੁੱਧ ਦੀ ਪ੍ਰੀਤੀ ਹੈ ਜਲ ਜਦੋਂ ਦੁੱਧ ਵਿੱਚ ਮਿਲ ਜਾਂਦਾ ਹੈ ਤਾਂ ਦੁੱਧ ਆਪਣੇ ਭਰਾ ਹੀ ਵਕਾ ਦਿੰਦਾ ਇੰਨਾ ਪਿਆਰ ਕਰਦਾ ਹੈ ਪਾਣੀ ਦੀ ਕੀਮਤ ਨੀ ਰਹਿਣ ਦਿੰਦਾ ਹੈਗਾ ਉਹਨੂੰ ਬਦਲ ਕੇ ਆਪਣੀ ਕੀਮਤ ਵਿੱਚ ਲੈ ਆਉਂਦਾ ਹੈ 4-5 ਰੁਪਏ ਕਿਲੋ ਵਿਕਾ ਦਿੰਦਾ ਪਾਣੀ ਨੂੰ ਵੀ ਪਿਆਰ ਕਰਦਾ ਦੁੱਧ ਆਵਟਣ ਆਪੇ ਖਵੇ ਤੇ ਘੱਟ ਪਾਣੀ ਵੀ ਨਹੀਂ ਕਰਦਾ ਹੈਗਾ ਆਵਟਣ ਆਪੇ ਖਵੇ ਆਵਟਣ ਉਬਾਲੇ ਦਾ ਸੋ ਜਦੋਂ ਉਬਾਲਾ ਆਉਂਦਾ ਦੁੱਧ ਨੂੰ ਉਸ ਵੇਲੇ ਆਪੇ ਖਵੇ ਨਾਲ ਸਹਾਰਦਾ ਪਾਣੀ ਆਪਣੇ ਉੱਪਰ ਸਹਾਰਦਾ ਜਦੋਂ ਤੱਕ ਪਾਣੀ ਦੁੱਧ ਵਿੱਚ ਰਹਿੰਦਾ ਦੁੱਧ ਤਾਂ ਪਾਣੀ ਨੂੰ ਆਪਣੇ ਭਾਵ ਕਾਉਂਦਾ ਤੇ ਜਦੋਂ ਅੱਗ ਤੇ ਰੱਖ ਦਿੰਦੇ ਦੁੱਧ ਨੂੰ ਉਸ ਵੇਲੇ ਪਾਣੀ ਵੀ ਕਦਰ ਕਰਦਾ ਦੁੱਧ ਨੂੰ ਸੇਕ ਨੀ ਲੱਗਣ ਦਿੰਦਾ ਗਾ ਉੱਬਣ ਨੀ ਦਿੰਦਾ ਸੜਨ ਨੀ ਦਿੰਦਾ ਪੂਰਾ ਵਜਨ ਰੱਖਦਾ ਹੈ ਸੋ ਆਪਣੇ ਉੱਪਰ ਸੇਕ ਨੂੰ ਸਹਾਰਦਾ ਦੁੱਧ ਨੂੰ ਖਪਣ ਨਾਸ ਨੀ ਹੋਣ ਦਿੰਦਾ ਗਾ ਐਸਾ ਪਿਆਰ ਕਰਦਾ ਹੈ ਦੁੱਧ ਦੇ ਨਾਲ ਦੁੱਧ ਨੇ ਪਿਆਰ ਕੀਤਾ ਪਾਣੀ ਨਾਲ ਆਪਣੇ ਭਾਵ ਕਾ ਦਿੱਤਾ ਪਾਣੀ ਨੇ ਪਿਆਰ ਕਰ ਦਿੱਤਾ ਆਪਣੇ ਆਪ ਨੂੰ ਸਾੜ ਦਿੱਤਾ ਪ੍ਰੇਮ ਵਿੱਚ ਦੁੱਧ ਨੂੰ ਸੜਨ ਨਹੀਂ ਦਿੱਤਾ ਆਪੇ ਜਦੋਂ ਫਿਰ ਪਾਣੀ ਸੜਿਆ ਤੇ ਦੁੱਧ ਨੇ ਪਿਆਰ ਕੀਤਾ ਉਬਲ ਕਰਕੇ ਭਾਂਡਿਆਂ ਦੇ ਕੰਢਿਆਂ ਉੱਪਰ ਦੀ ਨਿਕਲ ਕੇ ਅੱਗ ਨੂੰ ਸਾੜਨਾ ਕਿਹੜਾ ਜਿਹੜਾ ਬੁਝਾਉਣਾ ਜਦੋਂ ਦੁੱਧ ਉੱਪਰ ਪੈ ਜਾਵੇ ਅੱਗ ਬੁਝ ਜਾਂਦੀ ਹੈ ਉਸ ਵੇਲੇ ਆਪਣੇ ਪਿਆਰੇ ਪਾਣੀ ਦੇ ਪਿਆਰ ਨੂੰ ਚੇਤੇ ਕਰਕੇ ਕਿ ਇਸ ਅੱਗ ਨੇ ਮੇਰੇ ਪਿਆਰੇ ਨੂੰ ਮੇਰੇ ਨਾਲ ਵਿਛੋੜਿਆ ਤੇ ਸਾੜਨਾ ਚਾਹੁੰਦਾ ਅੱਗ ਨੂੰ ਬੁਝਾਉਣਾ ਚਾਹੁੰਦਾ ਉਸ ਵੇਲੇ ਦੁੱਧ ਦਾ ਮਾਲਕ ਹੁੰਦਾ ਉਹ ਗੜਵੇ ਚੋਂ ਪਾਣੀ ਲੈ ਕੇ ਬਰਤਨ ਚੋਂ ਛਿੱਟੇ ਮਾਰਦਾ ਹੈ ਫੇਰ ਉਹਦੇ ਵਿਛੜੇ ਹੋਏ ਪਿਆਰੇ ਨੂੰ ਮੇਲ ਦਿੰਦਾ ਉਹ ਮਹਾਰਾਜ ਇੱਥੇ ਕਹਿੰਦੇ ਨੇ ਆਪੇ ਨਾਲ ਪਾਣੀ ਦਾ ਆਪੇ ਪਾਣੀ ਨੂੰ ਮੇਲ ਦਿੰਦਾ ਹੈ ਮੇਲਣ ਵਾਲਾ ਹੋ ਕਰਕੇ ਵਿਛੰਨਿਆ ਵਿਛੜੇ ਹੋਏ ਨੂੰ ਸੱਚ ਵਡਿਆਈ ਦੇ ਇਹ ਸੱਚੀ ਵਡਿਆਈ ਦਿੱਤੀ ਆ ਮਿਲਾਪ ਕਰ ਦਿੱਤਾ ਦੋਹਾਂ ਦਾ ਇਸੇ ਪ੍ਰਕਾਰ ਫੇਰ ਪੜੋ ਸਿੱਖ ਤੇ ਗੁਰੂ ਦਾ ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਰੇ ਮੇਰੇ ਮਨ ਐਸੀ ਹਰੀ ਦੇ ਨਾਲ ਪ੍ਰੀਤੀ ਕਰ ਐਸੀ ਜਲ ਦੁੱਧ ਹੋ ਜਿਵੇਂ ਜਲ ਤੇ ਦੁੱਧ ਦੀ ਹੈ ਆਪ ਜਲ ਰੂਪ ਹੋ ਜਾ ਦੁੱਧ ਬ੍ਰਹਮ ਰੂਪ ਹੈ ਉਸ ਬ੍ਰਹਮ ਰੂਪੀ ਦੁੱਧ ਦੇ ਵਿੱਚ ਮਿਲ ਜਾ ਜਲ ਰੂਪ ਹੋ ਕਰਕੇ ਤੂੰ ਆਪਣੇ ਆਪ ਨੂੰ ਜਗਿਆਸਾ ਭਾਵਨਾ ਵਿੱਚ ਲੈ ਆ ਤੇ ਦੁੱਧ ਰੂਪ ਬ੍ਰਹਮ ਸਰੋਵਰ ਦੇ ਵਿੱਚ ਮਿਲਾ ਲੈ ਆਪਣੇ ਭਾਈ ਤੈਨੂੰ ਬਕਾ ਦੇਵੇਗਾ ਸੋ ਹਰ ਕੀ ਸੇਵਾ ਹਰ ਕੀ ਵਡਿਆਈ ਹਰ ਭਾਵ ਦੀ ਜਾਣਕਾ ਜੈਕਾਰ ਕਰਾਈ ਜਦੋਂ ਹਰ ਪਰਮੇਸ਼ਰ ਨੂੰ ਆਪਣੀ ਵਡਿਆਈ ਪਾਉਂਦੀ ਹੈ ਉਦੋਂ ਆਪਣੇ ਪਿਆਰੇ ਦੀ ਜੈ ਜੈਕਾਰ ਕਰਵਾ ਦਿੰਦੇ ਹਨ ਕਿੱਥੇ ਤਾਂ ਆਪ ਲੋਕਾਂ ਨੂੰ ਪੁੱਤਰ ਦੇ ਰਹੇ ਹੈ ਕਿੱਥੇ ਆਪਣੇ ਘਰ ਵਿੱਚ ਪੁੱਤਰ ਦੀ ਲੋੜ ਹੈ ਤੇ ਆਪਣੇ ਸੇਵਕ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਪਾਸ ਆਪਣੇ ਮਹਿਲ ਮਾਤਾ ਗੰਗਾ ਜੀ ਨੂੰ ਭੇਜ ਦਿੱਤਾ ਹੈ ਇਸ ਤਰ੍ਹਾਂ ਵਡਿਆਈ ਕਰਾ ਕੇ ਆਪਣੇ ਬਰਾਬਰ ਦੀ ਕੀਮਤੀ ਪਵਾ ਦਿੱਤੀ ਹੈ ਹਰ ਹਰ ਜਨ ਦੋਈ ਏਕ ਹੈ ਬੇਬ ਵਿਚਾਰ ਕਿਛ ਨਾ ਹੈ ਜਲ ਤੇ ਉਪਜ ਤਰੰਗ ਜਿਉ ਜਲ ਹੀ ਜਿਖਾ ਸਮਾ ਹੈ ਸੋ ਇਸ ਤਰ੍ਹਾਂ ਖਾਲਸਾ ਜੀ ਆਪਣੇ ਵਰਗੀ ਕੀਮਤ ਕਿਹੜੀ ਪਵਾਈ ਹੈ ਆਪ ਜਗਤ ਗੁਰੂ ਸਮੁੰਦਰ ਦੁੱਧ ਜਗਤ ਗੁਰੂ ਦੁੱਧ ਰੂਪ ਹਨ ਤੇ ਗੁਰੂ ਅੰਗ ਦੇ ਸੱਚੇ ਪਾਤਸ਼ਾਹੀ ਜਲ ਰੂਪ ਹਨ ਜਲ ਰੂਪ ਨੇ ਆਪਣੇ ਆਪ ਨੂੰ ਦੁੱਧ ਰੂਪ ਬ੍ਰਹਮ ਗੁਰੂ ਨਾਨਕ ਦੇਵ ਵਿੱਚ ਮਿਲਾ ਦਿੱਤਾ ਹੈ ਆਪਣੇ ਵਰਗੀ ਕੀਮਤੀ ਪਵਾਤੀ ਸਾਰੀ ਦੁਨੀਆ ਚਰਨ ਤੇ ਪਾ ਦਿੱਤੀ ਆਵਟਣ ਆਪੇ ਖਵੇ ਸਿੱਖ ਦਾ ਕੰਮ ਕੀ ਆ ਆਵਟਣ ਆਪੇ ਖਵੇ ਜੇ ਕੋਈ ਬਾਹਰੋਂ ਆ ਕੇ ਨਿੰਦਿਆ ਕਰਦਾ ਹੈ ਉਬਾਲਾ ਦਿੰਦਾ ਹੈ ਤਰਕ ਮਾਰਨ ਰੂਪ ਤੇ ਤੇਰਾ ਗੁਰੂ ਕੀ ਹੈ ਤੈਨੂੰ ਦਿੱਤਾ ਕੱਖ ਨੀ ਆਪੇ ਖਵੇ ਆਪਣੇ ਤੇ ਸਹਾਰ ਲੈ ਗੁਰੂ ਤੇ ਦੋਸ਼